ਡਾਕਟਰ ਅਮਰਚੇਤ ਕੌਂਕੇ ਦੀ ਪੁਸਤਕ ਹੈ ਸ਼ਬਦ ਰਹਿਣਗੇ ਕੋਲ ਪਹਿਲੀ ਕਵਿਤਾ ਰੌਸ਼ਨੀ ਦੀ ਪਾਲ ਵਿੱਚ ਅੱਗੇ ਸੰਗੜਾਂ ਜੰਗਲ ਹੈ ਹਨੇਰਾ ਹੈ ਡਰਾਉਣੀਆਂ ਆਵਾਜ਼ਾਂ ਦਾ ਸ਼ੋਰ ਹੈ ਕਾਲੀਆਂ ਪੌਣਾਂ ਦੀ ਸ਼ਾਂਸ਼ਾ ਹੈ ਬਿਰਖਾਂ ਤੇ ਸੱਪ ਫੁੰਕਾਰਦੀ ਪੈਰਾਂ ਵਿੱਚ ਤੜਕਦੀਆਂ ਕੰਧਾਂ ਦੀਆਂ ਕਿਰਚਾਂ ਚੁਗਦੀਆਂ ਅੱਗ ਬਰਾਉਂਦੀਆਂ ਲਾਲ ਸੁਰਖ ਅੱਖਾਂ ਚੌਪਾਸੀ ਰੌਸ਼ਨੀ ਦਾ ਪਰ ਦੂਰ ਤੱਕ ਨਾ ਮੂ ਨਿਸ਼ਾਨ ਨਹੀਂ ਤਾਂ ਤਾਂ ਸਾਡੇ ਪੈਰਾਂ ਵਿੱਚ ਆਵਾਜ਼ਾਂ ਉਲਝਦੀਆਂ ਬੱਚਿਆਂ ਦੇ ਵਿਲਕਣ ਦੀ ਆਵਾਜ਼ ਕਿਸੇ ਦੇ ਸਿਸਕਣ ਦੀ ਆਵਾਜ਼ ਕਦੇ ਆਵਾਜ਼ਾਂ ਹੁੰਦੀਆਂ ਫੁਰਖਿਆਂ ਦੀਆਂ ਵਾਸਤੇ ਪਉਂਦੀਆਂ ਅਸੀਂ ਆਵਾਜ਼ਾਂ ਦੇ ਨਟਾਂ ਟੋਆਂ ਤੇ ਬਿਆਂ ਚ ਅੜਕਦੇ ਪਲ ਕੋ ਲਈ ਰੁਕਦੇ ਸੋਚਦੇ ਤਰਬਕਦੇ ਤੁਰੀ ਜਾ ਰਹੇ ਹਾਂ ਸੋਚਦੇ ਤਰਬਕਦੇ ਤੁਰੀ ਜਾ ਰਹੇ ਇੱਕ ਦੂਜੇ ਦਾ ਹੱਥ ਫੜੀ ਅਣ ਦਿਸਦੀ ਰੋਸ਼ਨੀ ਦੀ ਪਾਲ ਵਿੱਚ ਧੰਨਵਾਦ ਦੂਸਰੀ ਕਵਿਤਾ ਬੁੱਢੀ ਔਰਤ ਮੈਂ ਤੇ ਕਵਿਤਾਵਾਂ ਲਿਖੀ ਜਈ ਗੈਰ ਰਸਮੀ ਬੈਠਕ ਸੀ ਪੜੀਆਂ ਜਾ ਰਹੀਆਂ ਸਨ ਕਵਿਤਾਵਾਂ ਨਿੱਕੀ ਜਈ ਗੈਰ ਰਸਮੀ ਬੈਠਕ ਸੀ ਪੜੀਆਂ ਜਾ ਰਹੀਆਂ ਸਨ ਕਵਿਤਾਵਾਂ ਵੱਡੇ ਵੱਡੇ ਦਾਵੇ ਵਾਲੀਆਂ ਗੁੰਜਲਦਾਰ ਸ਼ਬਦਾਂ ਭਾਰੇ ਅਰਥਾਂ ਵਾਲੀਆਂ ਇੱਕ ਨੁੱਕਰ ਵਿੱਚ ਬੈਠੀ ਉਹ ਬੁੱਢੀ ਔਰਤ ਪਾ ਰਹੀ ਸੀ ਸਵੈਟਰ ਦੇ ਕੁੰਡੇ ਉਹਨਾਂ ਦਾ ਗੋਲਾ ਉਹਦੀ ਗੋਦ ਵਿੱਚ ਨਿੱਕੇ ਜਿਹੇ ਖਰਗੋਸ਼ ਵਾਂਗ ਫੁੱਦਕਦਾ ਕਵਿਤਾਵਾਂ ਜਿਵੇਂ ਉਸਤੇ ਸਿਰ ਤੋਂ ਗੁਜ਼ਰਦੀਆਂ ਬਹੁਤ ਸੈਡ ਉਹ ਬੁਣਦੀ ਰਹੀ ਸਲਾਈਆਂ ਉਨ ਦਾ ਗੋਲਾ ਉਹਦੇ ਗੋਦ ਵਿੱਚ ਨਿੱਕੇ ਜਿਹੇ ਖਰਗੋਸ਼ ਵਾਂਗ ਖੇਲਦਾ ਰਿਹਾ ਫਿਰ ਮੇਰੀ ਵਾਰੀ ਆਈ ਮੈਂ ਪੜੀ ਕਵਿਤਾ ਦੀ ਪਹਿਲੀ ਲਾਈਨ ਫਿਰ ਦੂਸਰੀ ਮੈਂ ਵੇਖਿਆ ਉਨ ਦਾ ਗੋਲਾ ਉਛਲਣੋਂ ਰੁਕ ਗਿਆ ਮੈਂ ਧੱਕਿਆ ਮੇਰੀ ਸਰਲ ਸਧਾਰਨ ਸ਼ਬਦ ਸੁਣ ਕੇ ਕੁਝ ਹੈਰਾਨ ਹੋਈ ਉਹ ਬੁੱਢੀ ਔਰਤ ਹੱਥਾਂ ਵਿੱਚ ਮੱਚਲਦੀਆਂ ਸਲਾਈਆਂ ਰੋਕ ਕੇ ਉਹ ਸੁਣਨ ਲੱਗੀ ਕਵਿਤਾਵਾਂ ਮੇਰੀਆਂ ਉਹਨਾਂ ਦਾ ਗੋਲਾ ਹੁਣ ਕਿਸੇ ਨਿੱਕੇ ਜੇ ਖਰਗੋਸ਼ ਵਾਂਗੂ ਉਸ ਤੇ ਗੋਦ ਵਿੱਚ ਡੁੱਬ ਗਿਆ ਪਿਆਸੀ ਉਹਨ ਦਾ ਗੋਲਾ ਹੁਣ ਕਿਸੇ ਨਿੱਕੇ ਜਿਹੇ ਖਰਗੋਸ਼ ਵਾਂਗੂ ਉਸ ਤੇ ਗੋਦ ਵਿੱਚ ਡੁੱਬ ਗਿਆ ਪਿਆਸੀ ਧੰਨਵਾਦ ਅਗਲੀ ਕਵਿਤਾ ਇੱਕ ਸਾਰਥਕ ਕਵਿਤਾ ਮੈਂ ਇੱਟਾਂ ਥੱਪਦੀ ਮਜ਼ਦੂਰਾਂ ਕੋਲ ਗਿਆ ਮੈਂ ਗੇ ਸੜਕ ਤੇ ਲੁੱਕ ਪਾਉਂਦੇ ਲੋਕਾਂ ਕੋਲ ਮੈਂ ਖੇਤਾਂ ਵਿੱਚ ਫਸਲਾਂ ਬੀਜਦੇ ਕਿਸਾਨਾਂ ਨੂੰ ਮਿਲਿਆ ਦੂਰ ਨੇੜੇ ਕਿਨਾਰੇ ਪਸ਼ੂ ਚਾਰ ਦੇ ਪਾਲੀਆਂ ਕੋਲ ਬੈਠਾ ਮਾਨਦਾਰਿਆ ਗੀਤ ਉਹਨਾਂ ਦੇ ਪਿੰਡਾਂ ਨੂੰ ਜਾਣ ਵਾਲੀਆਂ ਬੱਸਾਂ 'ਚ ਬੈਠਾ ਮੈਂ ਆਮ ਆਦਮੀਆਂ ਦੇ ਕੋਲ ਸੱਥਾਂ ਵਿੱਚ ਬੈਠਾ ਮੈਂ देर ਤੱਕ ਸੁਣਦਾ ਰਿਹਾ ਚੰਗਿਆੜੇ ਵਾਂਗੂ ਭਗਤੀਆਂ ਉਹਨਾਂ ਦੀਆਂ ਗੱਲਾਂ ਮੈਂ ਵਿਚਰਿਆ ਆਮ ਲੋਕਾਂ ਵਿੱਚ ਸਾਧੂ ਰਾਤੇ ਅਨਪੜ ਲੋਕਾਂ ਵਿੱਚ ਉਹਨਾਂ ਦੀਆਂ ਗੱਲਾਂ ਸੁਣ ਕੇ ਮਜ਼ਾਕ ਸੁਣ ਕੇ ਉਹਨਾਂ ਤੇ ਸੁਣ ਕੇ ਉਹਨਾਂ ਦੀ ਨੋਖ ਝੋਕ ਤੇ ਜ਼ਿੰਦਗੀ ਬਾਰੇ ਉਹਨਾਂ ਦਾ ਫਲਸਫਾ ਸੁਣ ਕੇ ਹੈਰਾਨ ਰਹਿ ਗਿਆ ਮੈਂ ਤੇ ਮੇਰਾ ਇਹ ਨਿਸ਼ਚਾ ਡ੍ਰਿਡ ਹੋਇਆ ਹੋਰ ਵੀ ਕਿ ਕਿਸੇ ਵੀ ਕਵਿਤਾ ਦਾ ਪਹਿਲਾ ਸ਼ਬਦ ਆਮ ਲੋਕ ਰਚਦੇ ਨਹੀਂ ਤੇ ਕੋਈ ਵੀ ਸਾਰਥਕ ਕਵਿਤਾ ਸਭ ਤੋਂ ਪਹਿਲਾ ਸਧਾਰਨ ਆਦਮੀ ਦੇ ਮਨ ਦੀ ਧਰਤੀ ਜੋ ਫੁੱਟਦੀ ਹੈ ਕੋਈ ਵੀ ਸਾਰਤਕ ਕਵਿਤਾ ਸਭ ਤੋਂ ਪਹਿਲਾਂ ਸਧਾਰਨ ਆਦਮੀ ਦੇ ਮਨ ਦੀ ਧਰਤੀ ਜੋ ਫੁੱਟਦੀ ਹੈ ਧੰਨਵਾਦ ਅਗਲੀ ਕਵਿਤਾ ਹੈ ਹਨੇਰਾ ਕਮਰਾ ਤੇ ਕਵਿਤਾਵਾਂ ਬਹੁਤ ਚਿਰ ਦੁੱਖ ਅਤੇ ਕੋਝ ਬਾਰੇ ਲਿਖਣ ਮਗਰੋਂ ਉਹਨਾਂ ਮੈਨੂੰ ਕਿਹਾ ਕਿ ਲਿਖਣ ਲਈ ਹੋਰ ਵੀ ਬਹੁਤ ਕੁਝ ਹੈ ਚੰਗਾ ਤੇ ਸੋਣਾ ਉਸ ਬਾਰੇ ਵੀ ਲਿਖ ਬਹੁਤ ਚਿਰ ਦੁੱਖ ਤੇ ਕੋਝ ਬਾਰੇ ਲਿਖਣ ਮਗਰੋਂ ਉਹਨਾਂ ਮੈਨੂੰ ਕਿਹਾ ਕਿ ਲਿਖਣ ਲਈ ਹੋਰ ਵੀ ਬਹੁਤ ਕੁਝ ਹੈ ਚੰਗਾ ਤੇ ਸੋਣਾ ਉਸ ਬਾਰੇ ਵੀ ਲਿਖ ਮੇਰੇ ਕੋਲ ਹਨੇਰਾ ਕਮਰਾ ਸੀ ਠੰਡਾ ਤੇ ਸਿੱਲਾ ਦਰਵਾਜ਼ਿਆਂ 'ਚ ਹਵਾ ਨਹੀਂ ਸੀ ਆਉਂਦੀ ਪਰ ਮੈਂ ਸੂਰਜ ਬਾਰੇ ਕਵਿਤਾ ਲਿਖੀ ਬਾਰੀਆਂ ਖੁੱਲੀਆਂ ਨਹੀਂ ਸਨ ਪਰ ਮੈਂ ਫੁੱਲਾਂ ਬਾਰੇ ਕਵਿਤਾ ਲਿਖੀ ਰੌਸ਼ਨਦਾਨ 'ਚ ਆਕਾਸ਼ ਨਹੀਂ ਸੀ ਦਿਖਦਾ ਪਰ ਮੈਂ ਚੰਦਰਮਾ ਬਾਰੇ ਤਾਰਿਆਂ ਬਾਰੇ ਲਿਖਿਆ ਖਨੇਰੇ ਕਮਰੇ ਚ ਬੈਠ ਕੇ ਮੈਂ ਕਿੰਨੀਆਂ ਕਵਿਤਾਵਾਂ ਲਿਖੀਆਂ ਜਿਨ੍ਹਾਂ ਚ ਸੂਰਜ ਤਾਂ ਸੀ ਪਰ ਧੁੱਪ ਨਹੀਂ ਸੀ ਫੁੱਲਾਂ ਦਾ ਜ਼ਿਕਰ ਸੀ ਪਰ ਖੁਸ਼ਬੂ ਦਾ ਨਾ ਮੋ ਨਿਸ਼ਾਨ ਨਹੀਂ ਸੀ ਚੰ드ਰਮਾ ਦੀ ਤਾਰੀਫ਼ ਤਾਂ ਸੀ ਪਰ ਚਾਂਦਨੀ ਕਿਤੇ ਬਿਖਰੀ ਮਹਿਸੂਸ ਨਹੀਂ ਸੀ ਹੁੰਦੀ ਕਵਿਤਾਵਾਂ ਲਿਖੀਆਂ ਤਾਂ ਮੈਂ ਸਨ ਪਰੂਨਾ ਤੇ ਮੈਂ ਕਿੱਥੇ ਸਾਂ ਕਵਿਤਾਵਾਂ ਲਿਖੀਆਂ ਤਾਂ ਮੈਂ ਸਾਂ ਪਰੂਨਾ ਵਿੱਚ ਮੈਂ ਕਿੱਥੇ ਸਾਂ ਧੰਨਵਾਦ ਅਗਲੀ ਕਵਿਤਾ ਹੈ ਸਮੁੰਦਰ ਜਜ਼ੀਰਾ ਤੇ ਮੱਛਲੀ ਚੋਂ ਪਾਸੇ ਠਾਠਾ ਮਾਰਦੀ ਸਮੁੰਦਰ ਤੋਂ ਕਬਰਾ ਕੇ ਅਸੀਂ ਜਿਸ ਜਜ਼ੀਰੇ ਤੇ ਪੈਰ ਟਿਕਾਈ ਉਹ ਜਜ਼ੀਰਾ ਨਹੀਂ ਇੱਕ ਵਿਸ਼ਾਲ ਮੱਛਲੀ ਦੀ ਕਾਲੀ ਕਾਇਆ ਸੀ ਛੋਪਾ ਸੇ ਠਾਠਾ ਮਾਰਦੇ ਸਮੁੰਦਰ ਤੋਂ ਕਬਰਾ ਕੀ ਅਸੀਂ ਜਿਸ ਜਜ਼ੀਰੇ ਤੇ ਪੈਰ ਟਿਕਾਈ ਉਹ ਜਜ਼ੀਰਾ ਨਹੀਂ ਇੱਕ ਵਿਸ਼ਾਲ ਮੱਛਲੀ ਦੀ ਕਾਲੀ ਕਾਇਆ ਸੀ اسی ਉਸਤੇ ਆਪਣਾ ਲੰਗਰ ਸੁਟਿਆ ਖੁਸ਼ੀ ਮਨਾਈ ਤੇ ਕੁਝ ਪਲ ਸੁਸਤਾਈ ਲੱਗਿਆ ਕਿ ਜਿਉਣ ਲਈ ਇਸ ਤੋਂ ਖੂਬਸੂਰਤ ਹੋਰ ਕੋਈ ਧਰਤੀ ਨਹੀਂ ਚਾਂਦ ਚੱਕ ਪਰ ਸਾਡੀ ਸਾਥੀਆਂ ਉਸ ਧਰਤੀ ਤੇ ਚਿੰਤਨ ਦੀ ਕੁਝ ਕੁ ਅਗ ਕੀ ਬਾਲੀ ਅਗ ਬਾਲੀ ਤਾਂ ਕੁਝ ਕੁ ਸੇਕ ਮੱਛਲੀ ਦੀ ਕਾਇਆ ਨੂੰ ਛੋਇਆ ਸੇਕ ਛੂਆ ਤਾਂ ਮੱਛਲੀ ਦੀ ਵਿਸ਼ਾਲ ਕਾਇਆ ਖਰਖਰਾਈ ਕੰਬੀ ਤੇ ਡਜਮ ਗਈ ਸਾਡੇ ਪੈਰਾਂ ਹੇਠੋਂ ਨਿਕਲਣ ਲਈ ਜਿਵੇਂ ਜ਼ਮੀਨ ਛੱਟਪਟਾਈ ਮੱਛਲੀ ਮੱਛਲੀ ਹੀ ਨਿਕਲੀ ਚਿੰਤਨ ਦਾ ਪੂਰਾ ਕੁਸੇਗ ਵੀ ਬਰਦਾਸ਼ਤ ਨਾ ਕਰ ਸਕੇ ਮੱਛਲੀ ਮੱਛਲੀ ਹੀ ਨਿਕਲੀ ਚਿੰਤਨ ਦਾ ਪੂਰਾ ਕੁਸੀਕਵੀ ਬਰਦਾਸ਼ਤ ਨਾ ਕਰ ਸਕੇ ਤਨਵਾਤ ਅਗਲੀ ਕਵਿਤਾ ਹੈ ਉੱਠ ਸਿੰਧ ਬਾਦ ਉੱਠ ਸਿੰਧ ਬਾਦ ਉੱਠ ਜੋ ਫੇਰੇ ਸਮੁੰਦਰ শুকਦਾ ਹੈ ਤੇ ਦੁਮੇਲ ਤੱਕ ਨੀਲੇ ਪਾਣੀਆਂ ਤੋਂ ਸਿਵਾ ਕੁਝ ਨਹੀਂ ਉੱਠ ਸਿੰਧਵਾਦ ਉੱਠ ਚੁਫੇਰੇ ਸਮੁੰਦਰ ਸ਼ੂਕਦਾ ਹੈ ਤੇ ਦੁਮੇਲ ਤੱਕ ਨੀਲੇ ਪਾਣੀਆਂ ਤੋਂ ਸਿਵਾ ਕੁਝ ਨਹੀਂ ਤੇਰਾ ਬदन ਲੂਣੀਆਂ ਲਹਿਰਾਂ ਦੀ ਥੱਪੇੜਿਆਂ ਨਾਲ ਭੰਨਿਆ ਪਿਆ ਤੇਰੀਆਂ ਲੱਤਾਂ 'ਚ ਜਾਨ ਨਹੀਂ ਬਾਹਾਂ 'ਚੋਂ ਸਾਹ ਸਤ ਮੁੱਕ ਚੁਕਿਆ ਹੈ ਪਰ ਫੇਰ ਵੀ ਸਮੁੰਦਰ ਦੀਆਂ ਲਹਿਰਾਂ ਦਾ ਸ਼ੋਰ ਸੁਣ ਸਾਰੀ ਹਿੰਮਤ ਇਕੱਠੀ ਕਰ ਉਠ ਤੇ ਆਪਣੀ ਸ਼ਮਸ਼ੀਰੋ ਸੁਲੇਮਾਨੀ ਉਠਾ ਉਠ ਜ਼ਿੰਦਗੀ ਦੇ ਵਿਜੇਤਾ ਉਠ ਸਿੰਧ ਬਾਦ ਉਠ ਜ਼ਿੰਦਗੀ ਦੇ ਵਿਜੇਤਾ ਉਠ ਸਿੰਧ ਬਾਦ ਧੰਨਵਾਦ ਕਵਿਤਾ ਹੈ ਮੂਰ ਮੋਰ ਪਰਤ ਰਹੇ ਨਹੀਂ ਮੇਰੀਆਂ ਅੱਖਾਂ ਵਿੱਚ ਫੈਲ ਰਹੇ ਨਹੀਂ ਰੰਗ ਖੰਭ ਕਾਇਨਾਤ ਬਣ ਕੇ ਮੋਰ ਪਰਤ ਰਹੇ ਨੇ ਮੇਰੀਆਂ ਅੱਖਾਂ ਵਿੱਚ ਫੈਲ ਰਹੇ ਨੇ ਰੰਗ ਖੰਭ ਕਾਇਨਾਤ ਬਣ ਕੇ ਰਾਤ ਦੀ ਖਾਮੋਸ਼ ਫਿਜ਼ਾ ਵਿੱਚ ਗੂੰਜਦੀ ਹੈ ਹੁਣ ਉਹਨਾਂ ਦੀ ਆਵਾਜ਼ ਮੋਰ ਸ਼ਾਇਦ ਬੱਲਾਂ ਵੀ ਇੱਥੇ ਹੀ ਹੋਣਗੇ ਪਰ ਕੁਰਨਿਆਂ ਚ ਦੁਖੀ ਵਿਸ ਫੋਟਾਂ ਦੇ ਰੁਕਣ ਦੀ ਉਡੀਕ ਕਰਦੀ ਹੋਣਗੇ ਕਦੇ ਕਦਾਈ ਭਾਵੇਂ ਬੋਲਦੇ ਵੀ ਹੋਣ ਪਰ ਮੇਰੀਆਂ ਯਕ ਸੰਵੇਦਨਾਵਾਂ ਮਹਿਸੂਸ ਨਹੀਂ ਸੀ ਕਰਦੀਆਂ ਹੋਂਦ ਉਨ੍ਹਾਂ ਦੀ ਕਦੇ ਕਦਾਈ ਭਾਵੇਂ ਬੋਲਦੇ ਵੀ ਹੋਣ ਪਰ ਮੇਰੀਆਂ ਯਕ ਸੰਵੇਦਨਾਵਾਂ ਮਹਿਸੂਸ ਨਹੀਂ ਸੀ ਕਰਦੀਆਂ ਹੋਂਦ ਉਹਨਾਂ ਦੀ ਹੁਣ ਮੈਂ ਉਹਨਾਂ ਨੂੰ ਪੈਲ ਪਾਉਂਦੀ ਗੀਤ ਗਾਉਂਦੀ ਤੱਕਦਾ ਹਾਂ ਰੰਗ ਖੰਭ ਕਾਇਨਾਤ ਬਣ ਕੇ ਮੇਰੀਆਂ ਅੱਖਾਂ ਵਿੱਚ ਫੈਲ ਰਹੇ ਨੇ ਰੰਗ ਖੰਭ ਕਾਇਨਾਤ ਬਣ ਕੇ ਮੇਰੀਆਂ ਅੱਖਾਂ ਵਿੱਚ ਫੈਲ ਰਹੇ ਨੇ ਧੰਨਵਾਦ अगली कविता है मोहब्बत अचन चेत आई ओ पिछ ते हथ रख के बोली बुझ कौन हाँ मैं अचन चेत आई ओ पिछ अखा मेरिया ते हथ रख के बोली बुझ कौन हा मैं मैं क्या उदासी है तू ਅਕਸਰ ਰਹਿੰਦੀ ਜੋ ਮੇਰੇ ਕੋਲ ਕੋਲ ਜਿਸ ਵਿੱਚ ਅਸਤ ਜਾਂਦੇ ਮੇਰੇ ਸਾਰੇ ਸੂਰਜ ਮੈਂ ਕਿਹ ਉਦਾਸੀ ਹੈ ਤੂੰ ਅਕਸਰ ਰਹਿੰਦੀ ਜੋ ਮੇਰੇ ਕੋਲ ਕੋਲ ਜਿਸ ਵਿੱਚ ਅਸਤ ਜਾਂਦੇ ਮੇਰੇ ਸਾਰੇ ਸੂਰਜ ਉਹ ਬੋਲੀ ਨਹੀਂ ਮੈਂ ਕਿਹ ਕਵਿਤਾ ਹੈ ਤੂੰ ਕੋਈ ਅਣ ਲਿਖੀ ਕੋਰੇ ਕਾਗਜ਼ਾਂ ਦੀ ਤਲਾਸ਼ ਫਟਕਦੀ ਉਹਨਾਂ ਪੋਟਿਆਂ ਨੂੰ ਲੱਭਦੀ ਜਿਹੜੇ ਉਤਾਰ ਸਕਣ ਤੈਨੂੰ ਹਰਫ਼ ਬਾ ਹਰਫ਼ ਕਾਗਜ਼ਾਂ ਦੀ ਹਿੱਕ ਤੇ ਉਹ ਬੋਲੀ ਇਹ ਵੀ ਨਹੀਂ ਮੈਂ ਕਿਹਾ ਫਿਰ ਯਾਦ ਹੈ ਤੂੰ ਪੁਰਾਣੀ ਕੋਈ ਵਿਸਰੀ ਹੋਈ ਕਹਾਣੀ ਜਾਂ ਉਮਰ ਹੈ ਨਿਆਣੀ ਜੋ ਮੁੜ ਕਦੇ ਨਾਣੀ ਉਹ ਕੰਦੀ ਕੁਝ ਹੋਰ ਦੱਸ ਮੈਂ ਕਿਹਾ ਕਿ ਰੁੱਤ ਹੈ ਤੂੰ ਉਦਾਸੀ ਜਾਂ ਨਦੀ ਕੋਈ ਪਿਆਸੀ ਸਮੁੰਦਰ ਦੀ ਤਲਾਸ਼ ਚ ਰੇਗਿਸਤਾਨ ਦੇ سینੇ ਤੇ ਦਮ ਤੋੜਦੀ ਕੁਫੇਰ ਬੋਲੀ ਨਹੀਂ ਇਹ ਵੀ ਨਹੀਂ ਮੈਂ ਕਿਹਾ ਚੰਗਾ ਤੂੰ ਹੀ ਦੱਸ ਫਿਰ ਉਹਦੇ ਹੱਥਾਂ ਨੂੰ ਟੁੰਦਿਆਂ ਬੋਲਿਆ ਹਾਰ ਗਿਆ ਮੈਂ ਤਾਂ ਉਸ ਨੇ ਅੱਖਾਂ ਮੇਰੀਆਂ ਅੱਗੋਂ ਹੱਥ ਚੁੱਕੇ ਤੇ ਤਾੜੀ ਮਾਰ ਕੇ ਹੱਸੀ ਅੱਖਾਂ ਮੇਰੀਆਂ ਅੱਗੋਂ ਪੰਭੂ ਤਾਰੇ 부ਝੇ ਜਦੋਂ ਤਾਂ ਸਮਾਨ ਵਿੱਚ ਗੂੰਜ ਰਹੀ ਸੀ ਸਰਗਮ ਤੇ ਧਰਤੀ ਫੁੱਲਾ ਨਲਪਰੀ ਪਈ ਸੀ ਉਸ ਨੇ ਅੱਖਾਂ ਮੇਰੀਆਂ ਅੱਗੋਂ ਹੱਥ ਚੁੱਕੇ ਤੇ ਤਾੜੀ ਮਾਰ ਕੇ ਹੱਸੀ ਅੱਖਾਂ ਮੇਰੀਆਂ ਅੱਗੋਂ ਪੰਭੂ ਤਾਰੇ 부জে ਜਦੋਂ ਤਾਂ ਅਸਮਾਨ ਵਿੱਚ ਗੂੰਜ ਰਹੀ ਸੀ ਸਰਗਮ ਤਿੱਤਰਦੀ ਫੁੱਲਾਂ ਨਾਲ ਫਰੀ ਪਈ ਸੀ ਧੰਵਾ ਕਵਿਤਾ ਹੈ ਇਨਾ ਪਿਆਰ ਮੇਰੇ ਅੰਦਰ ਇਨਾ ਹੈ ਮੇਰੇ ਅੰਦਰ ਪਿਆਰ ਜਿੰਨਾ ਸਾਗਰ ਚ ਪਾਣੀ ਜਿੰਨੇ ਅੱਖਾਂ ਚ ਅਥਰੂ ਕੋਠਾਂ ਤੇ ਜਿੰਨੀ ਹੋ ਸਕਦੀ ਹੈ ਮੁਸਕਾਨ ਇਨਾ ਹੈ ਮੇਰੇ ਅੰਦਰ ਪਿਆਰ ਜਿੰਨਾ ਮਿੱਟੀ ਚ ਅੰਨ ਪਾਣੀ ਚ ਜੀਵਨ ਜਿੰਨਾ ਹਵਾ ਚ ਜਿੰਨੇ ਬਿਖਰੇ ਨੀਸਾਂ ਆਕਾਸ਼ ਚ ਜਿੰਨੇ ਪੰਛੀ ਪੰਛੀਆਂ ਦੇ ਖੰਭਾਂ ਵਿੱਚ ਜਿੰਨੀ ਭਰੀ ਹੈ ਉਡਾਨ ਇਨਾ ਹੈ ਪਿਆਰ ਮੇਰੇ ਅੰਦਰ ਜਿੰਨੀ ਕਵੀ ਕੋਲ ਸ਼ਬਦ ਸ਼ਬਦਾਂ ਚ ਜਿੰਨੀ ਗਰਮਾਹਟ ਬੱਚੇ ਦੀਆਂ ਅੱਖਾਂ ਚ ਜਿੰਨੀ ਹੁੰਦੀ ਹੈ ਮਾਸੂਮੀਅਤ ਕੈਰਾਂ ਵਿੱਚ ਜਿੰਨਾ ਸਫਰ ਤੇ ਜਿੰਨੀ ਅੱਖਾਂ ਚ ਸੁਪਨੇ ਇਨਾ ਹੈ ਮੇਰੇ ਅੰਦਰ ਪਿਆਰ ਜਿੰਨੀ ਕਿਸੇ ਜੋਗੀ ਦੇ ਵੀਨ ਅੰਦਰ ਹੁੰਦੀ ਹੈ ਹਵਾ ਹਵਾ ਚ ਹੁੰਦੀ ਜਿੰਨੀ ਹੀਕ ਜਿੰਨੀ ਲੱਕੜਾਂ ਚ ਅੱਗ ਜਿੰਨਾ ਸੂਰਜਾਂ ਚ ਸੇਕ ਇੰਨਾ ਹੈ ਪਿਆਰ ਮੇਰੇ ਅੰਦਰ ਇੰਨਾ ਹੈ ਪਿਆਰ ਮੇਰੇ ਅੰਦਰ ਧੰਨਵਾਦ ਕਵਿਤਾ ਹੈ ਪਤਾ ਨਹੀਂ ਲੱਗਿਆ ਪਤਾ ਹੀ ਨਹੀਂ ਲੱਗਿਆ ਕਦੋਂ ਮਿਲੇ ਅਸੀਂ ਪਤਾ ਹੀ ਨਹੀਂ ਲੱਗਿਆ ਕਦੋਂ ਮਿਲੇ ਅਸੀਂ ਕਦੋਂ ਇੱਕ ਦੂਜੇ ਦੀਆਂ ਅੱਖਾਂ 'ਚ ਤੱਕਿਆ ਤੇ ਉਲਝ ਗਏ ਇੱਕ ਦੂਜੇ ਦੇ ਦਿਲ 'ਚ ਉਤਰੇ ਤੜਫਦੇ ਇੱਕ ਦੂਸਰੇ ਲਈ ਮਿਲੇ ਅਸੀਂ ਤਾਂ ਲੱਗਿਆ ਕਿ ਜਿਵੇਂ ਕੁਦਰਤ ਨੇ ਇੱਕ ਦੂਜੇ ਲਈ ਹੀ ਸਿਰਜਿਆ ਹੈ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅਜਨਬੀਆਂ ਤੋਂ ਗੂੜੇ ਰਿਸ਼ਤੇ ਚ ਬੰਨ੍ਹੇ ਗਏ ਇੱਕ ਦੂਜੇ ਦੇ ਆਕਾਸ਼ 'ਚ بے ਖਟਕ ਪਰਵਾਜ਼ ਭਰਨ ਲੱਗੇ ਇੱਕ ਦੂਜੇ ਦੇ ਸੁਪਨਿਆਂ ਨੂੰ ਮਲ ਬੈਠੇ ਅਸੀਂ ਇੱਕ ਦੂਜੇ ਬਿਨਾ ਅਚਾਨਕ ਜਿਉਣਾ ਅਸੰਭਵ ਜਾਪਣ ਲੱਗਾ ਕਦੋਂ ਕੁਦਰਤ ਦੇ ਨੇਮ ਵਿਰੁੱਧ ਬਗਾਵਤ ਤੇ ਉਤਰ ਆਏ ਅਸੀਂ ਕਦੋਂ ਅਸੀਂ ਸ੍ਰਿਸ਼ਟੀ ਦੇ ਸਿਰਜੀ ਰਿਸ਼ਤੇ ਖੰਡਤ ਕਰਕੇ ਨਵਾਂ ਰਿਸ਼ਤਾ ਸਿਰਜ ਲਿਆ ਕਦੋਂ ਉਹ ਰਿਸ਼ਤਾ ਸਾਹਾਂ ਤੋਂ ਵੀ ਜ਼ਰੂਰੀ ਜਾਪਣ ਲੱਗਾ ਪਤਾ ਹੀ ਨਹੀਂ ਲੱਗਿਆ ਕਦੋਂ ਰਿਸ਼ਤਾ ਸਾਹਾਂ ਤੋਂ ਵੀ ਜ਼ਰੂਰੀ ਜਾਪਣ ਲੱਗਿਆ ਪਤਾ ਹੀ ਨਹੀਂ ਲੱਗਿਆ ਧੰਨਵਾਦ ਕਵਿਤਾ ਹੈ ਜੀ ਹੋ ਸਕੀ ਤਾਂ ਤਰਤੀ ਨੂੰ ਖਿੱਚ ਕੇ ਜੋੜਦਿਆਂ ਆਕਾਸ਼ ਤੇ ਨਾਲ ਸੂਰਜ ਨੂੰ ਮੁਠੀ ਚ ਭਰ ਕੇ ਉਂਗਲਾਂ ਦੀਆਂ ਵਿਰਲਾਂਚੋਂ ਕਿਰਨਾਂ ਦੇ ਆ ਰੋਸ਼ਨੀ ਤਰਤੀ ਨੂੰ ਖਿੱਚ ਕੇ ਜੋੜਦਿਆਂ ਆਕਾਸ਼ ਤੇ ਨਾਲ ਸੂਰਜ ਨੂੰ ਮੁਠੀ ਚ ਭਰ ਕੇ ਉਂਗਲਾਂ ਦੀਆਂ ਵਿਰਲਾਂਚੋਂ ਕਿਰਨਾਂ ਦੇ ਆ ਰੋਸ਼ਨੀ ਸਿਤਾਰਿਆਂ ਨੂੰ ਜੁਗਨੂਆਂ ਵਾਂਗ ਫੜ ਕੇ ਬੰਨ੍ਹ ਦਿਆਂ ਤੇਰੇ ਪੱਲੂ ਦੇ ਨਾਲ ਮਾਰੂਥਲਾਂ ਨੂੰ ਕਰਕੇ ਸਮੁੰਦਰ ਤੇ ਸਮੁੰਦਰ ਨੂੰ ਕਰਕੇ ਰੇਤ ਉਂਗਲੀ ਤੇ ਘੁਮਾਵਾਂ ਇਹ ਤਾਰਿਆਂ ਦਾ ਨੀਲਾ ਥਾਲ ਪਰਿੰਦਿਆਂ ਤੋਂ ਉੱਚੀ ਪਰਾਂ ਖਿਲਾਚ ਪਰਵਾਸ ਵਗਾਂ ਤਾਂ ਹਵਾ ਤੋਂ ਵੀ ਤੇਜ਼ ਵਗਾਂ ਗਰਜਾਂ ਤਾਂ ਇਸ ਤਰ੍ਹਾਂ ਕਿ ਬੱਦਲ ਤੋਂ ਵੀ ਵੱਧ ਹੋਵੀ ਆਵਾਜ਼ ਠੀਸਾ ਕੇ ਤਾਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਤੇ ਪੈਰ ਤਰਾਂ ਪੈਰ ਤਰਾਂ ਤੇ ਫੇਰ ਕਹਾਂ ਕਿ ਤੈਨੂੰ ਪਿਆਰ ਕਰਦਾ ਹਾਂ ਮੈਂ ਤਨੁਵਾਦ ਅਗਲੀ ਕਵਿਤਾ ਹੈ ਨੇਮ ਪਲੇਟ ਰੀਚ ਸੀ ਉਸਤੇ ਕਿ ਇੱਕ ਨੇਮ ਪਲੇਟ ਹੋਵੇ ਆਪਣੀ ਜਿਸ ਤੇ ਉੱਕਰੀ ਹੋਣ ਸਾਡੇ ਦੋਹਾਂ ਦੇ ਨਾਮ ਰੀਚ ਸੀ ਉਸਤੇ ਕਿ ਇੱਕ ਨੇਮ ਪਲੇਟ ਹੋਵੇ ਆਪਣੀ ਜਿਸ ਤੇ ਉੱਕਰੀ ਹੋਣ ਸਾਡੇ ਦੋਹਾਂ ਦੇ ਨਾਮ ਮੈਂ ਕਿਹਾ ਨੇਮ ਪਲੇਟ ਲਈ ਇੱਕ ਕੰਦ ਚਾਹੀਦੀ ਹੈ ਕੰਦ ਲੈਕਰ ਕਰ ਲਈ ਤੂੰ ਤੇ ਮੈਂ ਤੂੰ ਤੇ ਮੈਂ ਤੇ ਬੱਚੇ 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 ਆਖੇ ਉਹਨੇ ਨਜ਼ਰਾਂ ਚੁਰਾ ਲਈਆਂ ਤੇ ਦੂਰ ਆਕਾਸ਼ ਚ ਤੱਕਣ ਲੱਗੀ ਜਿਵੇਂ ਤਲਾਸ਼ ਰਹੀ ਹੋਵੇ ਕਰ ਬੱਚੇ ਤੇ ਨੇਮਪਲੇਟ ਜਿਵੇਂ ਤਲਾਸ਼ ਰਹੀ ਹੋਵੇ ਕਰ ਬੱਚੇ ਤੇ ਨੇਮਪਲੇਟ ਤਨੂਰ ਅਗਲੀ ਕਵਿਤਾ ਹੈ ਕਿਵੇਂ ਮੇਰੀਆਂ ਅੱਖਾਂ ਵਿੱਚੋਂ ਲੋਕ ਤੇਰੀ ਤਸਵੀਰ ਪਛਾਣ ਲੈਂਦੇ ਨੇ ਮੇਰੇ ਚਿਹਰੇ ਤੋਂ ਤੇਰੀ ਮੁਸਕਾਨ ਮੇਰੇ ਪੈਰਾਂ ਤੋਂ ਲੋਕ ਤੇਰੇ ਘਰ ਦਾ ਰਸਤਾ ਲੱਭ ਲੈਂਦੇ ਨੇ ਮੇਰੇ ਪੋਟਿਆਂ ਤੋਂ ਲੋਕ ਤੇਰੀ ਨਕਸ਼ ਘੜਦੀ ਮੇਰੇ ਕੰਨਾਂ ਤੋਂ ਤੇਰੀ ਆਵਾਜ਼ ਸੁਣਦੀ ਮੇਰੀ ਬੋਲਾਂ ਚੋਂ ਲੋਕ ਤੇਰੇ ਨਾਂ ਦੀਆਂ ਕਵਿਤਾਵਾਂ ਬੁੱਝ ਲੈਂਦੇ ਮੇਰੇ ਹੋਠਾਂ ਤੋਂ ਲੋਕ ਤੇਰੇ ਜਿਸਮ ਦੀ ਮਹਿਕ ਪਛਾਣ ਲੈਂਦੇ ਨਹੀਂ ਮੇਰੇ ਪੋਟਿਆਂ ਚੋਂ ਲੋਕ ਤੇਰੇ ਨਕਸ਼ ਘੜਦੀ ਮੇਰੇ ਕੰਨਾਂ ਤੋਂ ਤੇਰੀ ਆਵਾਜ਼ ਸੁਣਦੇ ਮੇਰੀ ਬੋਲਾਂ ਚੋਂ ਲੋਕ ਤੇਰੇ ਨਾਂ ਦੀਆਂ ਕਵਿਤਾਵਾਂ ਬੁੱਝ ਲੈਂਦੇ ਮੇਰੇ ਹੋਠਾਂ ਤੋਂ ਲੋਕ ਤੇਰੇ ਜਿਸਮ ਦੀ ਮਹਿਕ ਪਛਾਣ ਲੈਂਦੇ ਨਹੀਂ ਜਿਸਮ ਮੇਰਾ ਹੈ ਪਰ ਤੂੰ ਮੇਰੇ ਜਿਸਮ ਵਿੱਚ ਕਿਵੇਂ-ਕਿਵੇਂ ਵਸਦੀ ਹੈ ਜਿਸਮ ਮੇਰਾ ਹੈ ਪਰ ਤੂੰ ਮੇਰੇ ਜਿਸਮ ਵਿੱਚ ਕਿਵੇਂ-ਕਿਵੇਂ ਵਸਦੀ ਹੈ ਧੰਨਵਾਦ ਕਵਿਤਾ ਹੈ ਖਾਹਿਸ਼ ਇਹੂੰ ਰੱਖ ਤੂੰ ਮੈਨੂੰ ਆਪਣੀ ਕੋਲ ਜਿਵੇਂ ਤੇਰੀ ਦੇਹ ਤੇ ਬਸਤਰ ਨੇ ਤੇਰੇ ਮੱਥੇ ਦੀ ਬਿੰਦੀ ਜਿਵੇਂ ਜਿਵੇਂ ਤੇਰੇ ਹੱਥਾਂ ਦੇ ਕੰਗਣ ਤੇ ਤੇਰੀ ਗੱਲ ਦੀ ਗਾਨੀ ਇਹੂੰ ਰੱਖ ਤੂੰ ਮੈਨੂੰ ਆਪਣੀ ਕੋਲ ਜਿਵੇਂ ਤੇਰੀ ਦੇਹ ਤੇ ਬਸਤਰ ਨੇ ਤੇਰੇ ਮੱਥੇ ਦੀ ਬਿੰਦੀ ਜਿਵੇਂ ਜਿਵੇਂ ਤੇਰੇ ਹੱਥਾਂ ਦੇ ਕੰਗਣ ਤੇ ਤੇਰੀ ਗਲ ਦੀ ਗਾਨੀ ਤੇਰੇ ਪੈਰਾਂ ਦੀ ਝਾਂਜਰ ਜਿਵੇਂ ਜਿਵੇਂ ਤੇਰੀ ਕੁੜਤੀ ਦੇ ਬਟਨ ਮੈਨੂੰ ਇਉਂ ਰੱਖ ਤੋ ਆਪਣੇ ਕੋਲ ਤੇਰੀ ਹੋਠਾਂ ਤੇ ਮੁਸਕਾਨ ਜਿਵੇਂ ਜਿਵੇਂ ਤੇਰੇ ਮੱਥੇ ਦੀ ਲੀਕ ਤੇਰੀਆਂ ਕਜਰਾਈਆਂ ਅੱਖਾਂ ਵਿੱਚ ਜਗ ਮੰਗਾਉਂਦੇ ਨੇ ਸੁਪਨੇ ਜਿਵੇਂ ਜਿਵੇਂ ਤੇਰੇ ਮੱਥੇ ਦੀ ਲੀਕ ਤੇਰੀਆਂ ਕਜਰਾਈਆਂ ਅੱਖਾਂ ਵਿੱਚ جگਮਗਾਉਂਦੇ ਨੇ ਸੁਪਨੇ ਜਿਵੇਂ ਆਪਣੀ ਸੀਨੇ ਵਿੱਚ ਜਿਵੇਂ ਸੰਭ ਕੇ ਰੱਖਦੀ ਹੈ ਤੂੰ ਵਲਵਲੇ ਤੂੰ یوں ਰੱਖ ਮੈਨੂੰ ਆਪਣੇ ਕੋਲ ਬਿਰਖ ਜਿਵੇਂ ਸੰਭ ਕੇ ਰੱਖਦੇ ਨੇ ਆਣਣਿਆਂ ਨੂੰ ਪਾਣੀਆਂ ਨੂੰ ਬਾਹਾਂ ਚ ਭਰ ਕੇ ਰੱਖਦੇ ਜਿਵੇਂ ਕਿਨਾਰੇ ਗੋਰੀ ਹੱਥ ਹੱਥ ਜਿਵੇਂ ਸੰਭ ਕੇ ਰੱਖਦੇ ਮੈਂ ਦੀਦ ਰੰਗ ਆਕਾਸ਼ ਸਾਂਭ ਕੇ ਰੱਖਦਾ ਜਿਵੇਂ ਚੰਦ ਤਾਰੇ ਤੂੰ ਮੈਨੂੰ ਇਉਂ ਸਾਂਭ ਕੇ ਰੱਖ ਆਪਣੇ ਕੋਲ ਸਮੁੰਦਰ ਸਾਂਭਦਾ ਹੈ ਜਿਵੇਂ ਮੱਛੀਆਂ ਨੂੰ ਖਿਲਾ ਜਿਵੇਂ ਪਰਿੰਦਿਆਂ ਨੂੰ ਫੁੱਲ ਸਾਂਭਦੇ ਜਿਵੇਂ तितਲੀਆਂ ਨੂੰ ਰੌਸ਼ਨੀ ਸਾਂਭ ਕੇ ਰੱਖਦੀ ਜਿਵੇਂ ਪਰਛਾਵਾ ਸੁਹਾਗਣਾ ਜਿਵੇਂ ਮੰਗ ਚ ਸੰਧੂਰ ਸਾਂਭਦੀਆਂ ਤੇ ਬੱਚਿਆਂ ਨੂੰ ਪਲ ਪਰ ਲਈ ਦੂਰ ਨਹੀਂ ਕਰਦੀਆਂ ਜਿਵੇਂ ਮਾਵਾ ਤੂੰ ਮੈਨੂੰ ਏਉਂ ਰੱਖ ਆਪਣੇ ਕੋਲ ਤੇਰਿਆਂ ਹੋਠਾਂ ਤੇ ਨਿਤ ਕਰਦੇ ਨੇ ਗੀਤ ਜਿਵੇਂ ਤੂੰ ਮੈਨੂੰ ਗੀਤ ਬਣਾ ਕੇ ਆਪਣੇ ਹੋਠਾਂ ਤੇ ਰੱਖ ਲੈ ਮੈਂ ਤੇਰੀ ਹੋਠਾਂ ਤੇ ਖੇਡਦਾ ਰਹਿਣਾ ਚਾਹੁੰਦਾ ਹਾਂ ਮੈਂ ਤੇਰੀ ਹੋਠਾਂ ਤੇ ਖੇਡਦਾ ਰਹਿਣਾ ਚਾਹੁੰਦਾ ਹਾਂ ਧੰਨਵਾਦ ਕਵਿਤਾ ਹੈ ਪਿਆਰ ਮੈਂ ਜਾਣਦਾ ਹਾਂ ਉਸ ਦੀਆਂ ਸਭ ਗੱਲਾਂ ਝੂਠ ਹਨ ਉਹ ਜਾਣਦੀ ਹੈ ਕਿ ਮੇਰੀਆਂ ਸਭ ਗੱਲਾਂ ਫਰੀਬ ਹਨ ਮੈਂ ਜਾਣਦਾ ਹਾਂ ਉਸ ਦੀਆਂ ਸਭ ਗੱਲਾਂ ਝੂਠ ਹਨ ਉਹ ਜਾਣਦੀ ਹੈ ਕਿ ਮੇਰੀਆਂ ਸਭ ਗੱਲਾਂ ਫਰੀਬ ਹਨ ਪਰ ਫਿਰ ਵੀ ਅਸੀਂ ਇੱਕ ਦੂਜੇ ਤੇ ਯਕੀਨ ਕਰਦੇ ਹਾਂ ਵਰਿਆਂ ਤੀਕ ਇੱਕ ਦੂਜੇ ਬਿਨਾ ਆਰਾਮ ਨਾਲ ਜਿਉਂਦੇ ਹਾਂ ਪਰ ਮਿਲਣ ਤੇ ਇੱਕ ਦੂਜੇ ਬਿਨ ਮਰ ਜਾਣ ਦਾ ਦਾਵਾ ਕਰਦੇ ਹਾਂ ਪਿਆਰ ਮਨੁੱਖ ਨੂੰ ਝੂਠ ਤੇ ਵੀ ਯਕੀਨ ਕਰਨਾ ਸਿਖਾ ਦਿੰਦਾ ਹੈ ਪਿਆਰ ਮਨੁੱਖ ਨੂੰ ਝੂਠ ਤੇ ਵੀ ਯਕੀਨ ਕਰਨਾ ਸਿਖਾ ਦਿੰਦਾ ਹੈ ਧੰਨਵਾਦ ਅਗਲੀ ਕਵਿਤਾ ਹੈ ਆਪਾਂ ਮਿਲਦੇ ਹਾਂ ਤਾਂ ਤੈਨੂੰ ਮਿਲਣ ਤੇ ਸਭ ਗੱਲਾਂ ਵਿਅਰਥ ਹੋ ਜਾਂਦੀਆਂ ਹਨ ਤੈਨੂੰ ਮਿਲਣ ਤੇ ਸਭ ਗੱਲਾਂ ਵਿਅਰਥ ਹੋ ਜਾਂਦੀਆਂ ਹਨ ਸਾਰੇ ਰੋਸੇ ਗਿਲੇ ਸ਼ਿਕਵੇ ਪਲਚ ਪਹਾੜਾਂ ਦੀ ਬਰਫ਼ ਵਾਂਗੂੰ ਪਿਘਲ ਕੇ ਚਸ਼ਮੀਆਂ ਚ ਬਦਲ ਜਾਂਦੇ ਸਾਰੇ ਰੋਸੇ ਗਿਲੇ ਸ਼ਿਕਵੇ ਪਲਚ ਪਹਾੜਾਂ ਦੀ ਬਰਫ਼ ਵਾਂਗੂੰ ਪਿਘਲ ਕੇ ਜਿਵੇਂ ਤੇ ਬਦਲ ਜਾਂਦੇ ਹਨ ਤੂੰ ਜੋ ਆਖਦੀ ਹੈ ਮੈਂ ਉਵੇਂ ਸਵੀਕਾਰ ਕਰ ਲੈਂਦਾ ਹਾਂ ਮੈਂ ਜੋ ਆਖਦਾ ਹਾਂ ਤੂੰ ਉਸੇ ਨੂੰ ਆਖਰੀ ਸੱਚ ਮੰਨ ਲੈਂਦੀ ਹੈ ਤੂੰ ਆਪਣੀ ਹੱਥ ਕੜੀ ਦੀ ਤਾਰੀਫ ਕਰੇ ਜਾਂ ਮੈਂ ਆਪਣੀਆਂ ਬੇੜੀਆਂ ਨੂੰ ਝਾਂਜਰਾਂ ਕਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਆਪਾਂ ਮਿਲਿਏ ਤਾਂ ਸਭ ਗੱਲਾਂ ਵਿਅਰਥ ਮੁਰਦਾ ਹੋ ਜਾਂਦੀਆਂ ਹਨ ਬਸ ਸਾਡੇ ਮਿਲਨ ਦੇ ਪਲ ਆਪਣੇ ਪੂਰੇ ਜਲੌਸ ਸਮੇਤ ਮਗ ਉੱਠਦੇ ਹਨ ਬਸ ਸਾਡੇ ਮਿਲਨ ਦੇ ਪਲ ਆਪਣੇ ਪੂਰੇ ਜਲੌਸ ਸਮੇਤ ਮਗ ਉੱਠਦੇ ਹਨ ਧੰਨਵਾਦ ਕਵਿਤਾ ਹੈ ਅਲਵੇਤਾ ਜਾ ਵਿਛੜ ਜਾ ਕਿ ਵਿਛੜ ਜਾਣ ਦਾ ਵੇਲਾ ਹੈ ਜਾ ਵਿਛੜ ਜਾ ਕਿ ਵਿਛੜ ਜਾਣ ਦਾ ਵੇਲਾ ਹੈ ਸੂਰਜ ਆਕਾਸ਼ ਤੇ ਪੜੀ ਦੇ ਆਖਰੀ ਡੰਡੇ ਤੇ ਖੜਾ ਸਾਨੂੰ ਆਪਣੇ ਘਰ ਮੁੜਨ ਦੀ ਚੇਤਾਵਨੀ ਦੇ ਰਿਹਾ ਹੈ ਜਾ ਵਿਛੜ ਜਾ ਕਿ ਤੇਰੇ ਘਰ ਤੈਨੂੰ ਕੋਈ ਉਡੀਕ ਰਿਹਾ ਹੈ ਤੇ ਦੇਖ ਮੇਰੇ ਸ਼ਹਿਰ ਵਿੱਚ ਵੀ ਸਿਤਾਰੇ ਧਰਤੀ ਤੇ ਉਤਰ ਆਏ ਨੇ ਇਹਨਾਂ ਪਲਾਂ ਦੀ ਯਾਦ ਮਨ ਚ ਸੰਭੀ ਦਿਨ ਭਰ ਦੀ ਸਾਰੀ ਰੌਸ਼ਨੀ ਅੱਖਾਂ 'ਚ ਸਮੇਟ ਕੇ ਵਿਛੜ ਜਾ ਵਿਛੜ ਜਾ ਮੇਰੇ ਦੋਸਤ ਵਿਛੜ ਜਾ ਮੇਰੀ ਦੋਸਤ ਫੇਰ ਮਿਲਣ ਦੇ ਲਈ ਵਿਛੜ ਜਾ ਧੰਨਵਾਦ ਅਗਲੀ ਕਵਿਤਾ ਹੈ ਜਦੋਂ ਪਿਆਰ ਟੁੱਟਦਾ ਹੈ ਜਦੋਂ ਪਿਆਰ ਟੁੱਟਦਾ ਹੈ ਤਾਂ ਕੁਝ ਕੁ ਦਿਨ ਸੋਚਦਾ ਹੈ ਇਹ ਉਦਾਸ ਮਨ ਕਿ ਮੁੜ ਕੇ ਪਿਆਰ ਦੀਆਂ ਇਹਨਾਂ ਪਗ ਡੰਡੀਆਂ ਤੇ ਪੈਰ ਨਹੀਂ ਧਰਨਾ ਕੁਝ ਵੀ ਹੋਵੇ ਹੁਣ ਕਿਸੇ ਦੇ ਨੈਣ ਚ ਨੈਣ ਪਾ ਕੋਈ ਕਰਾਰ ਨਹੀਂ ਕਰਨਾ ਪਰ ਫੇਰ ਜਦੋਂ ਕੋਈ ਪਾਉਣ ਦੀਆਂ ਝਾਂਜਰਾਂ ਪਾ ਕੇ ਮਨ ਦੇ ਵੇੜੀ ਆ ਪੈਲ ਪਾਉਂਦਾ ਖਾਮੋਸ਼ ਪੰਘਾਂ ਤਰਬਾਂ ਨੂੰ ਛੇੜਦਾ ਮਨ ਦੇ ਅੰਦਰ ਸੌਂ ਚੁਕੀਆਂ ਸੁਰਾਂ ਚੋਂ ਫੇਰ ਕੋਈ ਨਵੀਂ ਧੁਨ ਜਗਾਉਂਦਾ ਤਾਂ ਮਨ ਇਹ ਪਗਲਾ ਫੇਰ ਕਰਨ ਲੱਗ ਪੈਂਦਾ ਪਿਆਰ ਤੇ ਮਨ ਇਹ ਪਗਲਾ ਫੇਰ ਕਰਨ ਲੱਗ ਪੈਂਦਾ ਪਿਆਰ ਧੰਨਵਾਦ ਅਗਲੀ ਕਵਿਤਾ ਹੈ ਬਟਨ ਨਾਲ ਜਗਦੇ 부ਝਦੇ ਸੂਰਜ ਤੇਰੀ ਮੋਜ ਹੈ ਤੇਰਾ ਦਿਲ ਕਰੇ ਤਾਂ ਤੂੰ ਮਿਲਣ ਲਈ ਬੁਲਾਵੇਂ ਤੇਰੀ ਮौज ਹੈ ਤੇਰਾ ਦਿਲ ਕਰੇ ਤਾਂ ਤੂੰ ਮਿਲਣ ਲਈ ਬੁਲਾਵੇਂ ਤੇ ਤੇਰਾ ਦਿਲ ਨਾ ਕਰੇ ਤਾਂ ਤੂੰ ਸ਼ਹਿਰ ਦੇ ਅੰਮਕੋਲ ਦੀ ਬਿਨਾ ਮਿਲੇ ਗੁਜ਼ਰ ਜਾਵੇਂ ਤੇਰੀ ਮौज ਹੈ ਪਰ ਮੇਰੇ ਲਈ ਜ਼ਰੂਰੀ ਹੈ ਕਿ ਮੈਂ ਤੇਰੀ ਮौज ਮੁਤਾਬਕ ਆਪਣੀ ਮੁਹੱਬਤ ਦਾ ਬਟਨ ਦਬਾਵਾਂ ਅਤੇ ਜਦੋਂ ਤੂੰ ਬੁਲਾਵੇਂ ਤਾਂ ਮੈਂ ਆਪਣੇ ਮਨ ਦੀ ਸਾਰੀ ਮੁਹੱਬਤ ਸਮੇਤ ਤੇਰੇ ਕੋਲ ਆਵਾਂ ਅਤੇ ਜਦ ਤੂੰ ਚਾਹੇ ਤਾਂ ਦੁਨੀਆ ਭਰ ਦੀ ਹਮਸ ਆਪਣੇ ਮਨ ਚ ਦੱਬੀ ਮੈਂ ਇਸੇ ਤਰ੍ਹਾਂ ਜਿਉਂ ਜਿਮ ਕਿ ਜਿਵੇਂ ਆਪਾਂ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ ਤੇਰੇ ਸ਼ਹਿਰ ਵਿੱਚ ਮੁਹੱਬਤ ਦੇ ਸੂਰਜ ਸ਼ਾਇਦ ਇਸੇ ਤਰ੍ਹਾਂ ਬਟਨ ਦੱਬਿਆਂ ਚੜਦੇ ਤੇ ਲੈਂਦੇ ਨੇ ਤੇਰੇ ਸ਼ਹਿਰ ਵਿੱਚ ਮੁਹੱਬਤ ਦੇ ਸੂਰਜ ਸ਼ਾਇਦ ਇਸੇ ਤਰ੍ਹਾਂ ਬਟਨ ਦੱਬਿਆਂ ਚੜਦੇ ਤੇ ਲੈਂਦੇ ਨੇ ਧੰਨਵਾਦ ਅਗਲੀ ਕਵਿਤਾ ਹੈ ਨਾਮਕਰਨ ਕੱਲੇ ਤੋਂ ਜੋ ਖੱਤ ਚ ਪਾ ਕੇ ਥੋੜੇ ਜਿਹੀ ਇਮਲੀ ਦੇ ਪੱਤੇ ਜੀ ਪੁੱਤੇ ਰੱਖ ਕੇ ਕੁਝ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਕਿਸੇ ਮਾਸੂਮ ਪਵਿੱਤਰ ਰਿਸ਼ਤੇ ਨੂੰ ਇੱਕ ਸੁਰ ਕੀਤਾ ਸਾਹਾਂ ਨਾਲ ਖੁਸ਼ਬੂ ਕੋਈ ਪੈਰਾਂ ਦੇ ਟੇਕਰ ਪੈਦਾ ਕਰ ਗਈ ਸਰਸਰਾਹਟ ਲੂੰਬਰ ਕੁਲ ਗਿਆ ਐਸਾਸ ਭੇਜਿਆ ਮੂਦੇ ਨਾਲ ਜਪਦਾ ਹੈ ਜ਼ਿੰਦਗੀ ਵਿੱਚ ਹਰ ਇੱਕ ਰਿਸ਼ਤੇ ਦਾ ਸਦਾ ਕੀਤਾ ਜਾ ਸਕਦਾ ਨਹੀਂ ਨਾਮਕਰਨ ਰਿਸ਼ਤੇ ਕਈ ਇਹੋ ਜਿਹੇ ਸ਼ਬਦਾਂ ਦੇ ਪੁਲਾਂ ਦੇ ਉਤੋਂ ਲੰਘ ਕੇ ਤੈਰ ਕੇ ਦਰਿਆ ਕੋਸੇ ਐਸਾ ਸਦਾ ਟੱਪ ਆਉਂਦੇ ਨਹੀਂ ਬਰੂਹਾਂ ਮਨ ਦੇ ਅੰਦਰ ਬੀਜ ਦੇ ਖੁਸ਼ਬੋਈਆਂ ਹੌਲੀ ਹੌਲੀ ਦਿਨ ਕਿਸੇ ਪਰ ਜ਼ਖਮ ਬਣ ਬੈਂਦੇ ਨਹੀਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕੰਸੋਦਾ ਜਪਦਾ ਹੈ ਜ਼ਿੰਦਗੀ ਵਿੱਚ ਹਰ ਇੱਕ ਰਿਸ਼ਤੇ ਦਾ ਸਦਾ ਕੀਤਾ ਜਾ ਸਕਦਾ ਨਹੀਂ ਨਾਮ ਕਰਨ ਜਪਦਾ ਹੈ ਜ਼ਿੰਦਗੀ ਵਿੱਚ ਹਰ ਇੱਕ ਰਿਸ਼ਤੇ ਦਾ ਸਦਾ ਕੀਤਾ ਜਾ ਸਕਦਾ ਨਹੀਂ ਨਾਮ ਕਰਨ ਧੰਨਵਾਦ ਅਗਲੀ ਕਵਿਤਾ ਹੈ ਖਾਲੀ ਕਮਰਾ ਤੇ ਅਣਦਿਸਦੀ ਢੀੜ ਸਿਰਫ ਤੂੰ ਤੇ ਮੈਂ ਨਹੀਂ ਕਮਰੇ ਦੇ ਵਿੱਚ ਭੀੜ ਹੈ ਪੂਰੀ ਦੀ ਪੂਰੀ ਸਿਰਫ ਤੂੰ ਤੇ ਮੈਂ ਨਹੀਂ ਕਮਰੇ ਦੇ ਵਿੱਚ ਭੀੜ ਹੈ ਪੂਰੀ ਦੀ ਪੂਰੀ ਜਿਹੜੀ ਦਿਸਦੀ ਨਹੀਂ ਭਾਵੇਂ ਪਰ ਮੌਜੂਦ ਹੈ ਇੱਥੇ ਸਿਰਫ ਤੂੰ ਤੇ ਮੈਂ ਨਹੀਂ ਕਮਰੇ ਦੇ ਵਿੱਚ ਇੱਥੇ ਤੇਰੇ ਰਿਸ਼ਤਿਆਂ ਦਾ ਸੰਸਾਰ ਹੈ ਇੱਥੇ ਮੇਰੇ ਰਿਸ਼ਤਿਆਂ ਦਾ ਪਰਿਵਾਰ ਹੈ ਦੇਖ ਕਿੰਨੀ ਡਰ ਗਈ ਨੀਥੀ ਸਪਾਂ ਵਾਂਗੂ ਰਿੰਗਦੀ ਬਿਸਤਰ ਦੇ ਉੱਤੇ ਬਿਰਖ ਦੀਆਂ ਸ਼ਾਖਾਵਾਂ ਵਾਂਗੂ ਫੈਲੀ ਹੋਈ ਨੀ ਕਮਰੇ ਦੀ ਛੱਤ ਦੇ ਹੇਠਾਂ ਦੇਖਣ ਨੂੰ ਭਾਵੇਂ ਛੁੱਪ ਹੈ ਡੂੰਗੀ ਪਰ ਮੇਰੀ ਦੋਸਤ ਦੇਖਣ ਨੂੰ ਭਾਵੇਂ ਛੁੱਪ ਹੈ ਡੂੰਗੀ ਪਰ ਮੇਰੀ ਦੋਸਤ ਧਿਆਨ ਲਾ ਕੇ ਸੁਣ ਜ਼ਰਾ ਦੇਖ ਕਿੰਨਾ ਕੰਨ ਚੀਰਵਾ ਸ਼ੋਰ ਹੈ ਮੈਂ ਜਾਣਦਾ ਤੂੰ ਕਹੇਂਗੀ ਕਿ ਸਾਡੇ ਮਨ ਦੇ ਵਿੱਚਲਾ ਚੋਰ ਹੈ ਇੱਕ ਦੂਜੇ ਦੇ ਐਨ ਕੋਲ ਅਸੀਂ ਇਕੱਲੇ ਫੇਰ ਵੀ ਪਰ ਅਣਦਿਸਦੀ ਭੇੜ ਦੀ ਨਿਗਾਹ ਚ ਇੱਕ ਦੂਜੇ ਨੂੰ ਛੋਹਣੋਂ ਡਰਦੇ ਆਵਾਜ਼ਾਂ ਦਾ ਝਰਮਟ ਦਵਾਲੀ ਜਿਸ ਤੇ ਸਾਡੀ ਮੁਹੱਬਤ ਭਰੀ ਸਰਗੋਸ਼ੀ ਸਾਡੇ ਸਾਹਾਂ ਦੀ ਸਰਸਰਾਹਟ ਗਵਾਚੀ ਜਾ ਰਹੀ ਹੈ ਜਿਸ ਤੇ ਸਾਡੀ ਮੁਹੱਬਤ ਭਰੀ ਸਰਗੋਸ਼ੀ ਸਾਡੇ ਸਾਹਾਂ ਦੀ ਸਰਸਰਾਹਟ ਗਵਾਚੀ ਜਾ ਰਹੀ ਦੇਖ ਕਨ ਚੀਰਵੰਸ਼ੋ ਐ ਮੈਂ ਜਾਣਦਾ ਤੂੰ ਕਹੇਂਗੀ ਇਹ ਸਾਡੀ ਮਨ ਦੇ ਵਿਚਾਰਾ ਚੋੜੇ ਤਨਵਤ ਕਵਿਤਾ ਹੈ अलमारी च सम्भी किताब किताबਾਂ ਚ ਪਈ ਉਹ ਇੱਕ ਖੂਬਸੂਰਤ ਕਿਤਾਬ ਹੈ ਵਰਿਆਂ ਤੋਂ ਜੋ ਪਈ ਅਨਪੜੀ ਸਾਫ ਸ਼ਫਾਫ ਜਿਸ ਦੀ ਜिल्ਦ ਪੋਟਿਆਂ ਦੀ ਛੂ ਨੂ ਢੀਕਦੀ ਪੰਨੇ ਨਵੇਂ ਨਕੋਰ ਉਸਤੇ ਜਿਨ੍ਹਾਂ ਵਿੱਚ ਅਜੇ ਵੀ ਧੜਕਦੇ ਸ਼ਬਦ ਅਜੇ ਵੀ ਸਾਲੈਂਦੀਆਂ ਕਵਿਤਾਵਾਂ ਅਜੇ ਵੀ ਵਰਕਿਆਂ ਅੰਦਰ ਜਿਉਂਦੇ ਨੇ ਅਹਿਸਾਸ ਜਿਸਨੇ ਖਰੀਦੀ ਉਸਦੀ ਅਲਮਾਰੀ ਵਿੱਚ ਵਰਿਆਂ ਤੋਂ ਉਹ ਅਨਪੜੀ ਪਈ ਮਾਲਕੋ ਦਾ ਮੈਲੀਆਂ ਪੁਸਤਕਾਂ ਦੇ ਵਰਕੇ ਉਥਲਦਾ ਸ਼ਬਦਾਂ ਦੇ ਅਰਥ ਅਨਰਥ ਕਰਦਾ ਪਰ ਆਪਣੇ ਘਰ ਪਈ ਪੁਸਤਕ ਦੇ ਪੰਨਿਆਂ ਤੇ ਲਿਖੇ ਸ਼ਬਦਾਂ ਤੋਂ ਤ੍ਰਿਪਕਦਾ ਇਸ ਤੋਂ ਪਹਿਲਾਂ ਕਿ ਉਮਰ ਦੀ ਦੀਮਕ ਇਸ ਖੂਬਸੂਰਤ ਪੁਸਤਕ ਦੇ ਪੰਨਿਆਂ ਦਾ ਕਾਪੜੇ ਰੰਗ ਬੇਰੰਗ ਹੋਣ ਤੇ ਮੱਧਮ ਪੈ ਜਾਣ ਸ਼ਬਦ ਐ ਕਵੀ ਤੂੰ ਆਪਣੇ ਪੋਟਿਆਂ ਨਾਲ ਇਸ ਪੁਸਤਕ ਨੂੰ ਰੈਕ ਚੋਂ ਕੱਢ ਤੇ ਦੇ ਸ਼ਬਦਾਂ ਨੂੰ ਸਾਰਥਕ ਅਰਥ ਦੇ ਐ ਕਵੀ ਤੂੰ ਆਪਣੇ ਪੋਟਿਆਂ ਨਾਲ ਇਸ ਪੁਸਤਕ ਨੂੰ ਰੱਖ ਚੁੱਕ ਡ ਤੇ ਸੇ ਸ਼ਬਦਾਂ ਨੂੰ ਸਾਰਥਕ ਅਰਥ ਦੇ ਧੰਨਵਾਦ ਅਗਲੀ ਕਵਿਤਾ ਹੈ ਜੰਗਾਲੀ ਜਿੰਦਰੀ ਉਹ ਮਿਲ ਗਈ ਮੈਨੂੰ ਉਮਰ ਤੇ ਉਸ ਪੜਾ ਤੇ ਜਦੋਂ ਉਸ ਤੇ ਕੈਦਖਾਨੇ ਮੂਰੇ ਲੱਗੀ ਸਾਰੇ ਜੰਦਰੀ ਜੰਗਾਲੇ ਗਏ ਸਨ ਪਰ ਕੈਦਖਾਨੇ ਦੀਆਂ ਸਲਾਖਾਂ ਪਿੱਛੇ ਉਹ ਅਜੇ ਵੀ ਉਵੇਂ ਦੀ ਉਵੇਂ ਸੀ ਅਜੇ ਵੀ ਉਦੀ ਇੱਕ ਅੰਦਰ ਗੁਟਕ ਦੇ ਸੰ ਮਾਸੂਮ ਕਬੂਤਰ ਅੰਬਰਾਂ ਚ ਉਡਣ ਦੀ ਖਾਹਿਸ਼ ਅਜੇ ਵੀ ਉਸਦੇ ਮਨ ਚ ਸੀ ਪਰ ਜੰਦਰੀ ਜੰਗਾਲੇ ਗਏ ਸਨ ਪਰ ਜੰਦਰੇ ਜੰਗਾਲੇ ਸਨ ਤੇ ਉਹ ਸ਼ੋਰ ਤੋਂ ਡਰਦੀ ਸੀ ਇਸ ਲਈ ਚਾਨਣੀਆਂ ਰਾਤਾਂ ਨੂੰ ਉਹ ਕੈਦਖਾਨੇ ਦੇ ਚੋਰ ਦਰਵਾਜ਼ਿਆਂ 'ਚੋਂ ਬਾਹਰ ਆਉਂਦੀ ਤੇ ਮੇਰੇ ਨਾਲ ਗੁਦਗੁਦੀ ਚਾਨਣੀ ਦਾ ਬदन ਸਹਿਲਾਉਂਦੀ ਅਸੀਂ ਹੱਸਦੇ ਚਾਨਣੀਆਂ ਰਾਤਾਂ 'ਚ ਨਦੀਆਂ ਦੀ ਕਲਕਲ ਕਿਨਾਰੇ ਬੈਠਦੇ ਤੇ ਉਸੇ ਕੈਦਖਾਨੇ ਤੋਂ ਬਾਹਰ ਤੇਰੀ ਦਰ ਖਾਮੋਸ਼ ਉੰਗਦੇ ਮੈਂ ਕਹਿੰਦਾ ਕੱਤੱਕ ਮਿਲਾਂਗੇ ਈਉ ਚਲ ਚੰਦਰੇ ਤੋੜੀਏ ਉਹ ਕਹਿੰਦੀ ਨਹੀਂ ਚੋਰ ਦਰਵਾਜ਼ੇ ਬਹੁਤ ਨੇ ਸਾਡੇ ਮਿਲਣ ਦੇ ਲਈ ਤੂੰ ਬਹੁਤ ਲੇਟ ਮਿਲਿਆ ਹੈ ਜਦੋਂ ਦਰਵਾਜ਼ਿਆਂ ਤੇ ਲੱਗੇ ਤਾਲੀਆਂ ਨੂੰ ਕੋਈ ਕੁੰਜੀ ਨਹੀਂ ਲੱਗਦੀ ਪਰ ਆਪੇ ਇਸੇ ਤਰ੍ਹਾਂ ਮਿਲਾਂਗੇ ਸਦਾ ਚੋਰ ਦਰਵਾਜ਼ਿਆਂ 'ਚੋਂ ਨਿਕਲ ਕੇ ਮੈਂ ਚਾਨਣੀਆਂ ਰਾਤਾਂ 'ਚ ਤੇਰੇ ਕੋਲ ਆਵਾਂਗੀ ਤੇ ਤੇਰੀਆਂ ਅੱਖਾਂ 'ਚ ਤੱਕਦੀ ਮੁਹੱਬਤ ਦਾ ਗੀਤ ਗੂੰਗਾਵਾਂਗੀ ਪਹਿਰੇਦਾਰ ਹੁਣ ਬਹੁਤ ਬੁੱਢੇ ਨੇ ਕੱਚੀ ਨੀਂਦ ਸੌਂਦੇ ਨੇ ਜਿੰਦਰੇ ਤੋੜਾਂਗੇ ਤਾਂ ਖੜਕਾ ਹੋਏਗਾ ਤੇ ਪਹਿਰੇਦਾਰ ਜਾਗ ਜਾਣਗੇ ਸਾਡੇ ਮਿਲਣ ਦੇ ਲਈ ਇਹ ਚੋਰ ਦਰਵਾਜ਼ੇ ਬਹੁਤ ਨਹੀਂ ਸਾਡੇ ਮਿਲਣ ਦੇ ਲਈ ਇਹ ਚੋਰ ਦਰਵਾਜ਼ੇ ਬਹੁਤ ਨਹੀਂ ਧੰਨਵਾਦ ਅਗਲੀ ਕਵਿਤਾ ਹੈ ਅਣਜਨਮਿਆ ਸੁਪਨਾ ਮੁੱਦਤ ਬਾਅਦ ਮਿਲੀਉ ਮੈਨੂੰ ਤੇ ਕਹਿਣ ਲੱਗੀ ਕਿ ਇੱਕ ਕਤਰਾ ਤੂੰ ਆਪਣਾ ਮੇਰੇ ਜਿਸਮ ਵਿੱਚ ਰੱਖ ਦੇ ਮੈਂ ਸੰਭਾਲਾਂਗੀ ਉਸਨੂੰ ਆਪਣੀ ਦੇਹ ਦੀ ਸਿੱਪੀ ਵਿੱਚ ਆਪਣੀ ਮਿੱਟੀ ਵਿੱਚੋਂ ਮੈਂ ਤੈਨੂੰ ਇਹ ਜਨਮ ਦੇਾਂਗੀ ਤੂੰ ਹੀ ਜਨਮ ਲਏਂਗਾ ਮੇਰੀ ਧਰਤੀ ਵਿੱਚੋਂ ਬੀਜ ਤੋਂ ਫੁੱਲ ਬਣ ਕੇ ਖਿੜੇਂਗਾ ਤੂੰ ਹੂ ਬੂ ਤੂੰ ਹੀ ਹੋਵੇਂਗਾ ਉਹ ਨੰਨਖਸਤਰੀ ਚੇਰਾ ਮੋਰਾ ਤੇਰਾ ਤੈਨੂੰ ਤੱਕ ਦੀ ਨਸ਼ਿਆ ਜਾਇਆ ਕਰਾਂਗੀ ਵਾਰੀ ਜਾਵਾਂਗੀ ਤੇਰੇ ਤੋਂ ਮੈਂ ਤੂੰ ਗੋਦ ਚ ਖੇਲੇਂਗਾ ਮੇਰੀ ਨਿੱਕਾ ਜਿਹਾ ਬਾਲ ਬਣ ਕੇ ਕਿਤੇ ਵੀ ਜਾਣਾ ਨਹੀਂ ਹੋਏਗਾ ਤੂੰ ਤੇਰੇ ਲਈ ਦੁਨੀਆ ਦਾ ਆਦ ਵੀ ਮੈਂ ਹੋਵਾਂਗੀ ਅੰਤ ਵੀ ਮੈਂ ਮੇਰੇ ਕੋਲ ਰਹੇਗਾ ਤੂੰ ਸਦਾ ਮਿੱਟੀ ਦਾ 바ਵਾ ਜਿਹਾ ਮੈਂ ਬੋਲਣਾ ਸਿਖਾਵਾਂਗੀ ਤੈਨੂੰ ਪਹਿਲਾ ਸ਼ਬਦ ਮੈਂ ਬੋਲਣਾ ਸਿਖਾਵਾਂਗੀ ਤੈਨੂੰ ਪਹਿਲਾ ਸ਼ਬਦ ਤੁਰਨਾ ਸਿਖਾਵਾਂਗੀ ਤੈਨੂੰ ਪਹਿਲਾ ਕਦਮ ਤਿਤਲੀਆਂ ਪਿੱਛੇ ਭਜਿਆ ਕਰੇਂਗਾ ਤੂੰ ਮੈਂ ਮਗਰ ਦੌੜਾਂਗੀ ਤੇਰੇ ਤੈਨੂੰ ਫੜਨ ਦੀ ਕੋਸ਼ਿਸ਼ ਕਰਦੀ ਤੂੰ ਮੰਗ ਕੇ ਕਿ ਮੇਰੇ ਨਾਲ ਲਿਪਟ ਜਾਇਆ ਕਰੇਂਗਾ ਵਰਿਆਂ ਦੀ ਪੌੜੀ ਦੇ ਅਗਲੇ ਡੰਡਿਆਂ ਤੇ ਕਦਮ ਧਰੇਂਗਾ ਤੂੰ ਤੇਰੇ ਚੋ ਤੇਰਿਆਂ ਨਕਸ਼ਾ ਨੂੰ ਆਕਾਰ ਲੈਂਦਾ ਤੱਕਾਂਗੀ ਮੈਂ ਤੇਰੇ ਨਾਲ ਮੇਲਾਂਗੀ ਤੇਰੀਆਂ ਆਦਤਾਂ ਤੇਰੇ ਚਿਹਰੇ ਤੋਂ ਮੈਨੂੰ ਤੇਰੇ ਚਿਹਰੇ ਤੋਂ ਤੈਨੂੰ ਲੱਭਿਆ ਕਰਾਂਗੀ ਮੈਂ ਹੋਰ ਵੱਡਾ ਹੋਵੇਂਗਾ ਤੂੰ ਮੇਰੀ ਉਮਰ ਦੇ ਚਿਹਰੇ ਤੇ ਵਕਤ ਛੱਡੇਗਾ ਆਪਣੇ ਪੈਰਾਂ ਦੇ ਨਿਸ਼ਾਨ ਤੂੰ ਮੇਰੇ ਜਿਸਮ ਨੂੰ ਸਹਾਰਾ ਦੇਵੇਂਗਾ ਸੋਟੀ ਨਹੀਂ ਤੇਰੇਆਂ ਮੋਟਿਆਂ ਤੇ ਸਿਰ ਰੱਖ ਕੇ ਤੁਰਾਂਗੀ ਮੈਂ ਮੁਤਤ ਬਾਦ ਉਹ ਮਿਲੀ ਮੈਨੂੰ ਤਾਂ ਪਤਾ ਨਹੀਂ ਕੀ ਕੀ ਬੋਲਦੀ ਰਹੀ ਮੈਂ ਉਹਦੇ ਚਿਹਰੇ ਵੱਲ ਤੱਕਦਾ ਉਹਨੂੰ ਇੱਕ ਔਰਤ ਤੋਂ ਕਿੰਨਿਆਂ ਰਿਸ਼ਤਿਆਂ ਵਿੱਚ ਪਰਿਵਰਤਿਤ ਹੁੰਦਾ ਤੱਕਦਾ ਰਿਹਾ ਮੈਂ ਉਹਦੇ ਚਿਹਰੇ ਵੱਲ ਤੱਕਦਾ ਉਹਨੂੰ ਇੱਕ ਔਰਤ ਤੋਂ ਕਿੰਨਿਆਂ ਰਿਸ਼ਤਿਆਂ ਵਿੱਚ ਪਰਵਰਤਿਤ ਹੁੰਦਾ ਤੱਕਦਾ ਰਿਹਾ ਤਨਵਾ ਅਗਲੀ ਕਵਿਤਾ ਹੈ ਰਾਜ਼ ਉਹ ਹੱਸਦੀ ਤਾਂ ਮੋਤੀਆਂ ਵਾਲੇ ਘਰ ਦਾ ਦਰਵਾਜ਼ਾ ਖੁੱਲਦਾ ਉਹ ਹੱਸਦੀ ਤਾਂ ਮੋਤੀਆਂ ਵਾਲੇ ਘਰ ਦਾ ਦਰਵਾਜ਼ਾ ਖੁੱਲਦਾ ਤੇ ਹੱਸਣ ਲੱਗ ਪੈਂਦੀ ਕਾਇਨਾ ਮੈਂ ਹੈਰਾਨ ਖੜਾ 다운 ਉਹ ਕਿਸ ਹਾਸੇ ਦਾ ਰਾਜ਼ ਕੀ ਹੈ ਉਸ ਦੇ ਚਿਹਰੇ ਤੇ ਧਰਤੀ ਦੀ ਸੰਜਮਤਾ ਸੀ ਉਸ ਦੇ ਮੱਥੇ ਤੇ ਆਕਾਸ਼ ਦੀ ਵਿਸ਼ਾਲਤਾ ਸੂਰਜ ਦਾ ਜਲੌ ਸੀ ਉਸ ਦੇ ਨੈਣਾ ਦੇ ਵਿੱਚ ਆਪਣੇ ਵਾਲਾਂ ਨੂੰ ਉਹ ਸਤਰੰਗੀ ਪੀਂਗ ਨਾਲ ਕਿਉਂ ਬੰਨਦੀ ਕਿ ਕੁਦਰਤ ਖਿੜ ਪੈਂਦੀ ਸਮੁੰਦਰ ਵਾਂਗ ਡੂੰਘੀਆਂ ਉਹਦੀਆਂ ਅੱਖਾਂ 'ਚ ਕਿਤੇ ਕੋਈ ਕਿਸ਼ਤੀ ਨਹੀਂ ਸੀ ਠਹਿਰਦੀ ਉਮਰ ਦੀ ਪੌੜੀ ਤੇ ਮੇਰੇ ਤੋਂ ਕਿੰਨੀ ਹੀ ਡੰਡੇ ਉੱਪਰ ਖੜੀ ਉਹ ਔਰਤ ਸੰਜੋਗੀ ਪਲੰਚ ਮੇਰੇ ਤੋਂ ਕਿੰਨੇ ਹੀ ਵਰੇ ਛੋਟੀ ਬਣ ਜਾਂਦੀ ਤੇ ਮੈਂ ਉਹਨੂੰ ਪੁੱਛਦਾ ਕਿ ਤਸਗੀ ਦਾ ਰਾਜ਼ ਕੀ ਹੈ ਤੇ ਮੈਂ ਉਹਨੂੰ ਪੁੱਛਦਾ ਕਿ ਤਸਗੀ ਦਾ ਰਾਜ਼ ਹੈ ਤਨਵਾਦ ਕਵਿਤਾ ਹੈ ਰੂਹ ਦੇ ਦਾਗ ਮਿਟ ਜਾਣਗੇ ਜਿਸਮ ਤੇ ਉੱਕਰੇ ਨਿਸ਼ਾਨ ਪਰ ਰੂਹ ਤੋਂ ਕਿਵੇਂ ਮਟਣਗੇ ਉਹਨਾਂ ਕਵਿਤਾਵਾਂ ਦੇ ਸ਼ਬਦ ਜਿਹੜੇ ਸੰਜੋਗੀ ਪਲਾਂ ਵਿੱਚ ਤੂੰ ਮੇਰੀ ਰੂਹ ਦੇ ਪੰਨਿਆਂ ਤੇ ਲਿਖੇ ਜਿਸਮ ਦੇ ਨਿਸ਼ਾਨ ਤਾਂ ਅੱਜ ਗੂੜੇ ਨੇ ਕੱਲ ਹੋ ਜਾਣਗੇ ਫਿੱਕੇ ਪਰਸੋਂ ਉਸ ਤੋਂ ਵੀ ਫਿੱਕੇ ਰੇਤ ਤੇ ਮਿਟਦੇ ਸਿਰਨਾਵਿਆਂ ਵਾਂਗੂ ਰੇਤ ਤੋਂ ਮਿਟਦੇ ਸਿਰਨਾਵਿਆਂ ਵਾਂਗੂ ਮਿਟ ਜਾਣਗੇ ਹੌਲੀ ਹੌਲੀ ਰੂਹ ਤੇ ਪਏ ਇਹ ਨਿਸ਼ਾਨ ਪਰ ਕੱਲ ਹੋਰ ਗੂੜੇ ਹੋਣਗੇ ਪਰਸੋਂ ਉਸ ਤੋਂ ਗੂੜੇ ਫਿਰ ਉਸ ਤੋਂ ਵੀ ਗੂੜੇ ਹੋਣਗੇ ਪੱਥਰਾਂ ਤੇ ਉਕਰੀ ਸ਼ਿਲਾ ਲੇਖਾਂ ਦੇ ਵਾਂਗੂ ਜਿਸਮ ਦੇ ਨਿਸ਼ਾਨ ਤਾਂ ਮਿਟ ਜਾਣਗੇ ਕਿਵੇਂ ਜਾਣਗੇ ਦਾਗ ਰੂਹ ਦੇ ਕਿਵੇਂ ਜਾਣਗੇ ਦਾਗ ਰੂਹ ਦੇ ਧੰਵਾ ਅਗਲੀ ਕਵਿਤਾ ਹੈ ਪਹਿਲਾ ਪਿਆਰ ਮੇਰੇ ਗਰਮ ਸਾਹਾਂ ਨੇ ਲਿਖੀਆਂ ਜਦੋਂ ਉਸ ਦੇ ਚਿਹਰੇ ਤੇ ਕਵਿਤਾਵਾਂ ਮੇਰੇ ਗਰਮ ਸਾਹਾਂ ਨੇ ਲਿਖੀਆਂ ਜਦੋਂ ਉਦੇ ਚਿਹਰੇ ਤੇ ਕਵਿਤਾਵਾਂ ਤਾਂ ਦਗ ਪਿਆ ਚਿਹਰਾ ਉਸਦਾ ਤੇ ਨਿਖਰ ਆਇਆ ਉਸ ਤੇ ਚਿਹਰੇ ਦਾ ਰੰਗ ਸੂਹੇ ਫੁੱਲਾਂ ਨੂੰ ਜਿਵੇਂ ਧੋ ਦਿੰਦੀ ਹੈ ਤਾਜ਼ੀ ਤਰੇਲ ਤੋੜ ਕੇ ਉਮਰਾਂ ਦੇ ਬੰਧਨ ਦਗ ਪਿਆ ਚਿਹਰਾ ਉਸਦਾ ਉਲੰਘ ਕੇ ਸਮਾਜ ਦੀਆਂ ਬਲਗਣ ਖਿੱਚ ਕੇ ਗਲ ਚ ਪਿਆ ਮੰਗਲ ਸੂਤਰ ਪੁੱਲਾ ਕੇ ਹੱਥਾਂ ਦੀਆਂ ਹਥਕੜੀਆਂ ਤੇ ਲੰਘ ਕੇ ਪੈਰਾਂ ਦੀਆਂ ਬੀੜੀਆਂ ਦਗ ਪਿਆ ਚਿਹਰਾ ਉਸਦਾ ਦਗ ਪਿਆ ਚਿਹਰਾ ਉਸਦਾ ਤੇ ਕਬਰਾ ਗਿਆ ਸੂਰਜ ਕਹਿਣ ਲੱਗਾ ਕਿ ਟਕ ਲੈ ਟਕ ਲੈ ਇਹ ਆਪਣਾ ਦਗਦਾ ਚਿਹਰਾ ਪਛਾਣ ਨਾ ਲਵੇ ਕਿਤੇ ਦੁਨੀਆ ਤੇਰੀਆਂ ਅੱਖਾਂ 'ਚ ਝੱਗਦਾ ਤੇਰਾ ਪਹਿਲਾ ਪਿਆਰ ਪਛਾਨ ਲਵੇ ਕਿਤੇ ਦੁਨੀਆ ਤੇਰੀਆਂ ਅੱਖਾਂ 'ਚ ਜਗਦਾ ਤੇਰਾ ਪਹਿਲਾ ਪਿਆਰ ਧੰਨਵਾਦ ਅਗਲੀ ਕਵਿਤਾ ਹੈ ਫਰਕ ਕਿਉਂ ਆਉਂਦੀ ਹੈ ਮੇਰੇ ਕੋਲ ਤੋਂ ਕਿਉਂ ਆਉਂਦੀ ਹੈ ਮੇਰੇ ਕੋਲ ਤੋਂ ਘੇੜ ਤੇਰੀ ਕਰਕੇ ਦੀਵਾਰਾਂ ਪਾਰ ਕਰਕੇ ਰਾਵਾਂ ਦੀਆਂ ਵਰਜਿਤ ਰੱਖਾਵਾਂ ਮਨ ਤੇ ਗੁਨਾ ਤੇ ਪਿਆਰ ਦੀ ਕਸ਼ਮਕਸ਼ ਦਾ ਬੋਝ ਲਈ ਕਿਉਂ ਆਉਂਦੀ ਹੈ ਮੇਰੇ ਕੋਲ ਤੂੰ ਤੇਰੇ ਉਸ ਤੋਂ ਕੀ ਵੱਖਰਾ ਹੈ ਮੇਰੇ ਵਿੱਚ ਕਿਉਂ ਆਉਂਦੀ ਹੈ ਮੇਰੇ ਕੋਲ ਤੂੰ ਤੇਰੇ ਉਸ ਤੋਂ ਕੀ ਵੱਖਰਾ ਹੈ ਮੇਰੇ ਵਿੱਚ ਮੈਂ ਆਉਂਦੀ ਹਾਂ ਤੇਰੇ ਕੋਲ ਕਿ ਤੇਰੀ ਛੋਹ ਨਾਲ ਮੇਰੀ ਦੇਹੀ ਚ ਸੁੱਤਾ ਸੰਗੀਤ ਜਗਦਾ ਹੈ ਕਿ ਮੇਰੀ ਦੇਹੀ ਚ ਸੁੱਤਾ ਸੰਗੀਤ ਜਾਗਦਾ ਹੈ ਤੇ ਮੇਰੇ ਮੁਰਦਾ ਅੰਗ ਅੰਗੜਾਈ ਭਰਦੇ ਹਨ ਮੈਂ ਤਾਂ ਆਉਂਦੀ ਹਾਂ ਤੇਰੇ ਕੋਲ ਕਿ ਤੇਰੇ ਕੋਲ ਹੋਵਾਂ ਤਾਂ ਮੈਂ ਜਿਉਂਦੀ ਜਾਗਦੀ ਸਾਹ ਲੈਂਦੀ ਧੜਕਦੀ ਮਹਿਸੂਸ ਕਰਦੀ ਔਰਤ ਹੁੰਦੀ ਹਾਂ ਮੈਂ ਤਾਂ ਆਉਂਦੀ ਹਾਂ ਤੇਰੇ ਕੋਲ ਕਿ ਤੇਰੇ ਕੋਲ ਹੋਵਾਂ ਤਾਂ ਮੈਂ ਜਿਉਂਦੀ ਜਾਗਦੀ ਸਾਹ ਲੈਂਦੀ ਧੜਕਦੀ ਮਹਿਸੂਸ ਕਰਦੀ ਔਰਤ ਹੁੰਦੀ ਹਾਂ ਤੇ ਆਪਣੇ ਉਸ ਕੋਲ ਨਿਰੀ ਇੱਕ ਮੁਰਦਾ লাশ ਤੇ ਆਪਣੇ ਉਸ ਕੋਲ ਨਿਰੀ ਇੱਕ ਮੁਰਦਾ লাশ ਧੰਨਵਾਦ ਕਵਿਤਾ ਹੈ ਉਸ ਕੋਲ ਬੈਠਿਆਂ 1 ਨੰਬਰ ਸੁਰਮਈ ਸ਼ਾਮ ਨੂੰ ਹਰੇ ਘਾਹ ਤੇ ਉਸ ਦੀਆਂ ਅੱਖਾਂ 'ਚ ਤੱਕਦਿਆਂ ਸੋਚਿਆ ਮੈਂ ਕਿ ਜੇ ਸਾਰੀ ਜ਼ਿੰਦਗੀ ਇਉਂ ਹੀ गुਜ਼ਰਦੀ ਤਾਂ ਬਸ ਪਲਕੁ ਪਰਦੀ ਹੁੰਦੀ ਸੁਰਮਈ ਸ਼ਾਮ ਨੂੰ ਹਰੇ ਘਾਹ ਤੇ ਉਸ ਦੀਆਂ ਅੱਖਾਂ 'ਚ ਤੱਕਦਿਆਂ ਸੋਚਿਆ ਮੈਂ ਕਿ ਜੇ ਸਾਰੀ ਜ਼ਿੰਦਗੀ ਇਉਂ ਹੀ ਗੁਜ਼ਰਦੀ ਤਾਂ ਬਸ ਪਲਕੁ ਪਰਦੀ ਹੁੰਦੀ ਦੂਸਰਾ ਸੁਰਮਈ ਸ਼ਾਮ ਨੂੰ ਹਰੇ ਘਾਹ ਤੇ ਉਸ ਕੋਲ ਬੈਠਿਆ ਮੈਂ ਉਸ ਨੂੰ ਕਿਹਾ ਕੋਈ ਗੱਲ ਕਰ ਉਹ ਬੋਲੀ ਜਦੋਂ ਚੁੱਪ ਚੁੱਪ ਨਾਲ ਸੰਵਾਦ ਕਰ ਰਹੀ ਹੋਵੇ ਤਾਂ ਸ਼ਬਦਾਂ ਨੂੰ ਨਿਰਾਰਥਕ ਗਾਉਣ ਦਾ ਕੀ ਲਾਭ ਉਹ ਬੋਲੀ ਜਦੋਂ ਚੁੱਪ ਚੁੱਪ ਨਾਲ ਸੰਵਾਦ ਕਰ ਰਹੀ ਹੋਵੇ ਤਾਂ ਸ਼ਬਦਾਂ ਨੂੰ ਨਿਰਾਰਥਕ ਗੁਆਣ ਦਾ ਕੀ ਲਾਭ ਧਨਵਾਦ ਕਵਿਤਾ ਹੈ ਉੱਥੇ ਮਿਲ ਉਹ ਆਖਦੀ ਹੈ ਕਿ ਮੈਨੂੰ ਉੱਥੇ ਮਿਲ ਜਿੱਥੇ ਬੰਦਾ ਨਾ ਹੋਵੇ ਨਾ ਕੋਈ ਪਰਿੰਦਾ ਪੌਦਾ ਨਾ ਹੋਵੇ ਨਾ ਬਿਰਖ ਕੋਈ ਜਿੱਥੇ ਕਿਸੇ ਤੀਸਰੇ ਦੇ ਹੋਣ ਦਾ ਅਹਿਸਾਸ ਤੱਕ ਨਾ ਹੋਵੇ ਉਹ ਆਖਦੀ ਹੈ ਕਿ ਮੈਨੂੰ ਉੱਥੇ ਮਿਲ ਜਿੱਥੇ ਸੂਰਜ ਬੁਝਿਆ ਹੋਵੇ ਤੇ ਹਵਾ ਰੁਕੀ ਹੋਈ ਜਿਸਮਾਂ ਚ ਉੱਠੀ ਮਹਿਕ ਜਿੱਥੇ ਕਿਸੇ ਹੋਰ ਤੱਕ ਨਾ ਪਹੁੰਚੇ ਉੱਥੇ ਮਿਲ ਮੈਨੂੰ ਕਿ ਜਿੱਥੇ ਕਮਰੀ ਦੀਆਂ ਕੰਧਾਂ ਤੇ ਗੈਰ ਤਸਵੀਰਾਂ ਨਾ ਹੋਣ ਖਾਲੀ ਹਵਾ ਚ ਤੈਰਦੀਆਂ ਬੇਆਵਾਜ਼ ਤਕਰੀਰਾਂ ਨਾ ਹੋਣ ਔਖੋਤੀ ਸਭਿਅਤਾ ਦੀਆਂ ਸਿਰਜੀਆਂ ਝੂਠੀਆਂ ਤਹਿਰੀਰਾਂ ਨਾ ਹੋਣ ਉਹ ਆਖਦੀ ਹੈ ਮੈਨੂੰ ਉੱਥੇ ਮਿਲ ਕਿ ਜਿੱਥੇ ਮਨ ਤੇ ਡਰਦਾ ਬੋਝ ਨਾ ਹੋਵੇ ਤੇ ਰੂਹ ਜਿਸਮਾਂ ਦਾ ਭਾਰ ਨਾ ਟੋਵੇ ਉਹ ਆਖਦੀ ਹੈ ਕਿ ਉੱਥੇ ਮਿਲ ਮੈਨੂੰ ਉਹ ਆਖਦੀ ਹੈ ਕਿ ਉੱਥੇ ਮਿਲ ਮੈਨੂੰ ਧੰਨਵਾਦ ਕਵਿਤਾ ਹੈ ਤਨਾ ਤਰਤੀ ਚੱਲਦੀ ਨਹੀਂ ਜਦੋਂ ਭਾਰ ਮੇਰਾ ਹਵਾਵਾਂ ਟੂ ਲੂਪ ਹੋਣ ਲੱਗਦੀ ਹੈ ਜਦੋਂ ਮੇਰੇ ਹਿੱਸੇ ਦੀ ਆਕਸੀਜਨ ਸ਼ੈਅ ਦੇ ਲੋਕ ਤਬਦੀਲ ਹੁੰਦੇ ਨੇ ਜਦੋਂ ਖੂਨ ਖਾਰ ਜਾਨਵਰਾਂ ਵਿੱਚ ਸਿਮਰਤੀਆਂ ਦਾ ਪੰਜਾ ਮੇਰੀ ਗਰਦਨ ਤੇ ਜਦੋਂ ਆਪਣੀ ਕੱਸ ਵਧਾਉਂਦਾ ਹੈ ਮੰਨ ਦੇ ird gird ਫੈਲਦਾ ਹੈ ਜਦੋਂ ਉਦਾਸੀ ਦਾ ਸੈਲਾਬ ਜਿਸਮ ਦੇ ਸਾਰੇ ਸੈੱਲ ਹੋ ਜਾਂਦੇ ਨੇ ਮੁਰਦਾ ਸੂਰਜ ਅਸਤਨ ਲੱਗਦਾ ਹੈ ਜਦੋਂ ਮੇਰੀਆਂ ਅੱਖਾਂ ਦੇ ਵਿੱਚ ਘਰ ਬਾਹਰ ਕਿਤੇ ਵੀ ਚੈਨ ਨਹੀਂ ਆਉਂਦਾ ਮੇਰੀਆਂ ਰਗਾਂ ਵਿੱਚ ਦੌੜਨ ਲੱਗਦੇ ਨੇ ਜਦੋਂ ਰੇਤਲੀ ਵਾਵ ਰੂਲੀ ਦਿਨ ਜਦੋਂ ਵੈਸ਼ੀ ਕਸਾਈ ਵਾਂਗੂ ਮੈਨੂੰ ਹੌਲੀ ਹੌਲੀ ਹਲਾਲ ਕਰਦਾ ਹੈ ਤੇ ਮੇਰੇ ਮਨ ਵਿੱਚ ਤੜਫਦਾ ਪਰਿੰਦਾ ਅਣਾਈ ਮੌਤ ਮਰਦਾ ਹੈ ਤੇ ਮਰਨ ਲੱਗਿਆ ਸੋਗ ਭਰੀ ਕੋਈ ચીਤ ਮਾਰਦਾ ਹੈ ਮਨ ਜਦੋਂ ਖੁਦਕੁਸ਼ੀ ਦੇ ਖਿਆਲ ਮੀ ਮਗਰੋਂ ਉਗੀਆਂ ਖੁੰਬਾਂ ਵਾਂਗ ਜਨਮ ਦੇ ਹਨ ਤਾਉਦੋਂ ਐਨੋਦੋਂ ਮੈਂ ਤੇਰੇ ਜਿਸਮ ਵਿੱਚ ਪਨਾ ਮੰਗਦਾ ਹਾਂ ਮੈਂ ਤੇਰੇ ਜਿਸਮ ਵਿੱਚ ਪਨਾ ਮੰਗਦਾ ਧੰਨਵਾਦ ਇਹ ਕਵਿਤਾ ਹੈ ਬਰਸਾਤ ਉਹ ਆਈ ਤੱਕੇਰਾਏ ਬੱਦਲ ਉਹ ਆਈ ਤੱਕਿਰ ਆਏ ਬੱਦਲ ਧਰਤੀ ਨੇ ਹੋਰ ਉਤਾਕ ਕੀਤੀ ਆਪਣੀ ਹਿੱਕ ਦੇ ਉਭਾਰ ਹਵਾ ਨੇ ਪਲੂਸੀਆ ਮਦਹੋਸ਼ ਪ੍ਰithvi ਦੇ ਬਦਨ ਨੂੰ फूल ਖਿੜੇ ਹੋਰ ਸੋਹੇ ਰੰਗਾਂ ਦੇ ਵਿੱਚ ਕਲੀਆਂ ਨੇ ਖੋਲ ਲਈਆਂ ਪੰਖੜੀਆਂ ਬਿਰਖਾਂ ਨੇ ਇੱਕ ਦੂਜੇ ਗਲ ਪਾਈਆਂ ਬਾਹਾਂ ਤੇ ਕਸ ਲਈ ਗਲ ਵਕੜੀ ਮਹਿੰਦੀ ਪਹਿਲੀ ਵਾਛੜ ਨਾਲ ਕੱਚੀ ਧਰਤੀ ਚੋਂ ਉੱਠੀ ਸੋਹੰਦੀ ਮਹਿਕ ਮਹਿਕ ਉੱਠੀ ਤਮ पागल हो गए बदल लिशकी बिजली इस तरह वरे बदल पागला हार जारो जार के चार पास हो गई जलथल के चार पसे हो गई जलथल धन्यवाद अगली कविता है दूसरी औरत तेरे नाल प्यार है मैनू ਪਰ ਤੇਰੇ ਅੰਦਰ ਬੈਠੀ ਉਸ ਦੂਸਰੀ ਔਰਤ ਨਾਲ ਘਿਰਨਾ ਹੈ ਜਿਹੜੀ ਤੇਰੇ ਤੇ ਮੇਰੇ ਵਿੱਚ ਸੰਸਕਾਰਾਂ ਦੀ ਅਧਿਕ ਦੀਵਾਰ ਉਸਾਰਦੀ ਹੈ ਤੇਰੇ ਨਾਲ ਪਿਆਰ ਹੈ ਮੈਨੂੰ ਪਰ ਤੇਰੇ ਅੰਦਰ ਬੈਠੀ ਉਸ ਦੂਸਰੀ ਔਰਤ ਨਾਲ ਘਿਰਨਾ ਹੈ ਜਿਹੜੀ ਤੇਰੇ ਤੇ ਮੇਰੇ ਵਿੱਚ ਸੰਸਕਾਰਾਂ ਦੀ ਅਧਿਕ ਦੀਵਾਰ ਉਸਾਰਦੀ ਹੈ ਤੇਰੇ ਨਾਲ ਪਿਆਰ ਹੈ ਮੈਨੂੰ ਪਰ ਤੇਰੇ ਅੰਦਰ ਬੈਠੀ ਉਸ ਦੂਸਰੀ ਔਰਤ ਨਾਲ ਕਿਰਨਾ ਹੈ ਜਿਹੜੀ ਮੇਰੇ ਕਦਮਾਂ ਦੀ ਚਾਪ ਸੁਣ ਕੇ ਤੇਰੇ ਘਰ ਦੇ ਬੂਹੇ ਭੇੜ ਦਿੰਦੀ ਹੈ ਤੇਰੇ ਨਾਲ ਪਿਆਰ ਹੈ ਮੈਨੂੰ ਪਰ ਕਿਰਨਾ ਹੈ ਉਸ ਦੂਸਰੀ ਔਰਤ ਨਾਲ ਜਿਹੜੀ ਸਦਾ ਤੈਨੂੰ ਮੇਰੇ ਖਿਲਾਫ ੜਕਾਉਂਦੀ ਮੇਰੀ ਮੁਹੱਬਤ ਤੋਂ ਵਰਜਦੀ ਤੇ ਤੇਰੇ ਘਰ ਦੀਆਂ ਕੰਧਾਂ ਨਾਲ ਤੇਰਾ ਮੋਜਗਾਉਂਦੀ ਤੇਰੇ ਨਾਲ ਪਿਆਰ ਹੈ ਮੈਨੂੰ ਪਰ ਤੇਰੇ ਅੰਦਰ ਬੈਠੀ ਉਸ ਦੂਸਰੀ ਔਰਤ ਨਾਲ ਘਿਰਨਾ ਹੈ ਜਿਹੜੀ ਮੇਰੀ ਪਾਕ ਮੁਹੱਬਤ ਨੂੰ ਤੇਰੇ ਸਾਹਮਣੇ ਨਜਾਇਜ਼ ਦੱਸਦੀ ਉਹੀ ਔਰਤ ਸਾਡੇ ਪਾਕ ਪਵਿੱਤਰ ਰਿਸ਼ਤੇ ਨੂੰ ਕਿਸੇ ਨਾਗਣ ਵਾਂਗ ਦੱਸਦੀ ਤੇਰੇ ਨਾਲ ਪਿਆਰ ਹੈ ਮੈਨੂੰ ਪਰ ਘਿਰਨਾ ਹੈ ਉਸ ਦੂਸਰੀ ਔਰਤ ਨਾਲ ਤਨੁਹਾ ਤੇ ਕਵਿਤਾ ਹੈ ਜ਼ਰਾ ਬੱਦਰ ਤੇਰੇ ਤੋਂ ਬਿਨਾਂ ਜੁਗਾਂ ਜੱਡਾ ਹੋ ਜਾਂਦਾ ਹੈ ਦਿਨ ਤੇ ਮੁੱਕਣ ਚ ਆਉਂਦੀ ਨਹੀਂ ਰਾਤ ਤੇਰੇ ਤੋਂ ਬਿਨਾਂ ਜੁਗਾਂ ਜੱਡਾ ਹੋ ਜਾਂਦਾ ਹੈ ਦਿਨ ਤੇ ਮੁੱਕਣ ਚ ਆਉਂਦੀ ਨਹੀਂ ਰਾਤ ਤੇਰੇ ਤੋਂ ਬਿਨਾਂ ਸਿਮਰਤियां ਨੁਕੀਲੇ ਤੀਰਾਂ ਵਾਂਗ ਮੇਰੇ ਜਿਸਮ ਨੂੰ ਚੀਰਦੀਆਂ ਤੇਰੇ ਕੋਲ ਰਹਿ ਕੇ ਵਿਸਰੀਆ ਰੰਦਾ ਜੋ ਮੇਰਾ ਗੁਆਚਿਆ ਅਤੀਤ ਉਹ ਮੇਰੀ ਚੁੱਪ ਵਿੱਚ ਫੇਰ ਫੈਲਣ ਲੱਗਦਾ ਕੰਡੀਆਂ ਲੀਆਂ ਝਾੜੀਆਂ ਦੇ ਵਾਂਗ ਤੂੰ ਮੇਰਾ ਜ਼ਰਾ ਬਖਤਰ ਹੈ ਤੈਨੂੰ ਪਹਿਨ ਕੇ ਬਚਿਆ ਰਹਿੰਦਾ ਹਮੈਂ ਅਤੀਤ ਦੀਆਂ ਖੌਫਨਾਕ ਸਿਮਰਤੀਆਂ ਤੋਂ ਤੂੰ ਮੇਰੀ ਖੂਬਸੂਰਤ ਆਦਤ ਮੁਹੱਬਤ ਨਹੀਂ ਸੰਭਵ ਜਾਪੇ ਮੁਹੱਬਤ ਬਿਨਾਂ ਜਿਉਣਾ ਪਰ ਤੇਰੇ ਬਿਨ ਨਹੀਂ ਤੂੰ ਮੇਰੀ ਉਦਾਸ ਜ਼ਿੰਦਗੀ ਲਈ ਜਿਉਣ ਦਾ ਬਹਾਨਾ ਹੈ ਤੂੰ ਮੇਰੀ ਉਦਾਸ ਜ਼ਿੰਦਗੀ ਲਈ ਜਿਉਣ ਦਾ ਬਹਾਨਾ ਹੈ ਧੰਨਵਾਦ ਅਗਲੀ ਕਵਿਤਾ ਹੈ ਤੂੰ ਤੂੰ ਮੇਰੀਆਂ ਉਦਾਸ ਟਹਿਣੀਆਂ ਤੇ ਕਿਸੇ ਬੁਲਬੁਲ ਦਾ ਚਹਿਕਦਾ ਸੰਗੀਤ ਤੂੰ ਮੇਰੀਆਂ ਲਛਮਣ ਰੇਖਾਵਾਂ ਤੋਂ ਪਾਰ ਮੈਨੂੰ ਬੁਲਾ ਰਹੀ ਜੋਗਣ ਕੋਈ ਤੂੰ ਮੇਰੇ ਮਨ ਦੇ ਬਿਆਬਾਨਾ ਚੋਂ ਗੁਜ਼ਰਦੀ ਸੁਰਖ ਅਗ ਦੀ ਨਦੀ ਤੂੰ ਵੈਸ਼ਤ ਅਤੇ ਜਨੂਨ ਨਾਲ ਭਰੀ ਹੋਈ ਧਾਰੀਦਾਰ ਨਾਗਣ ਕੋਈ ਤੂੰ ਮੇਰੀ ਉਮਰ ਦੇ ਰੇਗਿਸਤਾਨ ਚ ਸੁਨਹਿਰੀ ਮਿਰਗ ਤ੍ਰਿਸ਼ਨਾ ਦਾ ਪਰਮ ਤੂੰ ਮੇਰੀ ਸੁਪਨਿਆਂ ਵਿੱਚ ਮੈਨੂੰ ਬੇਚੈਨ ਕਰਦਾ ਕਿਸੇ ਪਾਗਲ ਔਰਤ ਦਾ ਖੁੰਖਾਰ ਹੱਸਾ ਤੂੰ ਜੁਗਾ ਤੋਂ ਗੁਆਚਿਆ ਮੇਰਾ ਅਣੂ ਆਪਣਾ ਮੇਲ ਕਿੰਨੇ ਜਨਮ ਸੰਭਵ ਨਹੀਂ ਤੂੰ ਜੁਗਾ ਤੋਂ ਗੁਆਚਿਆ ਮੇਰਾ ਅਣੂ ਆਪਣਾ ਮੇਲ ਕਿੰਨੇ ਜਨਮ ਸੰਭਵ ਨਹੀਂ ਧੰਵਾਦ ਅਗਲੀ ਕਵਿਤਾ ਹੈ ਧਰਤੀ ਤੇ ਘੋੜੇ ਤੂੰ ਉਹ ਧਰਤੀ ਹੈ ਜਿਸ ਵਿੱਚੋਂ ਉੱਠਦੀ ਮਹਿਕ ਪਛਾਣ ਕੇ ਮੇਰੇ ਅੰਦਰ ਘੋੜੀ ਸਰਪਟ ਦੌੜਨ ਲੱਗਦੇ ਨੇ ਤੂੰ ਉਹ ਧਰਤੀ ਹੈ ਜਿਸ ਵਿੱਚੋਂ ਉੱਠਦੀ ਮਹਿਕ ਪਛਾਣ ਕੇ ਮੇਰੇ ਅੰਦਰ ਘੋੜੀ ਸਰਪਟ ਦੌੜਨ ਲੱਗਦੇ ਨੇ ਉਹਨਾਂ ਦੀਆਂ ਟਾਪਾਂ ਦੀ ਆਵਾਜ਼ ਜ਼ਮੀਨ ਅਸਮਾਨ ਦੇ ਕੰਨ ਚੀੜਦੀ ਤੇ ਉਹਨਾਂ ਦਾ ਹਿੰਕਣਾ ਦੂਰ ਦੁਮੇਲ ਤੱਕ ਸੁਣਦਾ ਪਰ ਤੂੰ ਕਿਹੋ ਜੀ ਦਰਦੀ ਹੈ ਕਿ ਤੈਨੂੰ ਛੋਂਦਿਆਂ ਹੀ ਸਾਹੋ ਸਾਹ ਹੋਏ ਤੂਫਾਨ ਵਾਂਗੂੰ ਝੂਕਦੇ ਸਰਪਠ ਹਨੇਰੀ ਵਾਂਗ ਦੌੜਦੇ ਹਿੰਕ ਦੇ ਘੋੜੇ ਇੱਕਦਮ ਨਿੱਸਲ ਹੋ ਕੇ ਡਿੱਗ ਪੈਂਦੇ ਨਹੀਂ ਤੇ ਅਥਰੇ ਖਰੂ ਪੰਦੇ ਹਿੰਕ ਦੇ ਘੋੜਿਆਂ ਨੂੰ ਸੁੱਟ ਕੇ ਤੂੰ ਸਦਾ ਜੇਤੂ ਆਵਾਜ਼ ਵਿੱਚ ਮੁਸਕਰਾਉਂਦੀ ਹੈ ਤੇ ਅਥਰੇ ਖਰੂ ਪੰਦੇ ਹਿੰਕ ਦੇ ਘੋੜਿਆਂ ਨੂੰ ਸੁੱਟ ਕੇ ਤੂੰ ਸਦਾ ਜੇਤੂ ਆਵਾਜ਼ ਵਿੱਚ ਮੁਸਕਰਾਉਂਦੀ ਹੈ ਧੰਨਵਾਦ ਅਗਲੀ ਕਵਿਤਾ ਹੈ ਤੂੰ ਮੇਰੇ ਕੋਲ ਰਹੀਂ ਹਜ਼ਾਰਾਂ ਆਉਣ ਗਿਆ ਹਨੇਰੀਆਂ ਲੱਖਾਂ ਝੁੱਲਣਗੇ ਚਖੜ ਪਰ ਤੂੰ ਮੇਰੇ ਕੋਲ ਰਹੀ ਬਹੁਤ ਵਾਰੀ ਮੈਂ ਹੋਵਾਂਗਾ ਉਦਾਸੀ ਦੀ ਸੋਨ ਸੁਨੱਖੀ ਕੁੜੀ ਦੀ ਉਂਗਲ ਫੜੀ ਖੁਦਕੁਸ਼ੀ ਦੀ ਰਾਹ ਤੇ ਤੁਰਦਾ ਇਸ ਵਿਸ਼ ਕੰਨਿਆ ਦੇ ਹੋਠਾਂ ਨੂੰ ਚੁੰਮਣ ਦੀ ਕੋਸ਼ਿਸ਼ ਕਰਦਾ ਮੇਰੇ ਅੰਦਰ ਸਲਗਦੀ ਹੋਏਗੀ ਮੌਤ ਤੂੰ ਮੈਨੂੰ ਜ਼ਿੰਦਗੀ ਬਾਰੇ ਦੱਸੀ ਬੜੀ ਵਾਰ ਮੈਂ ਹੋਵਾਂਗਾ ਪ੍ਰਸਥਿਤੀਆਂ ਦੇ ਚੱਕਰ ਵਿੱਚ ਘਿਰਿਆ ਮੇਰਾ ਅਰਜਨ ਬਾਪ ਲੜ ਰਿਹਾ ਹੋਵੇਗਾ ਦੂਰ ਸ਼ਕਨੀ ਦੀਆਂ ਚਾਲਾਂ 'ਚ ਉਲਝਿਆ ਮੇਰੇ ਦਿਵਾਲੇ ਹੋਵੇਗੀ ਸਾਜ਼ਿਸ਼ੀ ਤੀਰਾਂ ਦੀ ਬਰਸਾਤ ਐਨ ਉਸ ਵੇਲੇ ਤੂੰ ਮੇਰਾ ਮੇਰੇ ਹੱਥ ਵਿੱਚ ਰੱਥ ਦਾ ਟੁੱਟਿਆ ਹੋਇਆ ਪਹੀਆ ਪਣ ਜਾਵੇ ਬਹੁਤੀ ਵਾਰੀ ਮੈਂ ਹੋਵਾਂਗਾ ਕੰਡਿਆਂ ਦੀ ਸੇਜ ਤੇ ਲਟਿਆ ਤੱਕ ਰਿਹਾ ਹੋਵਾਂਗਾ ਆਪਣੇ ਹੀ ਹਿੱਸਿਆਂ ਨੂੰ ਆਪਣੇ ਤੇ ਵਾਰ ਕਰਦਿਆਂ ਆਪਣੇ ਹੱਥੀ ਲਾਏ ਬੂਟਿਆਂ ਨੂੰ ਆਪਣੇ ਹੀ ਤੀਰਾਂ ਨਾਲ ਛਲਨੀ ਕਰਦਿਆਂ ਉਦੋਂ ਤੂੰ ਮੇਰੇ ਮੱਥੇ ਤੇ ਆਪਣਾ ਕੋਸਾ ਜਿਹਾ ਹੱਥ ਰੱਖੀ ਅਨੇਕ ਵਾਰ ਹੋਵਾਂਗਾ ਮੈਂ ਉਪਰਾਮਤਾ ਦੇ ਮੀਂਹ 'ਚ ਭਿੱਜਦਾ ਆਪਣੀ ਅੱਗ 'ਚ ਸੁਲਗਦਾ ਭਿੱਜੀ ਹੋਈ ਕਿਸੇ ਰਾਤ ਨੂੰ ਸਲਾਬੀ ਪੌਣ ਆਪਣੇ ਪਿੰਡੇ ਤੇ ਲਪੇਟੀ ਇਕੱਲਾ ਪਟਕ ਰਿਹਾ ਹੋਵਾਂਗਾ ਤੂੰ ਮੇਰੀ ਉਂਗਲ ਫੜ ਕੇ ਮੈਨੂੰ ਮੇਰੇ ਘਰ ਦਾ ਰਸਤਾ ਦੱਸੀ ਕਿੰਨੀ ਵਾਰ ਮੈਂ ਹੋਵਾਂਗਾ ਟਿੱਕੀ ਰਾਤ ਵਿੱਚ ਅਤੀਤ ਦੇ ਬੂਹੇ ਤੇ ਦਸਤਕ ਦਿੰਦਾ ਦੂਰ ਰਹਿ ਗਏ ਘਰਾਂ ਨੂੰ ਦੂਰ ਰਹਿ ਗਏ ਘਰ ਨੂੰ ਝੂਰਦਾ ਕੰਧਾਂ ਦੇ ਖੁਰਦੇ ਰੰਗ ਚਿਤਵਦਾ ਆਪਣੇ ਸਿਰ ਇਲਜ਼ਾਮਾਂ ਦਾ ਮੁਕਤ ਲਈ ਇਕੱਲਾ ਸਿਸਕ ਰਿਹਾ ਹੋਵਾਂਗਾ ਉਦੋਂ ਤੂੰ ਮੇਰੀਆਂ ਭਿੱਜੀਆਂ ਅੱਖਾਂ ਲਈ ਮੋਢਾ ਬਣ ਜਾਵੇਂ ਹਜ਼ਾਰਾਂ ਆਉਣਗੀਆਂ ਹਨੇਰੀਆਂ ਲੱਖਾਂ ਝੁੱਲਣਗੇ ਚਖੜ ਪਰ ਤੂੰ ਮੇਰੇ ਕੋਲ ਕੋਲ ਰਹੀਂ ਪਰ ਤੂੰ ਮੇਰੇ ਕੋਲ ਕੋਲ ਰਹੀਂ ਧੰਵਾਦ ਕਵਿਤਾ ਹੈ ਉਦੋਂ ਹੁਣ ਉਦੋਂ ਰੁੱਤਾਂ ਇਸ ਤਰ੍ਹਾਂ ਨਹੀਂ ਸਨ ਉਦੋਂ ਪੌਣਾ ਵਿੱਚ ਖੁਸ਼ਬੂ ਸੀ ਜਿਵੇਂ ਕਿਸੇ ਮੰਚਲੀ ਨੇ ਹਵਾ 'ਚ ਇਤਰ ਛਿੜਕਿਆ ਹੋਵੇ ਫੁੱਲ ਉਦੋਂ ਬਹੁਤ ਗੂੜੇ ਖਿੜਦੇ ਸਨ ਇੰਨ ਲਗਦਾ ਸੀ ਜਿਵੇਂ ਕੁਦਰਤ ਦੇ ਹੋਠਾਂ 'ਚੋਂ ਮੈਂ ਕਦੇ ਗੀਤ ਕਿਰਦੇ ਸਨ ਉਦੋਂ ਹਰ ਗੱਲ ਇੱਕ ਅਰਥ ਨਾਲ ਭਰੀ ਹੋਈ ਸੀ ਪਾਣੀਆਂ ਦੇ ਵਗਣ 'ਚ ਇੱਕ ਸੰਗੀਤ ਸੀ ਪੰਛੀਆਂ ਦੇ ਚਹਿ ਚਹਿਹੌਣ ਵਿੱਚ ਕੋਈ ਕੋਮਲ ਜਿਹਾ ਗੀਤ ਸੀ ਤੇਰੇ ਨੈਣ ਬਿਨ ਬੋਲੇ ਦਿਨ 'ਚ ਹਜ਼ਾਰ ਗੱਲਾਂ ਕਰਦੇ ਸਨ ਤੇਰੇ ਕਿੰਨੇ ਸੁਨੇਹੇ ਬਿਨ ਕਾਸਦ ਮੇਰੇ ਤੱਕਪੜ ਦੇ ਸਨ ਫਿਰ ਪੌਣਾ ਵਿੱਚ ਉਹ ਖੁਸ਼ਬੂ ਨਾ ਰਹੀ ਚਹਿ ਚਹਾਉਂਦੇ ਪੰਛੀਆਂ ਦੇ ਸੰਗ ਚੋਂ ਸੰਗੀਤ ਮੁੱਕ ਗਿਆ ਕੁਦਰਤ ਦੇ ਹੋਠਾਂ ਚੋਂ ਗਿਰਦਾ ਗੀਤ ਮੁੱਕ ਗਿਆ ਦਿਨ ਰਾਤ ਦਾ ਘੁੰਮਣਾ ਮਹਿਜ਼ ਇੱਕ ਰੂਟੀਨ ਬਣ ਗਿਆ ਚੰਦ ਮਹਿਜ਼ ਇੱਕ ਮਟਮੈਲੀ ਕਾਗਜ਼ ਦਾ ਟੁਕੜਾ ਸੁਰਤ ਸਿਰਫ ਇੱਕ ਊਰਜਾ ਦਾ ਸੋਮਾ ਸਭ ਕੁਝ ਸੰਵੇਦਨਹੀਨ ਬਣ ਗਿਆ ਤੇਰਾ ਜਾਣਾ ਸੀ ਕਿ ਰੁੱਤਾਂ ਰੁੱਤਾਂ ਨਹੀਂ ਰਹੀਆਂ ਗੱਲਾਂ ਪਲਾਂ ਵਿੱਚ ਅਰਥਹੀਨ ਹੋ ਗਈਆਂ ਤਨਵਾ ਅਗਲੀ ਕਵਿਤਾ ਹੈ ਤਰਤੀਬ ਵਿੱਚ ਮੈਂ ਕਵਿਤਾ ਪੜ੍ਹਦਿਆਂ ਕਵਿਤਾ ਰਚਦਿਆਂ ਕਲਪਨਾ 'ਚ ਡੁੱਬਿਆ ਮੈਂ ਕਵਿਤਾ ਪੜ੍ਹਦਿਆਂ ਕਵਿਤਾ ਰਚਦਿਆਂ ਕਲਪਨਾ ਚ ਡੁੱਬਿਆ ਟੀਵੀ ਤੇ ਕ੍ਰਿਕਟ ਮੈਚ ਖਿਡਾਰੀ ਜਿੱਤ ਲਈ ਜੀ ਜਾਨ ਤੋੜਦੇ ਬੱਚੇ ਪੜ੍ਹਦੇ ਇਮਤਿਹਾਨਾਂ ਦੇ ਵਿੱਚ ਬੱਚੇ ਪੜ੍ਹਦੇ ਇਮਤਿਹਾਨਾਂ ਦੇ ਦਿਨਾਂ ਵਿੱਚ ਮਾਂ ਉਹਨਾਂ ਦੀ ਸੁਣਦੀ ਪ੍ਰਸ਼ਨ ਹੁਣ ਇਹ ਦੁੱਧ ਵਾਲਾ ਦੁੱਧ ਉਲੱਦ ਕੇ ਗਿਆ ਸਖਣੇ ਭਾਂਡੇ ਵਿੱਚ फूल खेड़ेया गुलदस्ते ਵਿੱਚ ਸੂਰਜ ਚਮਕਦਾ ਪੌਣ ਵਗਦੀ ਹਰ ਕੋਈ ਆਪਣੇ ਆਪ ਕਾਰਜ ਵਿੱਚ ਮਸਤ ਇਸੇ ਲਈ ਧਰਤੀ ਸਦਾ ਧਰਤੀ ਚ ਘੁੰਮਦੀ ਤਨਵਾ ਕਵਿਤਾ ਹੈ ਇਸ ਘਰ ਵਿੱਚ ਇਸ ਘਰ ਵਿੱਚ ਕੋਈ ਕੋਨਾ ਮੇਰਾ ਨਹੀਂ ਨਾ ਛੱਤ ਨਾ ਦੀਵਾਰ ਕੋਈ ਮੇਰੀ ਦਰਾਜ ਨਾ ਜੇਬ ਕੋਈ ਇਸ ਘਰ 'ਚ ਕੁਝ ਵੀ ਮੇਰਾ ਨਹੀਂ ਕਿਸੇ ਖਿੜਕੀ ਤੇ ਪਰਦਾ ਨਹੀਂ ਕੋਈ ਧੁੱਪ ਬੇਖਟ ਕੇ ਇਸ ਘਰ 'ਚ ਘੋਸ ਆਉਂਦੀ ਇੱਥੇ ਸੂਰਜ ਵੀ ਕੰਸੋ ਲੈਂਦਾ ਚਾਰੋਂ ਪਾਸੇ ਕੰਧਾਂ 'ਚ ਅੱਖਾਂ ਜੜੀਆਂ ਜਿਨ੍ਹਾਂ 'ਚ ਨਗਨ ਪਰਛਾਵੇਂ ਨਿਰਬਸਤਰ ਘੁੰਮਦੇ ਇਸ ਘਰ ਵਿੱਚ ਨਾ ਸੋਚ ਕੋਈ ਆਪਣੀ ਨਾ ਭੇਤ ਕੋਈ ਆਪਣਾ ਨਾ ਖਤ ਨਾ ਸ਼ਬਦ ਕੋਈ ਨਾ ਕੋਈ ਕਵਿਤਾ ਇਸ ਕર્ચ ਕੁਝ ਵੀ ਲੁਕਿਆ ਨਹੀਂ ਇੱਥੇ ਕੁਝ ਵੀ ਸੁਰੱਖਿਅਤ ਨਹੀਂ ਚਾਰੇ ਪੈਰ ਇਸ ਕર્ચ ਸੁਪਨੇ افਵਾਹਾਂ ਬਣਦੇ ਅਗਵਾ ਕਰ ਲਏ ਜਾਂਦੇ ਡਾਇਰੀਆਂ ਵਿੱਚ ਸਾਂਭ ਕੇ ਰੱਖੇ ਭੇਤ ਪੁਸਤਕਾਂ ਦੇ ਪੰਨਿਆਂ ਵਿੱਚ ਵੀ ਬਚੇ ਨਹੀਂ ਸੁੱਕੇ ਗੁਲਾਬ ਡਾਇਰੀਆਂ ਵਿੱਚ ਸਾਮ ਕੇ ਰੱਖੇ ਪੇਤ ਪੁਸਤਕਾਂ ਦੇ ਪੰਨਿਆਂ ਵਿੱਚ ਵੀ ਬਚੇ ਨਹੀਂ ਸੁੱਕੇ ਗੁਲਾਬ ਹਵਾ ਆਉਂਦੀ ਤਾਂ ਪੰਨਿਆਂ ਦੀ ਥਲ-ਪਥਲ ਕਰਦੀ ਮਰੀਆਂ तितਲੀਆਂ ਦੇ ਸੁੱਕੇ ਖੰਭਾਂ ਦੀ ਸਕਰੀਨਿੰਗ ਕਰਦੀ ਉਹਨਾਂ ਤੇ ਪਏ ਫਿੰਗਰਪ੍ਰਿੰਟਸ ਵੇਖਦੀ ਇਸ ਘਰ ਵਿੱਚ ਹੁਣ ਮਰੇ ਹੋਏ ਸੁਪਨਿਆਂ ਨੂੰ ਵੀ ਮੈਟਲ ਡਿਟੈਕਟਰ ਚੋਂ ਲੰਘਣਾ ਪੈਂਦਾ ਇਸ ਕਰਕੇ ਹੁਣ ਮਰੇ ਹੋਏ ਸੁਪਨਿਆਂ ਨੂੰ ਵੀ ਮੈਟਲ ਡਿਟੈਕਟਰ ਵਿੱਚੋਂ ਲੰਘਣਾ ਪੈਂਦਾ ਧੰਨਵਾਦ ਈ ਕਵਿਤਾ ਹੈ ਰਿਸ਼ਤਾ ਰਿਸ਼ਤਾ ਸੀ ਕਿ ساری ਉਮਰ ਸਮੁੰਦਰ ਚ ਰਹਿ ਕੇ ਵੀ ਭਿੱਜ ਨਹੀਂ ਸਕੇ ਰਿਸ਼ਤਾ ਸੀ ਕਿਰੇਗਿਸਤਾਨ ਖੜੋਤਿਆਂ ਠੰਡੀ ਹਵਾ ਰੂ ਤੱਕ ਸਰਸ਼ਾਰ ਕਰਦੀ ਰਹੀ ਰਿਸ਼ਤਾ ਸੀ ਕੇ ਉਮਰ ਪਰੰਗਾ ਚ ਅੰਗ ਜਸਮਾ ਚ ਜਿਸਮ ਖੋਬੀ ਰਹੀ ਪਰ ਉਹ ਤੇਜ ਨਾ ਜਾਗੀ ਰਿਸ਼ਤਾ ਸੀ ਕੇ ਉਂਗਲਾਂ ਦੇ ਪੋਟੇ ਵਿੱਚ ਹੋਏ ਤਾਂ ਕੰਬਣੀ ਛਿੜੀ ਰਿਸ਼ਤਾ ਸੀ ਕੇ ਸਾਰੀ ਉਮਰ ਤੋਂ ਤੂੰ ਹੀ ਰਹੀ ਸਾਰੀ ਉਮਰ ਮੈਂ ਮੈਂ ਹੀ ਰਿਆ ਰਿਸ਼ਤਾ ਸੀ ਕਿ ਕੋਈ ਰਿਸ਼ਤਾ ਨਾ ਹੁੰਦੇ ਵੀ ਉਮਰ ਪਾਰ ਸੀ ਬਣੇ ਰਹੇ ਰਿਸ਼ਤਾ ਸੀ ਕਿ ਜਿੱਥੇ ਜਿਉਂਦੇ ਰਹੇ ਜ਼ਿੰਦਗੀ ਪਰ ਉਹ ਘਰ ਕਦੇ ਆਪਣਾ ਨਹੀਂ ਲੱਗਿਆ ਰਿਸ਼ਤਾ ਸੀ ਕਿ ਜਿਹੜਾ ਘਰ ਦਰ ਕਦੇ ਤੱਕਿਆ ਵੀ ਨਹੀਂ ਸੀ ਉਸਦੀ ਸਾਹ ਜਿਉਣ ਲਈ ਮਜਬੂਰ ਕਰਦੇ ਰਹੀ ਰਿਸ਼ਤਾ ਸੀ ਕਿੰਨੀਆਂ ਕਵਿਤਾਵਾਂ ਚਾਰ ਦੀਵਾਰੀ ਚ ਘੁੱਟ-ਘੁੱਟ ਕੇ ਮਰ ਗਈਆਂ ਰਿਸ਼ਤਾ ਸੀ ਕਿ ਹਰ ਵਾਰ ਨਵੀਆਂ ਕਵਿਤਾਵਾਂ ਨੂੰ ਜਨਮ ਦਿੰਦਾ ਰਿਹਾ ਰਿਸ਼ਤਾ ਸੀ ਕਿ ਉਮਰ ਪਰ ਇਸ ਲਈ ਜਿਉਂ ਹੀ ਉਹਦੇ ਮਨ ਚ ਮੁਹੱਬਤ ਦੀ ਚਿੰਗ ਨਾ ਜਾਗੀ ਰਿਸ਼ਤਾ ਸੀ ਕਿ ਇੱਕ ਪਲ ਦੇ ਮਿਲਣ ਲਈ ਵਰਿਆਂ ਤੇ ਤਲੀਆਂ ਤੇ ਦੀਵੇ ਧਰੀ ਰੱਖੇ ਰਿਸ਼ਤਾ ਸੀ ਕਿ ਹੌਲੀ ਹੌਲੀ ਲਾਵਾਂ ਤੋਂ ਬੇੜੀਆਂ ਬਣਦਾ ਗਿਆ ਰਿਸ਼ਤਾ ਸੀ ਕਿ ਜਿਸ ਨੇ ਉਮਰ ਕੈਦ ਵੀ ਸੁਖਾਲੀ ਕਰ ਦਿੱਤੀ ਧੰਨਵਾਦ ਅਗਲੀ ਕਵਿਤਾ ਹੈ ਸਵੇਰ ਲੋਕ ਸੈਰ ਨੂੰ ਨਿਕਲ ਤੁਰੇ ਨੇ ਸੁੱਤੀਆਂ ਪਈਆਂ ਸੜਕਾਂ ਕਰਵਟ ਬਦਲ ਰਹੀਆਂ ਨੇ ਲੋਕ ਸੇਰ ਨੂੰ ਨਿਕਲ ਤੁਰੇ ਨੇ ਸੁੱਤੀਆਂ ਪਈਆਂ ਸੜਕਾਂ ਕਰਵਟ ਬਦਲ ਰਹੀਆਂ ਨੇ ਚੰਨ ਜਿਵੇਂ ਕਾਗਜ਼ ਦਾ ਟੁਕੜਾ ਕੱਟ ਕੇ ਆਕਾਸ਼ ਤੇ ਚਿਪਕਾਇਆ ਤਾਰੀ ਬ੍ਰਹਿਮੰਡ ਦੇ ਵਿਸ਼ਾਲ ਪਰਦੇ ਉਲੀ ਲੁਪਤ ਹੋ ਰਹੀ ਸੂਰਜ ਪੂਰਬ ਦੀ ਹਿੱਕ ਤੇ ਪੈਰ ਧਰ ਕੇ ਅੰਗੜਾਈ ਲੇਰੀਆ ਹੈ ਸੁੱਤਾ ਪਿਆ ਜਾਗਿਆ ਹੈ ਹੁਣੀ ਲੱਭ ਰਿਹਾ ਹੈ ਬਾਥਰੂਮ ਚਪਲਾ ਜਿਹੜੀਆਂ ਪਤਾ ਨਹੀਂ ਕਿਨਾ ਅਨੰਤ ਦੇ ਸ਼ਾਮਾਂ ਚ ਗਵਾਚੀਆਂ ਪਈਆਂ ਨੇ ਉਹ ਬਸੀ ਲਈ ਹੈ ਸੂਰਜ ਨੇ ਹੁਣੀ ਹੀ ਕੁਝ ਕੁ ਰੌਸ਼ਨੀ ਉਹਦੇ ਮੂੰਹ ਚੋਂ ਨਿਕਲ ਕੇ ਬ੍ਰਹਿਮੰਡ ਵਿੱਚ ਖਿਲਰ ਗਈ ਹੈ ਫਾਂ ਜਾ ਕੇ ਕਿਤੇ ਚੇਰੇ ਨੂੰ ਚੇਰਾ ਪਛਾਨਣ ਦੀ ਸਮਰੱਥ ਹੋਇਆ ਹੈ ਬਲਿਹਾਰੇ ਐ ਕੁਦਰਤ ਬਲਿਹਾਰੇ ਤੇਰੇ ਵਿਸ਼ਾਲ ਕੰਪਿਊਟਰ ਦੇ ਅਨਵਰਤ ਸਦੀਆਂ ਤੋਂ ਜਿਹੜਾ ਨਿਰੰਤਰ ਕਤੀਸ਼ੀਲ ਤਰਤੀਬ ਵਿੱਚ ਰੱਖਦਾ ਜੋ ਬ੍ਰਹਿਮੰਡ ਜਿਸ ਦੀ ਮੈਮਰੀ ਕਦੇ ਵੀ ਵੀਕ ਨਹੀਂ ਹੁੰਦੀ ਜਿਸ ਦੀ ਮੈਮਰੀ ਕਦੇ ਵੀ ਵੀਕ ਨਹੀਂ ਹੁੰਦੀ ਧੰਨਵਾਦ ਅਗਲੀ ਕਵਿਤਾ ਹੈ ਨਹਿਰ ਸ਼ੈਦ ਦੇ ਵਿਚਕਾਰ ਪਰਵਗਦੀ ਹੈ ਨਹਿਰ ਜਦੋਂ ਖੂਬਸੂਰਤ ਕਿਸੇ ਨਾਰੀ ਬਦਨ ਵਾਂਗੂੰ ਆਪਣੀਆਂ ਲਚਕਦੀਆਂ ਨਿੱਕੀਆਂ ਲਹਿਰਾਂ ਸਮੇਤ ਪਤਨੀ ਪਾਣੀ ਕਿਨਾ ਪਰਬਤਾਂ ਤੋਂ ਉਤਰਦਾ ਤੇ ਕਿਨਾ ਸਮੁੰਦਰਾਂ ਤੱਕ ਜਾਂਦਾ ਤਿੱਖੜ ਦੁਪਹਿਰ ਗਰਮੀਆਂ ਦੀ ਰੁੱਤੇ ਹਵਾ ਨਾਲ ਭਰੀਆਂ ਟੀਊਬਾਂ ਲੱਕ ਲੱਕਾਂਚ ਪੈਨ ਕੇ ਬੱਚੇ ਜਵਾਨ ਬੁੱਢੇ ਪੁਲਾਂ ਤੋਂ ਮਰਦੇ ਛਲ ਪਾਣੀ ਚੁੱਲਬਤੇ ਜੰਨਤ ਤਨੈਰ ਕਿਨਾਰੀ ਮੇਲਾ ਜਿਹਾ ਲੱਗ ਜਾਂਦਾ ਹੌਲੀ ਹੌਲੀ ਪਤਾਲ ਚ ਪੌੜੀ ਲਾ ਕੇ ਡੂੰਗਾ ਉਤਰਦਾ ਪਾਣੀ ਜਦੋਂ ਧਰਤੀ ਤੋਂ ਨੀਵਾਂ ਅਸੀਂ ਗਹਿਰਾਈਆਂ ਤੀਕ ਤਾਂ ਨਰਦੀ ਤੇ ਤੇ ਛੱਡ ਜਾਂਦਾ ਪੱਥਰ ਗੀਤੇ ਲਾਲ ਤਾਗੇ ਟੁਕਟੇ ਕਰੂਏ ਖਿੰਡਿਆ ਕੱਚ ਤੋਂ ਹੀ ਨੈਰ shear ਦੀ ਹਿੱਕ ਤੇ ੱਭਾਜਿਆ ਬਣ ਜਾਂਦੀ ਪਰ ਨੈਰ ਕਿੰਨੀ ਖੂਬਸੂਰਤ ਲੱਗਦੀ ਸੁੱਕਦੀ ਪਰ ਟੁੱਟੀਆਂ ਵਸਤੂਆਂ ਦਾ ਮੂਜਸਮਾ ਬਣ ਜਾਂਦੀ ਧੰਵਾਦ ਅਗਲੀ ਕਵਿਤਾ ਹੈ ਪਰਿਵਰਤਨ ਅਥਰੇ ਘੋੜੇ ਵਾਂਗੂੰ ਦੌੜਦਾ ਚੰਗਾ ਲੱਗਦਾ ਸਮਾਂ ਅਨੰਦ ਦੀਆਂ ਦਿਸ਼ਾਵਾਂ ਵੱਲ ਭੱਜਦਾ ਨਿਰੰਤਰ ਨਾਸਾਂ ਚੋਂ ਧੂਆਂ ਛੱਡਦਾ ਕੰਨਾਂ ਚੋਂ ਅੱਗ ਸੂਰਜ ਚੰਗਾ ਚੰਗਾ ਲੱਗਦਾ ਸੂਰਜ ਚੰਗਾ ਲੱਗਦਾ ਲੈ ਆਉਂਦਾ ਰਾਤ ਦੀ ਕੁੱਖ ਚੋਂ ਧੁੱਪ ਦਾ ਤਾਜ਼ਾ ਫੰਡਾਰ ਹਵਾ ਵਗਦੀ ਹਰ ਪਲ ਲੈ ਕੇ ਬੁੱਕਲ ਚ ਆਕਸੀਜਨ ਚੰਦ ਚੜਦਾ ਨਮੀ ਨਕੂਰ ਚਾਂਦਨੀ ਲੈ ਕੇ ਚੰਗੇ ਲੱਗਦੇ ਦਿਨ ਤੇ ਰਾਤ ਮਹੀਨੇ ਤੇ ਸਾਲ ਬਦਲਦੇ ਰਹਿੰਦੇ ਜੋ ਮਨੁੱਖ ਦੀ ਉਕਤਾਹਟ ਨੂੰ ਰੋਮਾਂਚ ਵਿੱਚ ਇਸੇ ਤਰ੍ਹਾਂ ਚੰਗਾ ਚੰਗਾ ਲੱਗਦਾ ਚੰਗੇ ਦੀ ਉਡੀਕ ਵਿੱਚ ਜਿਉਣਾ ਇਸ ਤਰ੍ਹਾਂ ਚੰਗਾ ਚੰਗਾ ਲੱਗਦਾ ਚੰਗੇ ਦੀ ਉਡੀਕ ਵਿੱਚ ਜਿਉਣਾ ਧੰਨਵਾਦ ਅਗਲੀ ਕਵਿਤਾ ਹੈ ਵਿਦਾ ਰਿਸ਼ਤ ਗੀ ਦੇ ਇਸ ਸਾਫ شفاف ਸ਼ੀਸ਼ੇ ਤੇ ਤੂੰ ਜੋ ਪਹਿਲਾਂ ਪੱਥਰ ਉਛਾਲਿਆ ਮੈਂ ਬਹੁਤ ਪਾੜਿਆ ਮੈਨੂੰ ਆਪਣਾ ਕੋਈ ਦੋਸ਼ ਨਹੀਂ ਲੱਭਿਆ ਰਿਸ਼ਤ ਗੀਦੇ ਸਾਫ ਸ਼ਫਾਫ ਸ਼ੀਸ਼ੇ ਤੇ ਤੂੰ ਜੋ ਪਹਿਲਾ ਪੱਥਰ ਉਛਾਲਿਆ ਮੈਂ ਬਹੁਤ ਪਾੜਿਆ ਮੈਨੂੰ ਆਪਣਾ ਕੋਈ ਦੋਸ਼ ਨਹੀਂ ਲੱਭਿਆ ਤੂੰ ਹੋਰ ਪੱਥਰ ਮਾਰੇਂਗੀ ਸ਼ੀਸ਼ਾ ਕਿਰਚਾ ਹੋ ਕੇ ਖਿੰਡੇਗਾ ਮੈਨੂੰ ਆਪਣਾ ਗਮ ਨਹੀਂ ਪਰ ਕੱਚ ਤੇਰੇ ਨਾਜ਼ੁਕ ਪੈਰਾਂ 'ਚ ਵੀ ਚੁਬੇਗਾ ਇਸ ਤੋਂ ਪਹਿਲਾਂ ਕਿ ਤੂੰ ਹੋਰ ਕੰਕਰ ਉਛਾਲੇ ਇਸ 마ਸੂਮ ਰਿਸ਼ਤੇ ਦੇ ਚਿਖਾ ਵਾਲੇ ਆ ਇਸੇ ਤਰ੍ਹਾਂ ਹੱਸਦੇ ਹੱਸਦੇ ਇੱਕ ਦੂਜੇ ਨੂੰ ਵਿਦਾ ਆਖ ਦਈਏ ਆ ਇਸੇ ਤਰ੍ਹਾਂ ਹੱਸਦੇ ਹੱਸਦੇ ਇੱਕ ਦੂਜੇ ਨੂੰ ਵਿਦਾ ਆਖਦੇ ਧੰਨਵਾਦ ਅਗਲੀ ਕਵਿਤਾ ਹੈ ਨਹੀਂ ਚਾਹੀਦਾ ਨਿਰਸੰਦੇਹ ਜਿਉਣ ਲਈ ਚਾਹੀਦਾ ਹੈ ਪਿਆਰ ਮੈਨੂੰ ਪਰ ਕਿਸੇ ਐਸਾਨ ਵਾਂਗ ਨਹੀਂ ਨਾ ਕਿਸੇ ਈਕ ਵਾਂਗ ਚਾਹੀਦਾ ਹੈ ਪਿਆਰ ਨਿਰਸੰਦੇ ਜਿਉਣ ਲਈ ਚਾਹੀਦਾ ਪਿਆਰ ਮੈਨੂੰ ਪਰ ਕਿਸੇ ਅਹਿਸਾਨ ਵਾਂਗ ਨਹੀਂ ਨਾ ਕਿਸੇ ਭੀਖ ਵਾਂਗੂੰ ਚਾਹੀਦਾ ਹੈ ਪਿਆਰ ਮੈਨੂੰ ਨਹੀਂ ਚਾਹੀਦਾ ਪਿਆਰ ਤੇਰਾ ਜੋ ਤੇਰੇ ਕੋਲ ਬਚਿਆ ਹੁੰਦਾ ਹੈ ਆਪਣੀ ਪਤੀ ਤੇ ਬੱਚਿਆਂ ਨੂੰ ਵੰਡ ਦੇਣ ਮਗਰੋਂ ਨਾ ਸਮਾਨ ਚਾਹੀਦਾ ਜੋ ਤੇਰੇ ਕੋਲ ਤੇਰੇ ਘਰ ਦੇ ਰੁਝੇਵਿਆਂ ਚੋਂ ਫालतू ਬਚਦਾ ਇਹ ਬਚਿਆ ਖੁੱਚਿਆ ਅਧ ਪਚਦਾ ਮੁੜਿਆ ਟੁੜਿਆ ਪਿਆਰ ਨਹੀਂ ਚਾਹੀਦਾ ਮੈਨੂੰ ਇਹ ਬਚਿਆ ਖੁੱਚਿਆ ਅਧ ਪਚਦਾ ਮੁੜਿਆ ਟੁੜਿਆ ਪਿਆਰ ਨਹੀਂ ਚਾਹੀਦਾ ਮੈਨੂੰ ਧੰਨਵਾਦ ਕਵਿਤਾ ਹੈ ਨੈਪਕਿਨ ਤੇ ਲਿਖੀ ਕਵਿਤਾ ਗੁਜ਼ਾਰ ਦਿੱਤੀ ਇੰਨੀ ਉਮਰ ਜੋ ਤੇਰੇ ਬਗੈਰ ਤਾਂ ਕਿਉਂ ਨਹੀਂ ਗੁਜ਼ਰ ਰਹੀ ਇਹ ਅੱਜ ਦੀ ਸ਼ਾਮ ਗੁਜ਼ਾਰ ਦਿੱਤੀ ਇੰਨੀ ਉਮਰ ਜੋ ਤੇਰੇ ਬਗੈਰ ਤਾਂ ਕਿਉਂ ਨਹੀਂ ਗੁਜ਼ਰ ਰਹੀ ਇਹ ਅੱਜ ਦੀ ਸ਼ਾਮ ਕਿਸ ਤਰ੍ਹਾਂ ਬੀਰ ਬਾਰ ਦੇ ਕਾਲੇ ਸ਼ੀਸ਼ਿਆਂ ਤੋਂ ਪਾਰ ਕਿਸੇ ਭੁੱਖੇ ਸਰਾਲ ਵਾਂਗ ਮੂੰਹ ਅੱਡੀ ਖੜੀ ਹੈ ਮੈਨੂੰ ਨਿਗਲਣ ਦੇ ਲਈ ਤੂੰ ਨਹੀਂ ਹੈ ਤੱਕ ਕਿਸ ਕਿਸ ਦਾ ਹੌਸਲਾ ਹੋ ਗਿਆ ਹੈ ਮੈਨੂੰ ਹੜੱਪ ਜਾਣ ਦੇ ਲਈ ਤੂੰ ਨਹੀਂ ਹੈ ਤੱਕ ਕਿਸ ਕਿਸ ਦਾ ਹੌਸਲਾ ਹੋ ਗਿਆ ਹੈ ਮੈਨੂੰ ਹੜੱਪ ਜਾਣ ਦੇ ਲਈ ਧੰਨਵਾਦ ਅਗਲੀ ਕਵਿਤਾ ਹੈ ਅਜ ਦਾ ਦਿਨ ਅਜ ਦਾ ਦਿਨ ਤੂੰ ਭਾਵੇਂ ਬੁੱਝ ਜਾ ਐ ਸੂਰਜ ਅਜ ਦਾ ਦਿਨ ਤੂੰ ਭਾਵੇਂ ਬੁੱਝ ਜਾ ਐ ਸੂਰਜ ਅੱਜ ਮੇਰੀ ਮਹਿਬੂਬ ਦੇ ਚਿਹਰੇ ਦਾ ਜਲੋ ਕਾਫੀ ਹੈ ਅੱਜ ਮੇਰੀ ਮਹਿਬੂਬ ਦੇ ਚਿਹਰੇ ਦਾ ਜਲਵ ਕਾਫੀ ਹੈ ਇਸ ਬ੍ਰਹਿਮੰਡ ਨੂੰ ਰੋਸ਼ਨ ਕਰਨ ਲਈ ਧੰਵਾਦ ਅਗਲੀ ਕਵਿਤਾ ਹੈ ਟੁੱਟ ਗਿਆ ਹਾਂ ਟੁੱਟ ਗਿਆ ਹਾਂ ਤੇਰੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਟੁੱਟ ਗਿਆ ਹਾਂ ਤੇਰੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਤੇਰੇ ਪਾਉਣ ਦੀ ਲੋਚਾ 'ਚ ਖੁਦ ਖੁਦ ਨੂੰ ਗਵਾ ਲਿਆ ਹੈ ਮੈਂ ਤੈਨੂੰ ਪਾਉਣ ਦੀ ਲੋਚਾ 'ਚ ਖੁਦ ਨੂੰ ਗਵਾ ਲਿਆ ਹੈ ਮੈਂ ਤਲਵਾ ਅਗਲੀ ਕਵਿਤਾ ਹੈ ਖਤ ਤੇਰਾ ਖਤ ਮਿਲਿਆ ਹੈ ਤਾ ਕਿਵੇਂ ਲਿਖ ਰਿਹਾ ਹੈ ਆਕਾਸ਼ ਕਿੰਨੀ ਸੁਗੰਧਤ ਹੋ ਗਈ ਹੈ ਹਵਾ ਸ਼ਹਿਰ ਦੀ ਫਿਜ਼ਾ ਵਿੱਚ ਨਵੀਂ ਰੂਹ ਰੂਮਕਦੀ ਹੈ ਤੇਰਾ ਖਤ ਮਿਲਿਆ ਹੈ ਤਕੇਵੇਂ ਨਿਖਰਿਆ ਹੈ ਆਕਾਸ਼ ਕਿੰਨੀ ਸੁਗੰਧਤ ਹੋ ਗਈ ਹੈ ਹਵਾ ਸ਼ਹਿਰ ਦੀ ਫਿਜ਼ਾ ਵਿੱਚ ਨਵੀਂ ਰੂਹ ਰੂਮਕਦੀ ਹੈ ਤੇਰਾ ਖਤ ਮਿਲਿਆ ਹੈ ਤੱਕ ਘਰ ਦੀਆਂ ਕੰਧਾਂ ਨਾਲ ਮੋਹ ਜਾ ਗਿਆ ਹੈ ਬੱਚਿਆਂ ਦੀਆਂ ਸ਼ਰਾਰਤਾਂ ਲੱਗਣ ਲੱਗੀਆਂ ਪਿਆਰੀਆਂ بیوی ਦੀਆਂ ਆਦਤਾਂ ਬਣੀਆਂ ਕੁਝ ਕੁਝ ਨਿਆਰੀਆਂ ਤੇਰਾ ਖੱਤ ਮਿਲਿਆ ਹੈ ਤਾਂ ਸੁੱਖਾਂ ਵਿੱਚ ਵੱਟਦੇ ਜਾ ਰਹੇ ਨੇ ਦੁੱਖ ਪਤ ਛੜੀ ਮੌਸਮਾਂ ਵਿੱਚ ਵੀ ਫੁੱਲਾਂ ਨਾਲ ਲੱਤੇ ਗਏ ਰੂਪ ਵਿਲੰਗ ਕਿਵੇਂ ਬਿਰਖਾਂ ਦੇ ਗਲ ਬਾਹਾਂ ਪਾਈਆਂ ਦੇਖ ਕਿਵੇਂ ਪਰਿੰਦਿਆਂ ਦੀਆਂ ਡਾਰਾਂ ਚਹ ਚਹਾਈਆਂ ਤੇਰਾ ਖਤ ਮਿਲਿਆ ਤਾਂ ਚਿਰਾਂ ਦਾ ਉਦਾਸ ਮਨ ਖਿੜ ਖਿੜਾ ਕੇ ਹੱਸਿਆ ਹੈ ਭਰਿਆ ਭਰਿਆ ਬੱਦਲ ਜਿਵੇਂ ਖੁੱਲ ਕੇ ਵਸਿਆ ਹੈ ਤੇਰਾ ਖਤ ਮਿਲਿਆ ਤਾਂ ਚਿਰਾਂ ਦਾ ਉਦਾਸ ਮਨ ਖਿੜ ਖਿੜਾ ਕੇ ਹੱਸਿਆ ਹੈ ਭਰਿਆ ਭਰਿਆ ਬੱਦਲ ਜਿਵੇਂ ਖੁੱਲ ਕੇ ਵਸਿਆ ਹੈ ਧੰਨਵਾਦ ਕਵਿਤਾ ਹੈ ਦਸ ਤੱਕ ਮੈਂ ਕਿੰਨੇ ਰੇਗਿਸਤਾਨ ਕਿੰਨੇ ਪਰਬਤ ਕਿੰਨੇ ਸਮੁੰਦਰ पार ਕਰਕੇ ਤੇਰੀ ਤੱਕ ਪੁਝਿਆ ਸਾਂ ਇਤਿਹਾਸਕ ਪਲ ਸਨ ਇਹ ਜਿਨ੍ਹਾਂ ਨੂੰ ਕਾਇਨਾਤ ਉਡੀਕਦੀ ਸੀ ਬ੍ਰਹਮੰਡ ਨੈਣ ਵਿਛਾਈ ਇੰਤਜ਼ਾਰ ਚ ਸੀ ਪਰ ਮੈਨੂੰ ਮਿਲਣ ਲਈ ਤੈਨੂੰ ਤੇਰੀ ਅੰਦਰਲੀ ਔਰਤ ਨੂੰ ਕਤਲ ਕਰਨਾ ਪੈਣਾ ਸੀ ਉਹਨਾਂ ਪਲਾਂ ਵਿੱਚ ਕੁਦਰਤ ਨੇ ਨਵਾਂ ਅਧਿਆਇ ਲਿਖਣਾ ਸੀ ਤੇਰੇ ਤੇ ਤੇਰੇ ਅੰਦਰ ਬੈਠੀ ਉਸ ਔਰਤ ਵਿੱਚ ਦਵੰਦ ਜੂਦ ਛਿੜਿਆ ਤੇਰੀ ਅੰਦਰਲੀ ਔਰਤ ਜਿੱਤ ਗਈ ਤੇ ਉਸ ਨੇ ਸਾਡੇ ਦੋਹਾਂ ਵਿਚਾਰ ਨੈਤਿਕਤਾ ਦੀ ਲੰਬੀ ਦੀਵਾਰ ਉਸਾਰ ਦਿੱਤੀ मैं जो कि रेगिस्तान कि समुद्र किन्नी पर्वत पार करके तेरे ते पुज्यासा दीवार ते सिर्फ एक बार दस्तक देख वापस परत आया दीवार ते सिर्फ एक बार दस्तक देख वापस परत आया धन्यवाद अगली कविता है क्यों ਮੈਂ ਅਤੀਤ ਦੀ ਕੁੰਜ ਉਤਾਰ ਕੇ ਦੀਵਾਰਾਂ ਵਿੱਚ ਪਰਛ ਜਾਂਦੀ ਕੋਸ਼ਿਸ਼ ਵਿੱਚ ਸਾਂ ਪੁਰਾਣੇ ਜ਼ਖਮਾਂ ਤੇ ਵਕਤ ਦੇ ਫਹਿ ਰੱਖਦਾ ਟਿੱਕੀ ਚੀਲ ਵਾਂਗ ਸਹਿਜ ਹੋਣ ਦੇ ਯਤਨ ਵਿੱਚ ਸਾਂ ਸਿੱਖ ਰਿਹਾ ਸਾਂ ਦੁਨਿਆਦਾਰ ਬੰਦੇ ਵਾਂਗ ਜਿਉਣਾ ਖਾਣਾ ਪੀਣਾ ਸੌਣਾ ਮੈਂ ਸਭ ਕੁਝ ਹੌਲੀ-ਹੌਲੀ ਸਿੱਖ ਰਿਹਾ ਸਾਂ ਸਿੱਖ ਰਿਹਾ ਸਾਂ ਕਰ ਕਰਦੀਆਂ ਕੰਧਾਂ ਨੂੰ ਮੋਹ ਕਰਨਾ ਵੇੜੇ 'ਚ ਖਿੜੇ ਫੁੱਲਾਂ ਨੂੰ ਸੁੰਝਣਾ ਜਿਉਣਾ ਸਿੱਖ ਰਿਹਾ ਸਾਂ ਤਰਤੀਬ ਬੱਦ ਜ਼ਿੰਦਗੀ ਪੈਰਾਂ ਦੀਆਂ ਜ਼ੰਜੀਰਾਂ ਨੂੰ ਚਾਂਦੜਾਂ ਸਮਝ ਕੇ ਥਿਰਕਣਾ ਸਿੱਖਣ ਦੇ ਆਹਰ ਇੱਕ ਸਾਂ ਦੱਸ ਕਿਉਂ ਕਿਉਂ ਤੂੰ ਹਵਾ ਚ ਉਛਾਲਿਆ ਬੜਦਾ ਚੁੰਮਣ ਤੇ ਮੇਰੀ ਦੇ ਅੰਦਰ ਫੇਰ ਮਚਦੀ ਅਗਨ ਧਰ ਦਿੱਤੀ ਮੈਂ ਜੋ ਦੀਵਾਰਾਂ ਵਿੱਚ ਆਪਣੀਆਂ ਦਿਸ਼ਾਵਾਂ ਲਭ ਰਿਆ ਸਾਂ ਤੇ ਫੇਰ ਮੇਰੇ ਪੈਰਾਂ ਵਿੱਚ ਕਾਇਨਾਤ ਦੀ ਪਟਕਣ ਭਰ ਦਿੱਤੀ ਕਿਉਂ ਮੇਰੀ ਦੋਸਤ ਕਿਉਂ ਦਨਵਾ ਅਗਲੀ ਕਵਿਤਾ ਹੈ ਗੀਤ ਮੈਂ ਇੱਕ ਗੀਤ ਲਿਖਾਂਗਾ ਤੇਰੇ ਨਾਂ ਵਰਗਾ ਨਦੀਆਂ ਦੇ ਪਾਵਨ ਨੀਰ ਜਿਹਾ ਬੂੜਾਂ ਦੀ ਠੰਡੀ ਛਾਂ ਵਰਗਾ ਮੈਂ ਇੱਕ ਗੀਤ ਲਿਖਾਂਗਾ ਤੇਰੇ ਰੰਗ ਵਰਗਾ ਤੇਰੇ ਚਿਹਰੇ ਉਤਲੀ ਸੰਗ ਵਰਗਾ ਤੇਰੇ ਵੇੜੇ ਦੇ ਵਿੱਚ ਹੱਸਣ ਦੀ ਕਿਸੇ ਵਰਜਤ ਜਈ ਉਹ ਮੰਗ ਵਰਗਾ ਮੈਂ ਇੱਕ ਗੀਤ ਲਿਖਾਂਗਾ ਤੇਰੀ ਚੁੱਪ ਵਰਗਾ ਸਾਵਣ ਦੇ ਭਿੱਜੇ ਦਿਨ ਵਰਗਾ ਸਿਆਲਾਂ ਦੀ ਕੋਸੀ ਧੁੱਪ ਵਰਗਾ ਮੈਂ ਇੱਕ ਗੀਤ ਲਿਖਾਂਗਾ ਤੇਰੇ ਮਨ ਵਰਗਾ ਕਿਸੇ ਕਲਾਕਾਰ ਦੇ فن ਵਰਗਾ ਕਿਸੇ ਕਾਲੀ ਸੰਘਣੀ ਜੰਗਲ ਵਿੱਚ ਚਿੱਟੇ ਪੁੰਨਿਆਂ ਦੇ ਜਾਨਵਰਗਾ ਮੈਂ ਇੱਕ ਗੀਤ ਲਿਖਾਂਗਾ ਤੇਰੀ ਤੌਰ ਜਿਹਾ ਕਣਕੋੜ ਘਟਾਵਾਂ ਦੇ ਥੱਲੇ ਕਿਸੇ ਪੈਲਾ ਪਾਉਂਦੇ ਮੋਰ ਜਿਹਾ ਮੈਂ ਇੱਕ ਗੀਤ ਲਿਖਾਂਗਾ ਤੇਰੇ ਨਾਮ ਵਰਗਾ ਇੱਕ ਗੀਤ ਮੇਰੇ ਮਨ ਦੇ ਅੰਦਰ ਕਿੰਨੀ ਚਿਰ ਤੋਂ ਹੈ ਤੜਪ ਰਿਆ ਜਿਉਂ ਕੋਈ ਪਰਿੰਦਾ ਪਿੰਜਰੇ ਵਿੱਚ ਸਿਰ ਮਾਰ-ਮਾਰ ਕੇ ਕਲਪ ਰਿਆ ਤੈਨੂੰ ਤੱਕਿਆ ਮਨ ਦੀ ਧਰਤੀ ਚੋਂ ਪਰ ਹੌਲੀ-ਹੌਲੀ ਪੰਪਰੇਹਾ ਮੈਂ ਇੱਕ ਗੀਤ ਲਿਖਾਂਗਾ ਤੇਰੇ ਨਾਂ ਵਰਗਾ ਮੈਂ ਇੱਕ ਗੀਤ ਲਿਖਾਂਗਾ ਤੇਰੇ ਨਾਂ ਵਰਗਾ ਧੰਨਵਾਦ ਅਗਲੀ ਕਵਿਤਾ ਹੈ ਕੁਝ ਲੋਕ ਬਹੁਤ ਲੋਕ ਹੁੰਦੇ ਨਹੀਂ ਜਿਹੜੇ ਜ਼ਿੰਦਗੀ ਨੂੰ ਕਤਰਾ ਕਤਰਾ ਇੱਕ ਸਜ਼ਾ ਵਾਂਗ ਭੁਗਤਦੇ ਨਹੀਂ ਤੇ ਇੱਕ ਕਰਜ਼ ਵਾਂਗ ਉਤਾਰਦੇ ਨੇ ਬਹੁਤ ਲੋਕ ਹੁੰਦੇ ਨੇ ਜਿਹੜੇ ਜ਼ਿੰਦਗੀ ਨੂੰ ਕਤਰਾ ਕਤਰਾ ਇੱਕ ਸਜ਼ਾ ਵਾਂਗ ਭੁਗਤਦੇ ਨਹੀਂ ਤੇ ਇੱਕ ਕਰਜ਼ ਵਾਂਗ ਉਤਾਰਦੇ ਨੇ ਤੇ ਕੁਝ ਲੋਕ ਹੁੰਦੇ ਨੇ ਕਿ ਮਰਨ ਵੇਲੇ ਮੌਤ ਕੋਲੋਂ ਸਿਰਫ ਇੱਕ ਪਲ ਉਧਾਰ ਮੰਗਦੇ ਨੇ ਪਰ ਉਹਨਾਂ ਨੂੰ ਨਹੀਂ ਮਿਲਦਾ ਤੇ ਕੁਝ ਲੋਕ ਹੁੰਦੇ ਨੇ ਕਿ ਮਰਨ ਵੇਲੇ ਮੌਤ ਕੋਲੋਂ ਸਿਰਫ ਇੱਕ ਪਲ ਉਧਾਰ ਮੰਗਦੇ ਨੇ ਪਰ ਉਹਨਾਂ ਨੂੰ ਨਹੀਂ ਮਿਲਦਾ ਧੰਨਵਾਦ ਕਵਿਤਾ ਹੈ ਨੀਲਾ ਸ਼ਾਂਤ ਸਮੁੰਦਰ ਮੰਦੀ ਮੋਜ ਵਿੱਚ ਜਦੋਂ ਉਹ ਪੈਲ ਪਾਉਂਦਾ ਤਾਂ ਉਸਦੇ ਪੈਰਾਂ ਕੋਲ ਸਿੱਕੇ ਅੰਦਰ ਢੇਰ ਲੱਗ ਜਾਂਦਾ ਉਹ ਆਪਣੇ ਪੈਰਾਂ ਵੱਲ ਤੱਕਦਾ ਤਾਂ ਉਸ ਦੀਆਂ ਅੱਖਾਂ ਚੋਂ ਮੋਤੀ ਝਰਦੇ ਉਹ ਆਪਣੇ ਭਾਰੇ ਪੈਰਾਂ ਵੱਲ ਤੱਕਦਾ ਸੋਚਦਾ ਕਿ ਬਚਪਨ ਵਿੱਚ ਇਨਾਂ ਪੈਰਾਂ ਨੂੰ ਜੁੱਤੀ ਨਸੀਬ ਨਹੀਂ ਹੋਈ ਗਰਮ ਸਰਦ ਰੁੱਤਾਂ ਨੇ ਜਿਨ੍ਹਾਂ ਪੈਰਾਂ ਨੂੰ ਕੁਰਖਤ ਬਣਾਇਆ ਸਵੇਰ ਹੁੰਦਿਆਂ ਉਹ ਨਿਕਲਦੇ ਨਿਕਲਦੇ ਤੇ ਸੜਕ ਕਿਨਾਰੇ ਠੁਰ ਠੁਰ ਕਰਦੇ ਜਿਸਮਾਂ ਨੂੰ ਕੰਬਲ ਪਹਿਨਾਉਂਦੇ ਸਾਲ ਵਿੱਚ ਇੱਕ ਦਿਨ ਸੂਰਜ ਇਉਂ ਵੀ ਚੜਦਾ ਇੱਕ ਦਿਨ ਇਉਂ ਵੀ ਆਉਂਦਾ ਜਦੋਂ ਉਸਦੇ ਮਨ ਦਾ ਪੰਛੀ ਸ਼ੀਸ਼ਿਆਂ ਨਾਲ ਝੁੰਝਾ ਮਾਰਦਾ ਦਰਦ ਭਰਿਆ ਕੋਈ ਗੀਤ ਗਾਉਂਦਾ ਉਸ ਦੀ ਇੱਕ ਅੱਖ 'ਚ ਕਿਸੇ ਦਾ ਸਿਵਾ ਬਲਦਾ ਤੇ ਦੂਸਰੀ ਵਿੱਚ ਕਿਸੇ ਦੇ ਜਨਮ ਦਿਨ ਦੀਆਂ ਮੋਮਬਤੀਆਂ ਜਗਦੀਆਂ ਖੁਸ਼ੀ ਤੇ ਉਦਾਸੀ ਵਿਚਕਾਰ ਲਟਕਦਾ ਉਹ ਸੋਚਦਾ ਕਿ ਹੁਣ ਆਪਣੇ ਤੀਜੇ ਨੇਤਰ ਦਾ ਥਰੂ ਉਹ ਕਿਸੇ ਦੇ ਨਾਮ ਕਰੇ ਉਹ ਅੰਦਰੋਂ ਖੋਲ ਦਾ ਪਰ ਬਾਹਰੋਂ ਸਦਾ ਸਹਿਜ ਨੀਲਾ ਸ਼ਾਂਤ ਸਮੁੰਦਰ ਸੁਰਿੰਦਰ ਪਾਲ ਯਾਦ ਜਿਹੜਾ ਆਪਣੇ ਅੰਦਰਲੇ ਜਵਾਰ ਭਾਟਿਆਂ ਦੀ ਕਿਸੇ ਨੂੰ ਖਬਰ ਤੱਕ ਨਾ ਹੋਣ ਦਿੰਦਾ ਸਰਿੰਦਰ ਪਾਲ ਯਾਦ ਜਿਹੜਾ ਆਪਣੇ ਅੰਦਰਲੇ ਜਵਾਰ-ਭਾਟਿਆਂ ਦੀ ਕਿਸੇ ਨੂੰ ਖਬਰ ਤੱਕ ਨਾ ਹੋਣ ਦਿੰਦਾ ਧੰਨਵਾਦ ਅਗਲੀ ਕਵਿਤਾ ਹੈ ਸੂਰਜ ਸਿਖਰ ਦੁਪਹਿਰ ਚੰਗਾਨੀ ਲੱਗਦਾ ਮੈਨੂੰ ਸਵੇਰ ਦਾ ਸੂਰਜ ਚੰਗਾਨੀ ਲੱਗਦਾ ਮੈਨੂੰ ਸਵੇਰ ਦਾ ਸੂਰਜ आकाश ਤੇ ਮੱਥੇ ਤੇ ਚਿਪਕਿਆ ਜਿਵੇਂ ਗੂੜ ਕਸਮੈਲੇ ਕਾਗਜ਼ ਦਾ ਟੁਕੜਾ ਜਿਸ ਵਿੱਚ ਨਾ ਰੌਸ਼ਨੀ ਨਾ ਨੇਗ ਕੋਈ ਨਾ ਪਾਉਂਦਾ ਮੈਨੂੰ ਸ਼ਾਮ ਨੂੰ ਦੂਰ ਦਮੇਲ ਦੀ ਝੀਲ 'ਚ ਡਿਗੂੰ ਡਿਗੂੰ ਕਰਦਾ ਥਾਲੀ ਕੁ ਜੱਡਾ ਲਾਲ ਸੂਰਜ ਜਿਸ ਨੂੰ ਬੇਟਾ ਮੇਰਾ ਅਕਸਰ ਜਾਲ ਵਿੱਚ ਫਸਾ ਲੈਣ ਦੀ ਤਰਕੀਬ ਲੜਾਉਂਦਾ ਨਾ ਪੋਂਦਾ ਮੈਨੂੰ ਸ਼ਾਮ ਨੂੰ ਦੂਰ ਦੇ ਮੇਲ ਦੀ ਝੀਲ 'ਚ ਦਿਗੂ-ਦਿਗੂ ਕਰਦਾ ਥਾਲੀ ਕੋ ਜਿੱਡਾ ਲਾਲ ਸੂਰਜ ਜਿਸ ਨੂੰ ਬੇਟਾ ਮੇਰਾ ਅਕਸਰ ਜਾਲ ਵਿੱਚ ਫਸਾ ਲੈਣ ਦੀ ਤਰਤੀਬ ਲੜਾਉਂਦਾ ਮੈਨੂੰ ਤਾਂ ਚੰਗਾ ਲੱਗਦਾ ਬਸ ਸੂਰਜ ਸਿਖਰ ਦੁਪਹਿਰ ਦਾ ਆਪਣੇ ਪੂਰੇ ਜਲੌਸ ਸਮੇਤ ਲਟ-ਲਟ ਬਣਦਾ ਦੁਨੀਆ ਦੇ ਸਭ ਤੋਂ ਉੱਚੇ ਪਹਾੜ ਤੇ ਟਿਕਿਆ ਅੱਖਾਂ ਚੰਦੇ ਆਉਂਦਾ ਹਨੇਰੀਆਂ ਦੀ ਹਿੱਕ ਤੇ ਚਾਨਣ ਦੇ ਤੀਰ ਚਲਾਉਂਦਾ ਕਾਲੀਆਂ ਗੁਫਾਵਾਂ ਨੂੰ ਵੀ ਕਰਦਾ ਰੌਸ਼ਨ ਮੈਨੂੰ ਤਾਂ ਚੰਗਾ ਲੱਗਦਾ ਸਦਾ ਸੂਰਜ ਸਿਖਰ ਦੁਪਹਿਰ ਦਾ ਮੈਨੂੰ ਤਾਂ ਚੰਗਾ ਲੱਗਦਾ ਸਦਾ ਸੂਰਜ ਸਿਖਰ ਦੁਪਹਿਰ ਦਾ ਧੰਨਵਾਦ ਅਗਲੀ ਕਵਿਤਾ ਹੈ ਅਮੀਰ ਕਲੋਨੀਆਂ ਵਿੱਚ ਅਮੀਰ ਕਲੋਨੀਆਂ ਵਿੱਚ ਬੱਚੇ ਸੜਕਾਂ ਤੇ ਗੇਂਦ ਬੱਲਾ ਨਹੀਂ ਖੇਡਦੇ ਔਰਤਾਂ ਘਰਾਂ ਦੀਆਂ ਛੱਤਾਂ ਤੇ ਕੱਪੜੇ ਸੁਕਣੇ ਨਹੀਂ ਪਾਉਂਦੀਆਂ ਨਹੀਂ ਖਰੀਦਦੀਆਂ ਰੇੜੀ ਵਾਲੇ ਤੋਂ ਸਬਜ਼ੀ ਕਰਦੀਆਂ ਨਹੀਂ ਚੀਜ਼ਾਂ ਦੇ ਪਾ ਅਮੀਰ ਕਲੋਨੀਆਂ ਕੰਧਾਂ ਚੋਂ ਸ਼ੋਰ ਬਾਹਰ ਨਹੀਂ ਆਉਂਦਾ ਕਿਤੇ ਕੋਈ ਹਾਸਾ ਨਾ ਰੋਣ ਦੀ ਆਵਾਜ਼ ਸੁਣਦੀ ਹੈ ਕਿਸੇ ਦੇ ਲੜਨ ਜਾਂ ਉੱਚੀ ਬੋਲਣ ਦਾ ਪਤਾ ਨਹੀਂ ਲੱਗਦਾ ਕੁਝ ਵੀ ਕੰਕਰੀਟ ਦੀਆਂ ਦੀਵਾਰਾਂ ਸਭ ਕੁਝ ਆਪਣੇ ਅੰਦਰ ਜਜ਼ਬ ਕਰ ਲੈਂਦੀਆਂ ਹਨ ਅਮੀਰ ਕਲੋਨੀਅੰਟ ਲੋਕ ਸਿੱਲੇ ਠੰਡੇ ਕਮਰਿਆਂ ਵਿੱਚ ਰਹਿਣ ਦੇ ਆਦੀ ਹੁੰਦੇ ਹਨ ਉਹ ਟੁੱਟਦੇ ਹਨ ਪਹਿਲਾਂ ਦੁਨੀਆ ਨਾਲੋਂ ਫਿਰ ਪਰਿਵਾਰ ਨਾਲੋਂ ਫਿਰ ਬੱਚਿਆਂ ਨਾਲੋਂ ਤੇ ਆਖਿਰ ਆਪਣੇ ਆਪ ਤੋਂ ਵੀ ਟੁੱਟ ਜਾਂਦੇ ਨੇ ਲੋਕ ਟੁੱਟ ਜਾਂਦੇ ਨੇ ਤੇ ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰ ਲੈਂਦੇ ਨੇ ਅਮੀਰ ਕਲੋਨੀਆ ਹੌਲੀ-ਹੌਲੀ ਪੱਥਰਾਟਾਂ ਵਿੱਚ ਪਰਵਰਤਿਤ ਹੋ ਰਹੀਆਂ ਨੇ ਅਮੀਰ ਕਲੋਨੀਆਂ ਹੌਲੀ-ਹੌਲੀ ਪੱਥਰਾਂ ਟਾਂ ਵਿੱਚ ਪਰਿਵਰਤਿਤ ਹੋ ਰਹੀਆਂ ਨੇ ਧੰਨਵਾਦ ਅਗਲੀ ਕਵਿਤਾ ਹੈ ਕੁਝ ਸ਼ਬਦ ਕੁਝ ਕਵਿਤਾਵਾਂ ਲੋਕਾਂ ਕੋਲ ਸੋਨਾ ਹੈ ਚਾਂਦੀ ਹੈ ਹੀਰੇ ਮੋਤੀ ਨੇ ਬਹੁ ਮੁੱਲ ਲੋਕਾਂ ਕੋਲ ਸੋਨਾ ਹੈ, ਚਾਂਦੀ ਹੈ, ਹੀਰੇ ਮੋਤੀ ਨੇ ਬਹੁ ਮੁੱਲ। ਮੇਰੇ ਕੋਲ ਨੇ ਕੁਝ ਕੁ ਸ਼ਬਦ, ਕੁਝ ਕੁ ਕਵਿਤਾਵਾਂ। ਲੋਕ ਸਮਝਦਾਰ ਨੇ ਦੁਨੀਆ ਪੈਸੇ ਬਿਨਾਂ ਨਹੀਂ ਚੱਲਦੀ। ਸਮਝਦੇ ਨੀਓ, ਸਮਝਦਾ ਮੈਂ ਵੀ ਹਾਂ। ਪਰ ਮੈਂ ਜਦੋਂ ਵੀ ਚਾਹਾਂ, ਪੈਸੇ ਨੂੰ ਪੈਸੇ ਨਾਲ ਜ਼ਰਬ ਦੇਣਾ। ਮੇ ਤੁਨ ਸ਼ਬਦਾਂ 'ਚ ਸਿਰਜੇ ਜਾਂਦੇ ਨੇ ਸ਼ਬਦ ਲੋਕ ਕਪੜੇ ਬੱਚਿਆਂ ਨੂੰ ਤਿਆਰ ਕਰਨਗੇ ਦਿਨੋਂ ਦਿਨ ਤਨਵਾਨ ਬਣਨ ਲਈ ਉਹ ਛੱਡ ਜਾਣਗੇ ਅਨੇਕ ਤਰਕੀਬਾਂ ਧਨ ਦੌਲਤ ਜਿਸ ਨੂੰ ਵਿਸਤਾਰਨਗੇ ਉਹਨਾਂ ਦੇ ਬੱਚੇ ਮੈਂ ਆਪਣੇ ਬੱਚਿਆਂ ਲਈ ਛੱਡ ਜਾਵਾਂਗਾ ਕੁਝ ਕੁ ਸ਼ਬਦ ਕੁਝ ਕੁ ਕਵਿਤਾਵਾਂ ਜਿਨ੍ਹਾਂ ਦਾ ਮੁੱਲ ਕਿਸੇ ਮੰਡੀ 'ਚ ਨਹੀਂ ਪੈਣਾ ਮੈਂ ਆਪਣੇ ਬੱਚਿਆਂ ਲਈ ਛੱਡ ਜਾਵਾਂਗਾ ਕੁਝ ਕੁ ਸ਼ਬਦ ਕੁਝ ਕੁ ਕਵਿਤਾਵਾਂ ਜਿਨ੍ਹਾਂ ਦਾ ਮੁੱਲ ਕਿਸੇ ਮੰਡੀ 'ਚ ਨਹੀਂ ਪੈਣਾ ਧੰਨਵਾਦ ਅਗਲੀ ਕਵਿਤਾ ਕੌਣ ਪੜੇਗਾ ਕਵਿਤਾਵਾਂ ਇਸ ਮੌਸਮ ਵਿੱਚ ਕੌਣ ਪੜੇਗਾ ਕਵਿਤਾਵਾਂ ਜਦੋਂ ਡਿਸ਼ ਐਂਟੀਨੇ ਵਿੱਚੋਂ ਕਮਰੇ ਅੰਦਰ ਲੰਘ ਆਇਆ ਹੈ ਸੰਸਾਰ ਬੱਚੇ ਵੀਡੀਓ ਗੇਮਾਂ ਚੁੱਲ ਜੇ ਔਰ ਤਾਂ ਬਿਊਟੀ ਪਾਰਲਰਾਂ 'ਚ ਹੇਅਰ ਸਟਾਈਲ ਬਣਾਉਂਦੀਆਂ ਜਦੋਂ ਡਿਸ਼ ਐਂਟੀਨੇ ਵਿੱਚੋਂ ਕਮਰੇ ਅੰਦਰ ਲੰਘ ਆਇਆ ਹੈ ਸੰਸਾਰ ਬੱਚੇ ਵੀਡੀਓ ਗੇਮਾਂ ਚੁੱਲ ਜੇ ਔਰ ਤਮ ਬਿਊਟੀ ਪਾਰਲਰਾਂ 'ਚ हेयर ਸਟਾਈਲ ਬਣਾਉਂਦੀਆਂ ਪਰ ਸ਼ਵਦ ਦੀ ਕੱਟ ਦੇ ਸ਼ੇਰਾਂ ਦਾ ਹਿਸਾਬ-ਕਿਤਾਬ ਕਰਦੀ। ਇਸ ਮੌਸਮ ਵਿੱਚ ਕੌਣ ਪੜੇਗਾ ਕਵਿਤਾਵਾਂ? ਕਿ ਆਦਮਖੋਰ ਦੰਤ ਦਾ ਪੰਜਾ ਜਦੋਂ ਹਰ ਮੁਲਕ, ਹਰ ਸ਼ਹਿਰ ਤੇ, ਹਰ ਪਿੰਡ, ਹਰ ਨਗਰ ਤੇ ਆਪਣੀ ਕਸ ਵਧਾ ਰਿਹਾ। ਲੋਕਾਂ ਨੂੰ ਆਪਣਾ ਮਹੱਤਵ ਦੱਸ ਰਿਹਾ ਜਿਉਣ ਦੇ ਅਰਥ ਸਮਝਾ ਰਿਹਾ ਇਸ ਮੌਸਮ ਵਿੱਚ ਸ਼ਾਇਰ ਤੇਰੀ ਸ਼ਾਇਰੀ ਕੌਣ ਪੜੇਗਾ ਇਸ ਦੌਰ ਵਿੱਚ ਸ਼ਬਦ ਜਦੋਂ ਆਪਣੇ ਅਰਥ ਗਵਾ ਰਹੇ ਪਰਿਬਾਸ਼ਾਂਵਾਂ ਇਸ ਤਰ੍ਹਾਂ ਬਦਲੀਆਂ ਕਿ ਇੱਕਦਮ ਉਲਟ ਗਈਆਂ ਟੁੱਟ ਰੀਆਂ ਧਾਰਨਾਵਾਂ ਗਵਾਚ ਰਹੇ ਸੰਸਕਾਰ ਅਦ ਨਿਕਤਾ ਦੀ ਇਸ ਅੰਨੀ ਦੌੜ ਵਿੱਚ ਕੌਣ ਪੜੇਗਾ ਕਵਿਤਾਵਾਂ ਕੌਣ ਪੜੇਗਾ ਕਵਿਤਾਵਾਂ ਕਿ ਬੀਜ ਜਦੋਂ ਮਿੱਟੀ ਚੋਂ ਨਹੀਂ ਖਾਦ ਚੋਂ ਪਣਪਣ ਲੱਗੇ ਆਦਮੀ ਜਦੋਂ ਖੁਰਾਕ ਤੇ ਨਹੀਂ ਟੋਨਿਕ ਤੇ ਜਿਉਣ ਲੱਗਿਆ ਮਿੱਟੀ ਆਪਣੀ ਤਾਕਤ ਗਵਾ ਰਹੀ ਸ਼ਬਦ ਆਪਣੀ ਸ਼ਕਤੀ जीवन जदों किसी खोखले बिरख वांगू लड़खड़ा रहा इस समय कवि तेरिया कवितावान कौन पढ़ेगा तेरिया कवितावान कौन पढ़ेगा धन्यवाद कविता है जिन्ना चिर मैं जिन्ना चिर तेरा हाँ मैं उन्ना चिर कवि हाँ मैं जिन्ना चिर कवि हाँ ਮੈਂ ਉਹ ਨਾ ਚਿਰ ਤੇ ਰਹਾ ਜਦੋਂ ਮੈਂ ਤੇਰਾ ਨਾ ਹੋਇਆ ਜਦੋਂ ਮੈਂ ਕਵੀ ਨਾ ਹੋਇਆ ਤਾਂ ਇੱਕ ਆਮ ਆਦਮੀ ਹੋਵਾਂਗਾ ਮਾਂ ਪਿਓ ਲਈ ਆਗਿਆਕਾਰ ਪੁੱਤਰ بیوی ਲਈ ਵਫਾदार ਪਤੀ ਬੱਚਿਆਂ ਲਈ ਆਦਰਸ਼ ਪਿਤਾ ਦਫ਼ਤਰ ਚ ਬੌਸ ਲਈ ਇੱਕ ਪਾਲਤੂ ਨੌਕਰ ਹੋਵਾਂਗਾ ਜਦੋਂ ਮੈਂ ਕਵੀ ਨਾ ਹੋਇਆ ਤਾਂ ਬੱਸ ਵਿੱਚ ਇੱਕ ਸਧਾਰਨ ਸਵਾਰੀ ਹੋਵਾਂਗਾ ਮੋਟਾ ਥੁਲਥੁਲਾ ਕੋਈ ਵਪਾਰੀ ਹੋਵਾਂਗਾ ਮੇਰੀਆਂ ਅੱਖਾਂ ਵਿੱਚ ਸੁਪਨੇ ਨਹੀਂ ਅਸ਼ਲੀਲ ਸ਼ਰਾਰਤ ਹੋਵੇਗੀ ਮੇਰੀਆਂ ਨਜ਼ਰਾਂ 'ਚ ਠਹਿਰਾ ਨਹੀਂ ਹਿਕਾਰਤ ਹੋਵੇਗੀ ਮੇਰੇ ਬੋਲਾਂ ਵਿੱਚ ਬਿੰਬਾਂ ਤੋਂ ਸਖਣੀ ਇਬਾਰਤ ਹੋਵੇਗੀ ਤੇ ਮੇਰੇ ਕਵੀ ਤੋਂ ਆਮ ਆਦਮੀ ਬਣਨ ਦੀ ਘਟਨਾ ਇੱਕ ਅਬੁਝ ਬੁਝਾਰਤ ਹੋਵੇਗੀ ਜਦੋਂ ਮੈਂ ਤੇਰਾ ਨਾ ਹੋਇਆ ਜਦੋਂ ਮੈਂ ਕਵੀ ਨਾ ਹੋਇਆ ਤਾਂ ਇੱਕ ਸਧਾਰਨ ਆਦਮੀ ਹੋਵਾਂਗਾ ਤੇ ਜਦੋਂ ਕਵੀ ਨਾ ਹੋਇਆ ਤਾਂ ਆਦਮੀ ਵੀ ਕਦਾ ਹੋਵਾਂਗਾ ਜਦੋਂ ਮੈਂ ਤੇਰਾ ਨਾ ਹੋਇਆ ਜਦੋਂ ਮੈਂ ਕਵੀ ਨਾ ਹੋਇਆ ਤਾਂ ਇੱਕ ਸਧਾਰਨ ਆਦਮੀ ਹੋਵਾਂਗਾ ਤੇ ਜਦੋਂ ਕਵੀ ਨਾ ਹੋਇਆ ਤਾਂ ਆਦਮੀ ਵੀ ਕਦਰ ਹੋਣਾ ਤਨਵਤ اگਲੀ ਕਵਿਤਾ ਹੈ ਸ਼ਬਦਾਂ ਦੀ ਗੁੜਤੀ ਵਿਰਾਸਤ ਚ ਮਿਲਿਆ ਸਾਨੂੰ ਗੁਰਬਤ ਦਾ ਬਿਸ਼ੀਰ ਨਾਨਕ ਜਿਸ ਨੇ ਜੰਮਦੇ ਅਸਾਰ ਡੰਗ ਲਈ ਸਾਡੇ ਮਸਤਕ ਦੀ ਸੋਚ ਕਿਸਮਤ ਨੇ ਸਾਡੇ ਮਨ ਦੀ ਸੋਨ ਰੰਗੀ ਮਿੱਟੀ ਵਿੱਚ ਬੀਜ ਦਿੱਤੀ ਕਾਲੀ ਬਿਰਖਾਂ ਦੇ ਬੀਜ ਜਿਨ੍ਹਾਂ ਤੇ ਖਿੜੇ ਜ਼ਹਿਰ ਦੇ ਫੁੱਲ ਜਿਨ੍ਹਾਂ ਨੂੰ ਸੁੰਘਦੇ ਸਾਰ ਸਾਡੇ ਸੁਪਨਿਆਂ ਦਾ ਰੰਗ ਹੋ ਗਿਆ ਨੀਲਾ ਵਿਰਾਸਤ ਵਿੱਚ ਕੁਝ ਵੀ ਨਹੀਂ ਮਿਲਿਆ ਸਾਨੂੰ ਮਾਨਮਤਾ ਜੋ ਕੁਝ ਵੀ ਮਿਲਿਆ ਸਗੋਂ ਉਹ ਇਹਨਾਂ ਜ਼ਲੀਲ ਕਰ ਦੇਣ ਵਾਲਾ ਸੀ ਕਿ ਅਸੀਂ ਉਸ ਨੂੰ ਖੁਦ ਆਪਣੇ ਆਪ ਤੋਂ ਵੀ ਛੁਪਾਉਂਦੇ ਰਹੇ ਆਪਣੀ ਇਕੱਲ ਵਿੱਚ ਬੈਠਿਆਂ ਵੀ ਜਿਸ ਨੂੰ ਯਾਦ ਕਰਨੋਂ ਹਿੱਟ-ਕਿਚਾਉਂਦੇ ਰਹੇ ਵਿਰਸੇ ਵਿੱਚ ਸਿੱਖੀਆਂ ਅਸੀਂ ਫੇਸ ਮੋਫੀ ਲਈ ਅਰਜ਼ੀਆਂ ਲਿਖਣੀਆਂ ਸਿਲੇਬਸ ਦੀਆਂ ਪੁਸਤਕਾਂ ਲਈ ਤਰਸਣਾ ਸਾਡੀ ਜੀਬ 'ਚ ਪੈਸੇ ਨਹੀਂ ਸਨ ਉਸ ਭੰਗੇ ਮਾਸਟਰ ਨੂੰ ਟਿਟੇਸ਼ਨ ਦੇਣ ਲਈ ਸਿਆਲਾਂ ਚ ਇੱਕ ਕਮੀਜ਼ ਦੇ ਅਸੀਂ ਦੂਸਰੀ ਦੇ ਕਾਲਰ ਲੁਕਾਉਂਦੇ ਰੈਗਸ ਵਿੱਚੋਂ ਖਰੀਦੀਆਂ ਪੈਂਟਾਂ ਪਾ ਕੇ ਸਕੂਲ ਜਾਂਦੇ ਜਿਨ੍ਹਾਂ ਨੂੰ ਸਾਡੇ ਮਿੱਤਰ ਮੁਰਦਿਆਂ ਦਾ ਉਤਾਰ ਆਖਦੇ ਰਹੇ ਅਸੀਂ ਬੰਟੇ ਖੇਡਣ ਦੀ ਉਮਰ 'ਚ ਸਰਮਾਇਦਾਰ ਮਾਲਕਾਂ ਨੂੰ ਪਾਣੀ ਪਿਆਇਆ ਅਸੀਂ ਬੰਟੇ ਖੇਡਣ ਦੀ ਉਮਰੇ ਸਰਮਾਇਦਰ ਮਾਲਕਾਂ ਨੂੰ ਪਾਣੀ ਪਿਆਇਆ ਪਤੰਗ ਉਡਾਉਣ ਦੇ ਦਿਨਾਂ ਵਿੱਚ ਵੱਡਿਆਂ ਗੇਟਾਂ ਤੇ ਖੜ ਕੇ ਕੀਤੀ ਚੌਕੀਦਾਰੀ ਸਾਡੀਆਂ ਇਹਨਾ ਕਾਫਰ ਅੱਖਾਂ ਨੇ ਮਾਵਾਂ ਨੂੰ ਮੰਜੇ ਬੁਣਦੇ ਤੱਕਿਆ ਪਿਓਾਂ ਨੂੰ ਕੁਝ ਕੁ ਰੁਪਈਆ ਬਦਲੇ ਲਿਲਕੜੀਆਂ ਕੱਢਦੇ ਵੇਖਿਆ ਖਰਚ ਮੇਲ ਦੇ ਇਸ ਬਸੀਅਰ ਨਾਗਦੀ ਸਿਰੇ ਫੇਨ ਲਈ ਅਸੀਂ ਕਾਪੀਆਂ ਦੇ ਲਫਾਫੇ ਬੜਾ ਬਣਾ ਕੇ ਵੇਚਦੇ ਰਹੇ ਸਾਡੇ ਬਚਪਨ ਵਿੱਚ ਕੁਝ ਵੀ ਨਹੀਂ ਸੀ ਯਾਦ ਕਰਨ ਯੋਗ ਇਹਨਾਂ ਹਾਦਸਿਆਂ ਨੇ ਸਾਡੇ ਮਨ ਦੀ ਮਿੱਟੀ ਇਸ ਤਰ੍ਹਾਂ ਕਾਲੀ ਕੀਤੀ ਜਿਵੇਂ ਵਿੱਚ ਬਹੁਤ ਸਾਰੇ ਸੰਵੇਦਨਸ਼ੀਲ ਰੰਗ ਗਵਾਚ ਗਏ ਵਿਰਾਸਤ ਵਿੱਚ ਕੋਝ ਵੀ ਨਹੀਂ ਮਿਲਿਆ ਸਾਨੂੰ ਮਾਨਯੋਗ ਫਿਰ ਇੱਕ ਕ੍ਰਿਸ਼ਮਾ ਪਤਾ ਨਹੀਂ ਕਿਵੇਂ ਵਾਪਰਿਆ ਕਿ ਕੁਦਰਤ ਨੇ ਜੰਮ ਦੇ ਅਸਾਰ ਸਾਡੇ ਹੋਠਾਂ ਨੂੰ ਸ਼ਬਦਾਂ ਦੀ ਗੁੜਤੀ ਲਾ ਦਿੱਤੀ ਤਨਵਾਤ ਅਗਲੀ ਕਵਿਤਾ ਹੈ ਦੀਵਾਰ ਤੋਂ ਪਾਰ ਇੱਕ ਔਰਤ ਦੀ ਆਵਾਜ਼ ਦੀਵਾਰ ਤੋਂ ਪਾਰ ਹੀ ਕੋਰਤ ਦੀ ਆਵਾਜ਼ ਆਉਂਦੀ ਹੈ ਕਦੇ ਉਹ ਆਪਣੇ ਬੱਚਿਆਂ ਨੂੰ ਤੇ ਕਦੇ ਆਪਣੇ ਪਤੀ ਨੂੰ ਬੁਲਾਉਂਦੀ ਹੈ ਦੀਵਾਰ ਤੋਂ ਪਾਰ ਹੀ ਕੋਰਤ ਦੀ ਆਵਾਜ਼ ਆਉਂਦੀ ਹੈ ਕਦੇ ਉਹ ਆਪਣੇ ਬੱਚਿਆਂ ਨੂੰ ਤੇ ਕਦੇ ਆਪਣੇ ਪਤੀ ਨੂੰ ਬੁਲਾਉਂਦੀ ਹੈ ਮੈਂ ਇਸ ਔਰਤ ਨੂੰ ਜਾਣਦਾ ਤੱਕ ਨਹੀਂ ਨਾ ਮੈਂ ਤੱਕਿਆ ਹੈ ਇਸ ਨੂੰ ਕਦੇ ਪਰ ਅਣ ਤੱਕੀ ਇਸ ਔਰਤ ਦੀ ਆਵਾਜ਼ ਮੇਰੀ ਸੁਨ ਸੰਧਿਆ ਦਾ ਸੰਗੀਤ ਹੈ ਮੇਰੀਆਂ ਉਦਾਸ ਸ਼ਾਮਾਂ ਵਿੱਚ ਤੋੜ ਕੇ ਉਦਾਸ ਤੁਨਾ ਦਾ ਦਾਇਰਾ ਜੋ ਅਕਸਰ ਆਉਂਦੀ ਹੈ ਮੇਰੇ ਕੋਲ ਇਸ ਸੌਰਤ ਦੀ ਆਵਾਜ਼ ਦਸਤੀ ਹੈ ਮੈਨੂੰ ਕਿ ਮੇਰੀ ਚੁੱਪ ਦੇ ਐਨ ਗਵਾਂਡ ਚ ਘਰਾਂ ਦਾ ਇੱਕ ਨਿਰੰਤਰ ਸਿਲਸਿਲਾ ਹੈ ਜਿੱਥੇ ਅਜੀਬੀ ਆਵਾਜ਼ਾਂ ਨੇ ਕਿਸੇ ਵੀ ਤੋੜ ਦੇਣ ਵਾਲੀ ਖਾਮੋਸ਼ੀ ਦੇ ਖਿਲਾਫ ਅਜੀਬੀ ਆਵਾਜ਼ਾਂ ਨੇ ਜਿਨ੍ਹਾਂ ਨੂੰ ਸੁਣ ਕੇ ਅਜੀਬੀ ਜੁੜਿਆ ਜਾ ਸਕਦਾ ਘਰਾਂ ਦੇ ਨਾਲ ਅਜੀਬੀ ਆਵਾਜ਼ਾਂ ਨੇ ਜਿਨ੍ਹਾਂ ਨੂੰ ਸੁਣ ਕੇ ਅਜੀਬੀ ਜੁੜਿਆ ਜਾ ਸਕਦਾ ਘਰਾਂ ਦੇ ਨਾਲ ਧੰਨਵਾਦ ਕਵਿਤਾ ਹੈ ਸ਼ਬਦ ਰਹਿਣਗੇ ਕੋਲ ਦੁਖੋਵੇਗਾ ਤਾਂਸੀ ਲਿਖਾਂਗੇ ਕਵਿਤਾ ਖੁਸ਼ ਹੋਵਾਂਗੇ ਤੇ ਸ਼ਬਦਾਂ 'ਚ ਭਰਾਂਗੇ ਸਾਰਾ ਉਲਾਸ ਦੁਖ ਹੋਵੇਗਾ ਤਾਂਸੀ ਲਿਖਾਂਗੇ ਕਵਿਤਾ ਖੁਸ਼ ਹੋਵਾਂਗੇ ਤੇ ਸ਼ਬਦਾਂ 'ਚ ਭਰਾਂਗੇ ਸਾਰਾ ਉਲਾਸ ਉਦਾਸ ਹੋਵਾਂਗੇ ਦੁਨੀਆ ਤੋਂ ਤੇ ਸ਼ਬਦਾਂ ਦੇ ਵਿੱਚ ਕਰਾਂਗੇ ਵਿਦਰੋਹ ਹਾਰਾਂਗੇ ਪਿਆਰ ਵਿੱਚ ਤਾਂ ਵੀ ਸਿਸਕਾਂਗੇ ਸ਼ਬਦਾਂ ਦੀ ਗੋਦ 'ਚ ਸਿਰ ਦੇ ਕੇ ਸ਼ਬਦ ਸਾਡਾ ਦੁੱਖ ਨਹੀਂ ਸਾਡਾ ਸੁੱਖ ਵੀ ਨਹੀਂ ਸ਼ਬਦ ਸ਼ਬਦ ਸਾਡੀ ਸੀਮਾ ਸਾਡੀ ਸੰਭਾਵਨਾ ਵੀ ਨਹੀਂ ਸ਼ਬਦ ਸ਼ਬਦ ਸਾਡੀ ਕਵਿਤਾ ਸਾਡੀ ਹਥਿਆਰ ਵੀ ਨਹੀਂ ਸ਼ਬਦ ਕੁਝ ਵੀ ਨਹੀਂ ਹੋਏਗਾ ਕੋਲ ਜਦੋਂ ਉਦੋਂ ਵੀ ਸਾਡੇ ਕੋਲ ਹੋਣਗੇ ਸ਼ਬਦ ਆਪਣੀਆਂ ਅਸੀਂ ਸੰਭਾਵਨਾਵਾਂ ਸਮੀਤ ਕੁਝ ਵੀ ਨਹੀਂ ਹੋਵੇਗਾ ਕੋਲ ਜਦੋਂ ਉਦੋਂ ਵੀ ਸਾਡੇ ਕੋਲ ਹੋਣਗੇ ਸ਼ਬਦ ਆਪਣੀਆਂ ਅਸੀਮ ਸੰਭਾਵਨਾਵਾਂ ਸਮੀਤ ਧੰਨਵਾਦ ਡਾਕਟਰ ਅਮਰਚਿਤ ਕਾਂਕੇਦੀ ਪੁਸਤਕ ਸ਼ਬਦ ਰਹਿਣਗੇ ਕੋਲ ਦੀ ਅਖੀਰਲੀ ਕਵਿਤਾ ਹੈ ਅਣਲਿਖਿਆ ਸ਼ਬਦ ਸਭ ਕੁਝ ਲਿਖਣ ਮਗਰੋਂ ਵੀ ਇਹ ਜੋ ਤੁਹਾਡੇ ਅੰਦਰ ਤੜਫਦਾ ਰਹਿੰਦਾ ਅਣ ਲਿਖਿਆ ਆਖਰੀ ਸ਼ਬਦ ਸਭ ਕੁਝ ਕਹਿਣ ਮਗਰੋਂ ਵੀ ਇਹ ਜੋ ਤੁਹਾਡੇ ਅੰਦਰ ਮਚਲਦਾ ਰਹਿੰਦਾ ਅਣ ਕਿਹਾ ਆਖਰੀ ਬੋਲ ਸਾਰੀਆਂ ਦਿਸ਼ਾਵਾਂ ਘੁੰਮ ਆਉਣ ਮਗਰੋਂ ਵੀ ਇਹ ਜੋ ਤੁਹਾਡੇ ਅੰਦਰ ਖੌਰੂ ਪੌਂਦੀ ਅਣ ਦੇਖੀ ਆਖਰੀ ਦਿਸ਼ਾ ਪਰੇ ਹੋਈ ਬੱਦਲ ਵਾਂਗੂੰ ਵਰ ਜਾਣ ਮਗਰੋਂ ਵੀ ਇਹ ਜੋ ਤੁਹਾਡੇ ਅੰਦਰ ਰਹਿ ਜਾਂਦਾ ਕਿਤੇ ਅਣ ਵਗਿਆ ਆਖਰੀ ਕਤਰਾ ਇਹੀ ਅਣ ਲਿਖਿਆ ਅਣ ਕਿਹਾ ਅਣ ਦੇਖਿਆ ਅਣ ਵਗਿਆ ਇਹੀ ਸਭ ਕੁਝ ਖੂਬਸੂਰਤ ਹੈ ਜੋ ਅਜੇ ਨਹੀਂ ਵਾਪਰਿਆ ਤੇ ਇਹੀ ਹੈ ਅਪੂਰਨਤਾ ਜੋ ਮਨੁੱਖ ਨੂੰ ਸਦਾ ਬਚਾ ਕੇ ਰੱਖਦੀ ਮਰਨ ਤੋਂ ਇਹੀ ਹੈ ਅਪੂਰਨਤਾ ਜੋ ਮਨੁੱਖ ਨੂੰ ਸਦਾ ਬਚਾ ਕੇ ਰੱਖਦੀ ਮਰਨ ਤੋਂ ਧੰਵਾਦ